तू मेरी तो हो सकती नहीं है, तेरी भी मजबूरी है, मैं तेरे बिन जी सकता नहीं, मेरा मरना बहुत जरूरी है, जे छड़ के तुर गई बेदर्दे तेरी याद च मैं फना होना है। तकरीबन हर कलाकार की उन्होंने दिनों नवें की पुराने की कोशिश होंगी सी भी असं भी भिंदर डब्बाली नाल काम करिए। फिर उन्हें जशनदीप जाऊँगा से उदो जशनदीप को फोन किया, फिर मैनू फोन किया, मिठियां मारीगा भाजी मैं आऊँगा जी, ऐं करूँगा, अज तक वो आया नहीं है। केस से बीमारी है, हराउंदे बंदे नू बंदा ऊ नहीं हारदा। मैं 2005 दे विच भाई जी सारा लंगर छड़ के काम धंधा मैं कैनेडा चले गया, भी करना ही नहीं है। अच्छा जशन रहने सारे हाथ बनते भी जाओ तुम, पुत गभरू मरे तो मापिया मार जे, मेहना दे के बंदा जे विआह ही छड़ दे जाना की है नारदा। केस से बीमारी है, हराउंदे बंदे नू बंदा ऊ नहीं हारदा। तो असी जरूरत नहीं करते होंगे सी पैसे मंगण की या गल कर दी, सानू तो अगला मत्था टेकदा सी इन्ने कहे गए जी लै जी। हुण बुरज खलीफा चक्की फिरदे सारे बुरज खलीफा वर्गी, हुण यार कमाल है वो बुरज खलीफा बहुत वड्डी बिल्डिंग है, तुसीं कुड़ी नूं एड्डी किवें बना देंगे यार, मैनूं तो समझ नहीं आ रही। मेरी जिंदगी च आई एक मुटियार सी, सारा कुछ दिता नहीं मैं उहदे उत्तों वार सी, पता नहीं जहाज चढ़ किहड़े देश गई जिहड़ी आखदी सी जाऊंगी ना दूर सुणे। कहा भी मैं सिद्धू मूसे वाले गीत लिखा, मैं नहीं लिख सकता, मैं लिखने भी नहीं चाहता, ये नहीं है कोई वो बैर उ बैर है, सौखिया गल् सस्तियाँ गल् तुझी लिख लो। कहता बड़ी देर बाद तेरा खत मिलया, तू पुछया साडा हाल कुड़े, हमदर्दी है जा है अड़िए कोई पहला वाली चाल कुड़े, कदे अखी आके वेख लवी जद वतनी फेरे पाने नहीं, साडा फिक्र करी ना हाण दी सानू आगे दर्द हंडाने नहीं। कई तो कुड़ियाँ लेके आ जाते घर भी, साड़ी कुड़ी तो कम करा लो 6 महीने साल, कई मुंडे आ जाते मैं तो भाई जी मैं खेत काम कर देना, मैं थोड़े पशु सामभ देना, बहुत सिंगर बनने वास्ते मतलब मेरे घर बहुत जाते भी सानू तुसीं 6 महीने 2 साल रख लो 5 साल रख लो, भांडे मजा लो कम करा लो, साडे मुंडे नूं गाउण ला दिओ, मैनूं बहुता ना प्यार कर सोहणिया, होणा रांझे वांगू पै जूगा फकीर वे, जिवें गुठियां दे मिलदे निशान ना उवें मिलणी ना साडी तकदीर। पर इह जिहड़े कलाकार हुंदे आ मतलब ठीक है वधिया हुंदे वसदे रहिण, पर बहुते वधिया नहीं हुंदे जी। मैंने बड़ा वो प्रीत हरवाल तो मैंने बड़ा दुख है इस गल का भी, पहला तो मेरा गीत वो गीत है जेड़े गीत नूं तीन साल जेड़े गीत रणजीत मणि दे मगर कोर्स गाँव रहे, तड़के उठ के तू सौ पावें पी के रोज़ रात नूं आवें रोटी दी बुरकी ना खावें कोई करेगा बेकारा, वो कहिंदा महफलां च बह के आउंदा पीण दा नज़ारा है ना। उदों मैनू सारे कलाकार छड़ के चले गए सी, मैं मतलब बिल्कुल मैं सरों दे सलर वर्गा कला ही रह गया सी। जे छड़ के तुर गई बेदर्दे तेरी याद च मैं फना होना है, जिन्ने टुकड़े होने दिल दे नहीं हर टुकड़े ते तेरा फना होना। गीतकार तो आम ही पहला कहावत भी ये शायर है भुखा मरदा हो, गीतकार भुखे मरने वाली गल सी पहला नहीं, हुण गीतकारां दी वध टौर है। चत्तो पैर रहिंदा वे ददार तेरा ना नचदा बुलां दे उत्ते मेरे, दस टोआ पटनी मैं दब्बा किहड़ी थां दिते होए दिलासे दे रे। जे हुण हिट हो गई जसविंदर इन्नी सुपर डुपर हिट हो गया खाड़ा भी इदू उत्ते मैं इहदा की करां, फिर मैंने सोचना फिर मैं लिखिया ना मैं लुट्टी गई नणा नी रांझा वो फिर उदू उत्ते ही है, 15 दिनां च 3.5 लाख टेप बिकी सी। RMB ਟੈਲੀਵਿਜ਼ਨ ਦੇ ਤਮਾਮ ਦਰਸ਼ਕਾਂ ਦਾ ਮੈਂ ਜਸ ਗਰੇਵਾਲ ਸਵਾਗਤ ਕਰਦਾ ਹਾਂ। ਪ੍ਰੋਗਰਾਮ ਖਾਸ ਮੁਲਾਕਾਤ ਦੇ ਤਹਿਤ ਅੱਜ ਤੁਹਾਡੇ ਰੂਬਰੂ ਪੰਜਾਬੀ ਸੰਗੀਤ ਜਗਤ ਦੇ ਉਸ ਗੀਤਕਾਰ ਨੂੰ ਕਰਾਂਗੇ ਜਿਨ੍ਹਾਂ ਦੇ ਬੋਲਾਂ ਨੂੰ ਬੜੀਆਂ ਆਵਾਜ਼ਾਂ ਨੇ ਗਾਇਆ ਆ, ਬੜੀਆਂ ਆਵਾਜ਼ਾਂ ਨੇ ਨਿਭਾਇਆ ਆ, ਜਿਸ ਵੀ ਆਵਾਜ਼ ਨੇ ਇਹਨਾਂ ਦੇ ਗੀਤਾਂ ਨੂੰ ਨਿਭਾਇਆ ਆ ਉਹ ਆਪਣਾ ਇੱਕ ਵੱਖਰਾ ਮੁਕਾਮ ਬਣਾਇਆ, ਉਸ ਕਲਾਕਾਰ ਨੇ ਇੱਕ ਵੱਖਰਾ ਮੁਕਾਮ ਬਣਾਇਆ ਆ। ਇਹਨਾਂ ਦੀ ਪੇਸ਼ਕਾਰੀ ਦੇ ਵਿੱਚੋਂ ਜਿਹੜੇ ਵੀ ਕਲਾਕਾਰ ਹੋ ਕੇ ਲੰਘੇ ਨੇ ਉਹਨਾਂ ਨੇ ਇੱਕ ਆਪਣੀ ਵੱਖਰੀ ਪਹਿਚਾਣ ਬਣਾਈ ਆ। ਮੈਂ ਗੱਲ ਕਰ ਰਿਹਾ ਬਾਈ ਭਿੰਦਰ ਡੱਬਵਾਲੀ ਹੋਰਾਂ ਦੀ। ਭਿੰਦਰ ਡੱਬਵਾਲੀ ਬਾਈ ਜੀ ਪੰਜਾਬੀ ਗੀਤਕਾਰੀ ਦੇ ਵਿੱਚ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਬਾਈ ਜੀ ਨੇ ਆਪਣਾ ਬਣਦਾ ਦੌਰ ਜਿਹੜਾ ਆ ਦੱਬ ਕੇ ਹੰਢਾਇਆ ਆ। ਅੱਜ ਬਾਈ ਜੀ ਸਾਡੇ ਨਾਲ ਹੋਣਗੇ ਸਾਡੇ ਪ੍ਰੋਗਰਾਮ ਦੇ ਵਿੱਚ, ਬਾਈ ਜੀ ਦੇ ਨਾਲ ਕਰਾਂਗੇ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਦਾ ਸਵਾਗਤ ਕਰਦੇ ਹਾਂ। ਭਿੰਦਰ ਬਾਈ ਜੀ ਸਭ ਤੋਂ ਪਹਿਲਾਂ ਸਵਾਗਤ ਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ RMB ਟੈਲੀਵਿਜ਼ਨ ਦੇ ਸਾਰੇ ਸਰੋਤਿਆਂ ਨੂੰ ਅਤੇ ਵੀਰ ਜਸਵੀਰ ਜਸ ਤੁਹਾਡੀ ਸਾਰੀ ਟੀਮ ਨੂੰ ਭਿੰਦਰ ਡੱਬਵਾਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੰਟਰਵਿਊ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਜ਼ਿਕਰ ਕਰਨੀ ਚਾਹੂੰਗਾ।
ਮੇਰਾ ਨਾਨਕਾ ਪਿੰਡ ਕੁੱਟੀ ਆ ਜੀ, ਓ ਵੈਰੀ ਗੁੱਡ, ਡੱਬਵਾਲੀ ਦੇ ਨੇੜੇ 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 ਜਿਹੜੇ। ਜਦੋਂ ਛੋਟੇ ਛੋਟੇ ਹੁੰਦੇ ਸੁਣਿਆ ਕਰਦੇ ਸੀ ਭਿੰਦਰ ਡੱਬਵਾਲੀ ਦਾ ਨਾਮ ਸੁਣਿਆ ਕਰਦੇ ਸੀ, ਮਾਮੇ ਨਾਲ ਜਦੋਂ ਡੱਬਵਾਲੀ ਨੂੰ ਜਾਣਾ ਨਾ ਤਾਂ ਇਹੀ ਦੇਖਣਾ ਕਿ ਖੌਰੇ ਇੱਥੇ ਬਾਈ ਜੀ ਮਿਲ ਜਾਣ, ਖੌਰੇ ਇੱਥੇ ਬਾਈ ਜੀ ਮਿਲ ਜਾਣ। ਅਤੇ ਅੱਜ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਬਾਈ ਜੀ ਮਹਿਸੂਸ ਕਰਦਾ, ਕਿਉਂਕਿ ਜਿਨ੍ਹਾਂ ਦੇ ਗੀਤ ਅਸੀਂ ਸੁਣ ਕੇ ਵੱਡੇ ਹੋਏ ਹਾਂ, ਮੇਰੇ ਬਾਪੂ ਹੋਰੇ, ਮੇਰੇ ਮਾਮੇ ਹੋਰੇ ਫੈਨ ਰਹੇ ਆ ਜਿਨ੍ਹਾਂ ਦੇ ਗੀਤਾਂ ਦੇ, ਅੱਜ ਮੈਂ ਉਹਨਾਂ ਨਾਲ ਬੈਠ ਕੇ ਮੁਲਾਕਾਤ ਕਰ ਰਿਹਾ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਬਈ ਮੈਨੂੰ ਵੀ ਜਸ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਯੰਗ ਜਨਰੇਸ਼ਨ ਨਵੇਂ ਜਵਾਨ ਮੁੰਡਿਆਂ ਨਾਲ ਤੁਹਾਡੇ ਵਰਗਿਆਂ ਦੇ ਮੂੰਹੋਂ ਗੱਲਾਂ ਸੁਣਦਾ ਵੀ ਤੁਸੀਂ ਸਾਡੇ ਗੀਤ ਸੁਣਦੇ ਰਹੇ ਹੋ, ਨਿੱਕੇ ਹੁੰਦੇ ਸੁਣਦੇ ਰਹੇ ਹੋ, ਰਿਸ਼ਤੇਦਾਰਾਂ ਦੇ ਥਰੂ ਸੁਣਦੇ ਰਹੇ ਹੋ, ਇਕੱਲੇ ਸੁਣਦੇ ਰਹੇ ਹੋ, ਹੈ ਨਾ। ਅਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਸੀਂ ਟੀਨੇਜਰ ਜਿਹੜੇ ਅੱਜ ਦੇ ਬੱਚੇ ਹੈ ਉਹਨਾਂ ਦੇ ਵਿੱਚ ਵੀ ਸਾਡਾ ਨਾਂ ਹੈ। ਇਸ ਗੱਲ ਦਾ ਮੈਨੂੰ ਵੀ ਬਹੁਤ ਮਾਣ ਆ ਤੁਹਾਡੇ 'ਤੇ, ਸਾਰਿਆਂ 'ਤੇ, ਸਾਰੇ ਸਰੋਤਿਆਂ 'ਤੇ। ਮੇਰੇ ਜਿੰਨੇ ਸਰੋਤੇ ਹੈ, ਸਰੋਤਿਆਂ ਨਾਲ ਹੀ ਕਲਾਕਾਰ ਹੁੰਦਾ ਹੈ, ਗੀਤਕਾਰ ਕਲਾਕਾਰ ਕੋਈ ਵੀ ਹੈ ਉਹ ਸਰੋਤਿਆਂ ਨਾਲ ਹੀ ਹੈ, ਸਰੋਤਿਆਂ ਨਾਲ ਹੀ ਹੁੰਦਾ। ਬਾਈ ਜੀ ਇੱਕ ਗੱਲ ਦਾ ਮੈਨੂੰ ਪਤਾ ਲੱਗੇ, ਜਿੰਨੇ ਵੀ ਤੁਹਾਡੇ ਕੋਲ ਜਦੋਂ ਤੁਸੀਂ ਪੇਸ਼ਕਾਰੀ ਕੀਤਾ, ਤੁਹਾਡੇ ਗੀਤਕਾਰੀ ਦੇ ਵਿੱਚ ਜਿੰਨੇ ਤੁਹਾਡੇ ਕੋਲ ਕਲਾਕਾਰ ਰਹੇ ਆ, ਹਾਂਜੀ, ਤੁਹਾਨੂੰ ਬਾਪੂ ਦੇ ਨਾਮ ਨਾਲ ਸੰਬੋਧਿਤ ਕਰਦੇ ਹੁੰਦੇ ਸੀ? ਉਹ ਚਲੋ ਵਡਿਆਈ ਉਹਨਾਂ ਦੀ ਤਕਰੀਬਨ ਸੀ, ਤਾਂ ਮੈਂ ਵੱਡਾ ਤਾਂ ਸੀਗਾ ਹੀ ਸੀਗਾ ਉਹਨਾਂ ਤੋਂ। ਕੁਛ ਬੰਦਿਆਂ ਨੂੰ ਉਹਦਾ ਰੁਤਬਾ, ਉਹਦੀ ਸਫਲਤਾ ਦੇ ਨਾਂ ਦੇ ਨਾਲ ਬਾਪੂ ਸ਼ਬਦ ਲਾ ਦਿੰਦੇ ਆ ਵੀ ਇਹ ਬੰਦਾ ਗੁਣੀ ਆ, ਇਹ ਬਾਪੂ ਕਹਾਉਣ ਦੇ ਕਾਬਲ ਹੈ। ਇਹ ਉਹਨਾਂ ਬੱਚਿਆਂ ਦੀ ਵਡਿਆਈ ਹੈ। ਖੈਰ ਮੈਂ ਇੰਨਾ ਵੱਡਾ ਬਾਪੂ ਵਾਲੀ ਗੱਲ ਨਹੀਂ ਸੀ, ਜਾਂ ਨਾ ਹੀ ਮੈਂ ਕੋਈ ਅੱਜ ਤੱਕ ਆਪਦੀ ਗੀਤਕਾਰੀ 'ਚ ਐਡੀ ਵੱਡੀ ਗੱਲ ਮਹਿਸੂਸ ਕੀਤੀ ਹੈ ਵੀ ਮੈਨੂੰ ਇਹ ਰੁਤਬਾ ਦਿੱਤਾ ਜਾਵੇ, ਪਰ ਬੱਚਿਆਂ ਦਾ ਪਿਆਰ ਸੀ। ਪਰ ਜੋ ਤੁਹਾਡੇ ਕੋਲ ਰਹਿੰਦੇ ਆ ਉਹਨਾਂ ਨੂੰ ਇੱਕ ਸਤਿਕਾਰ ਦਿਲ ਦੇ ਵਿੱਚ ਸਤਿਕਾਰ? ਹਾਂ ਨਹੀਂ, ਬਿਲਕੁਲ ਬਹੁਤ ਸਤਿਕਾਰ ਕਰਦੇ ਸੀ, ਜੋ ਮੈਨੂੰ ਜੇ ਬਾਪੂ ਕਹਿੰਦੇ ਸੀ ਤਾਂ ਮੈਂ ਬਾਪੂ ਵਾਲੇ ਫਰਜ਼ ਵੀ ਨਿਭਾਏ ਉਹਨਾਂ ਨਾਲ ਸਾਰੇ। ਬਾਈ ਜੀ ਕਦੇ ਇਕੱਲੇ ਬੈਠ ਕੇ ਸੋਚਿਆ ਕਿੰਨੇ ਗੀਤ, ਕਿੰਨੇ ਸੋਰੀ ਕਲਾਕਾਰ ਹਿੱਟ ਕੀਤੇ ਆ? ਨਹੀਂ, ਖੈਰ ਕਲਾਕਾਰ ਤਾਂ ਉਂਗਲਾਂ 'ਤੇ ਗਿਣਨ ਵਾਲੇ ਹੀ ਹੈ ਜਿੰਨੇ ਹੈ ਮੇਰੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ। ਜਿੱਦਾਂ ਹਰਦੇਵ ਮਾਹੀ ਨੰਗਲ, ਧਰਮਪ੍ਰੀਤ, ਜਸਵਿੰਦਰ ਬਰਾੜ, ਆਕਾਸ਼ਦੀਪ, ਵੀਰ ਦਵਿੰਦਰ, ਜਸ਼ਨਦੀਪ, ਕੁੜੀ ਪੰਮੀ ਢਿੱਲੋਂ, ਪਰਮਿੰਦਰ ਸੰਧੂ, ਇਹ ਸਾਰੇ ਮੇਰੀ ਪ੍ਰੈਗਟੇਸ਼ਨ ਸੀ। ਜਾਨੀ ਕਿ ਪਰਮਿੰਦਰ ਸੰਧੂ ਨੂੰ ਵੀ ਸੋਲੋ ਮੈਂ ਹੀ ਰਿਕਾਰਡ ਕੀਤਾ ਸੀ ਪਹਿਲਾਂ, ਬਾਕੀ ਇਹ ਸਾਰੇ ਮੇਰੇ ਆਪਦੇ ਹੋ ਗਏ ਕਲਾਕਾਰ। ਮੁੰਡਾ ਮਹਿੰਦਾ ਪਿਛਲੇ ਦਿਨਾਂ 'ਚ ਕੀਤਾ, ਅਤੇ ਇਸ ਕਰਕੇ ਕੋਈ ਬਹੁਤੀ ਵੱਡੀ ਲਿਸਟ ਨਹੀਂ ਹੈ, 7-8 ਕਲਾਕਾਰ, 9 ਜਿਹੜੇ, ਪਰ ਇਹ ਕਿਰਪਾ ਜ਼ਰੂਰ ਰਹੀ ਹੈ ਪਰਮਾਤਮਾ ਦੀ ਵੀ ਜਿਹੜਾ ਆਇਆ ਉਹ ਹਿੱਟ, ਸੁਪਰ ਹਿੱਟ ਇੰਨਾ ਚਿਰ ਰਿਹਾ ਵੀ ਉਹ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਕਲਾਕਾਰ ਮੈਂ ਹਿੱਟ ਕੀਤੇ। ਅੱਛਾ ਬਾਈ ਜੀ, ਉਦੋਂ ਮੈਨੂੰ ਲੱਗਦਾ ਕਲਾਕਾਰ ਲੱਭਦੇ ਫਿਰਦੇ ਹੁੰਦੇ ਸੀ, ਕਿਉਂਕਿ ਕੀ ਹਿੱਟ ਗੀਤਾਂ ਦੀ ਮਸ਼ੀਨ ਭਿੰਦਰ ਡੱਬ ਵਾਲੀ ਕਿੱਥੇ ਆ? ਕਿਉਂਕਿ ਤੁਸੀਂ ਦੱਸਿਆ ਜੋ ਵੀ ਕਲਾਕਾਰ ਤੁਹਾਡੇ ਕੋਲ ਆਇਆ ਹਿੱਟ ਹੋ ਕੇ ਗਿਆ, ਬੱਲਾ ਕਲਾਕਾਰਾਂ ਨੂੰ ਭਾਲ ਜ਼ਰੂਰ ਹੁੰਦੀ ਸੀ ਤੁਹਾਡੀ? ਬਿਲਕੁਲ ਬਿਲਕੁਲ, ਨਹੀਂ ਤਕਰੀਬਨ ਹਰ ਕਲਾਕਾਰ ਦੀ ਉਹਨਾਂ ਦਿਨਾਂ 'ਚ ਨਵਿਆਂ ਦੀ ਪੁਰਾਣਿਆਂ ਦੀ ਕੋਸ਼ਿਸ਼ ਹੁੰਦੀ ਸੀ ਵੀ ਅਸੀਂ ਵੀ ਭਿੰਦਰ ਡੱਬ ਵਾਲੀ ਨਾਲ ਕੰਮ ਕਰੀਏ। ਪਰ ਮੈਂ ਕੁਛ ਗੱਲਾਂ ਮੇਰੀਆਂ ਜਿੱਦਾਂ ਕਿ ਮੈਂ ਕੰਪਨੀਆਂ ਨਾਲ ਬਾਉਂਡ ਸੀ, ਗੋਇਲ ਮਿਊਜ਼ਿਕ ਕੰਪਨੀ ਨਾਲ ਕੰਮ ਕਰਦਾ, ਮੈਂ ਅਮਰ ਆਡੀਓ ਨਾਲ ਕੀਤਾ, ਪਾਇਲ ਮਿਊਜ਼ਿਕ ਨਾਲ, ਪ੍ਰੀਆ ਕੰਪਨੀ ਨਾਲ, ਮਿਊਜ਼ਿਕ ਟੱਚ ਨਾਲ, ਹੈ ਜੀ, ਜਿਨ੍ਹਾਂ ਨਾਲ ਮੈਂ ਕੰਮ ਕਰਦਾ ਸੀ, ਜਿੱਦਾਂ ਜ਼ਿਆਦਾ ਮੇਰਾ ਅਤੇ ਗੋਇਲ ਸਾਹਿਬ ਦਾ ਜ਼ਿਆਦਾ ਸਾਡਾ ਰਿਹਾ। ਅਤੇ ਉਹ ਫਿਰ ਅਸੀਂ ਜਿਹੜੀ ਆਪਦੀ ਕੰਪਨੀ 'ਚ ਜਿਹੜੇ ਸਿੰਗਰ ਸੀ ਰਿਕਾਰਡ ਕਰਨੇ ਹੁੰਦੇ ਸੀ, ਉਹਨਾਂ ਨੂੰ ਹੀ ਮੈਂ ਰਿਕਾਰਡ ਕਰਦਾ ਸੀ ਅਤੇ ਉਹਨਾਂ ਨੂੰ ਹੀ ਗੀਤ ਦਿੰਦਾ ਸੀ। ਜੀ ਜੀ, ਹਾਂਜੀ। ਜਦੋਂ ਬਾਈ ਜੀ ਅਸੀਂ ਤੁਹਾਡੇ ਸਮਕਾਲੀਆਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸੇ ਕਲਾਕਾਰ ਦੇ ਨਾਲ ਗੱਲਬਾਤ ਕਰਦੇ ਹਾਂ, ਸਾਨੂੰ ਅਕਸਰ ਪਤਾ ਲੱਗਦਾ ਗੀਤ ਕਲਾਕਾਰ ਦਾ ਜਿਹੜਾ ਨਾਮ ਘਰ ਦਾ ਹੋਰ ਹੁੰਦਾ ਆ। ਹਾਂਜੀ, ਅਕਸਰ ਸੁਣਿਆ ਜਾਂਦਾ ਕਿ ਭਿੰਦਰ ਬਾਈ ਜੀ ਨੇ ਇਹਨਾਂ ਦਾ ਨਾਮ ਚੇਂਜ ਕਰਤਾ, ਬਾਈ ਧਰਮਪ੍ਰੀਤ ਨੂੰ ਲੈ ਲਈਏ, ਵੀਰ ਦਵਿੰਦਰ ਬਾਈ ਨੂੰ ਲੈ ਲਈਏ, ਜਸ਼ਨਦੀਪ ਬਾਈ ਨੂੰ ਲੈ ਲਈਏ। ਹਾਂਜੀ ਹਾਂਜੀ, ਇਹ ਬਾਈ ਜੀ ਕੀ ਕੰਸੈਪਟ ਸੀ? ਉਹਨੇ ਇਹ ਕੁਛ ਨਾ ਜਿਹੜੇ ਆਪਾਂ ਪਹਿਲਾਂ ਨਾਂ ਰੱਖੇ ਹੁੰਦੇ ਸੀ ਉਹ ਵੱਡੇ ਰੱਖੇ ਹੁੰਦੇ ਸੀ। ਧਰਮਪ੍ਰੀਤ ਦਾ ਤਾਂ ਨਾਂ ਮੇਰੇ ਵਾਲਾ ਹੀ ਭੁਪਿੰਦਰ ਸਿੰਘ ਧਰਮਾ ਸੀ, ਹੈ ਨਾ ਜੀ। ਅਸੀਂ ਹਮੇਸ਼ਾ ਕੋਈ ਨਾਂ ਜਿਹੜਾ ਚਲੰਤ ਲੱਗਦਾ ਹੋਵੇ, ਛੋਟਾ ਨਿੱਕਨੇਮ ਜਿਹਨੂੰ ਕਹਿੰਦੇ ਆ, ਛੋਟਾ ਨਾਂ ਛੇਤੀ ਮੂੰਹ 'ਤੇ ਚੜ੍ਹਦਾ, ਅਟਰੈਕਸ਼ਨ ਉਹ 'ਚ ਜਿਹੜੀ ਹੁੰਦੀ ਹੈ ਨਾ, ਉਹ ਚੀਜ਼ ਬਣਾਉਣ ਵਾਸਤੇ ਸਾਨੂੰ ਉਹਦਾ ਅਸੀਂ ਚੇਂਜ ਕਰਦੇ ਸੀ। ਜੀ ਜੀ। ਅੱਛਾ ਬਾਈ ਜੀ, ਹੁਣ ਤੱਕ ਟੋਟਲ ਗੀਤ ਯਾਦ ਆ ਕਿੰਨੇ ਕੁ ਕਰਤੇ? ਨਹੀਂ ਯਾਦ, ਮੈਨੂੰ ਨਹੀਂ ਯਾਦ, ਤੁਹਾਨੂੰ ਮੈਂ ਕਹਿੰਦਾ ਵੀ ਮੈਨੂੰ ਗੀਤ ਯਾਦ ਆ, ਜਿੰਨੇ ਵੀ ਹੋਏ ਨੇ ਗੀਤ ਮੇਰੇ ਉਹ ਸਾਰੇ ਸਰੋਤਿਆਂ ਨੇ ਪ੍ਰਵਾਨ ਕੀਤੇ ਆ, ਸਾਰੇ ਵਧੀਆ ਨਿਭੇ ਆ, ਅਤੇ ਮੈਨੂੰ ਨਹੀਂ ਯਾਦ ਵੀ ਮੇਰੇ ਕਿੰਨੇ ਗੀਤ ਆ। ਮੈਨੂੰ ਪਿੱਛੇ ਜੇ ਮੇਰੇ ਕਿਸੇ ਸਰੋਤੇ ਨੇ ਬਹੁਤ ਗੀਤ ਭੇਜੇ ਸੀ ਜਿਹਦੇ 'ਚ ਮੈਂ 50 ਗੀਤ ਇਹੋ ਜਿਹੇ ਸੀ ਜਦੋਂ ਮੈਨੂੰ ਸੁਣਨ ਤੋਂ ਬਾਅਦ ਪਤਾ ਲੱਗਿਆ ਨਾ ਇਹ ਤੋਂ ਵੀ ਭਿੰਦਰ ਡੱਬ ਵਾਲੀ ਦਾ ਗੀਤ ਹੈ। ਅੱਛਾ ਬਾਈ ਜੀ, ਅੱਛਾ ਬਾਈ ਜੀ, ਅੱਜ ਕੱਲ੍ਹ ਜਿੱਦਾਂ ਲੱਗਦਾ ਇਲਜ਼ਾਮਾਤ ਲੱਗ ਜਾਂਦੇ ਆ ਗੀਤ ਚੋਰੀ ਚੋਰੀ ਕਰਦੇ, ਉਦੋਂ ਇਹੋ ਜਿਹਾ ਕੁਛ ਹੋ ਲੱਗਦੇ? ਲੱਗਦੇ ਸੀ, ਮੇਰੇ 'ਤੇ ਵੀ ਲੱਗੇ ਲੱਗਦੇ ਸੀ। ਇਹ ਕਿੱਦਾਂ? ਇਹ ਨਾ ਮਤਲਬ ਕੁਛ, ਇੱਕ ਤਾਂ ਸਫਲ ਬੰਦੇ ਹੁੰਦੇ, ਇੱਕ ਅਸਫਲ ਬੰਦੇ ਹੁੰਦੇ ਜੀ, ਜਿਹੜੇ ਬੰਦੇ ਮਾਰਕੀਟ ਤੋਂ ਹਾਰੇ ਹੁੰਦੇ ਆ ਜਾਂ ਉਹ ਸੰਘਰਸ਼ ਤਾਂ ਵਿਚਾਰੇ ਕਰਦੇ ਆ ਪਰ ਉਹ ਸੰਘਰਸ਼ ਵਾਲੇ ਰਾਹ 'ਤੇ ਸੰਪੂਰਨ ਨਹੀਂ ਹੁੰਦੇ, ਉਹ ਤੁਰ ਪੈਂਦੇ ਨੇ ਬਿਨਾਂ ਗੱਲੋਂ ਜੀ। ਮੇਰੇ ਨਾਲ ਵੀ ਇੱਕ ਦੋ ਟ੍ਰੈਜਡੀਆਂ ਹੋਈਆਂ ਸੀ ਇਹ, ਪਰ ਬਾਅਦ 'ਚ ਅਸੀਂ ਖੇੜਾ ਛੱਡਤਾ ਵੀ ਅਸੀਂ ਗੀਤਕਾਰ ਦੀ ਇਹੋ ਜਿਹੇ ਗੀਤਕਾਰ ਐਂਟਰੀ ਬੰਦ ਕਰਤੀ ਵੀ ਅਸੀਂ ਕਿਸੇ ਦਾ ਆਵੇ ਚਾਹ ਪਾਣੀ ਪੀਵੇ ਬੈਠੇ ਪਰ ਭਾਈ ਗੀਤ ਨਹੀਂ ਸੁਣਾਉਣਾ, ਨਾ ਅਸੀਂ ਕਿਸੇ ਦਾ ਰਿਕਾਰਡ ਕਰਾਉਣਾ ਨਾ ਸੁਣਾਉਣਾ। ਜੇ ਪੇਸ਼ੈਂਸ ਹੈਗੀ ਹੈ ਤਾਂ ਫਿਰ ਦੇਖਾਂਗੇ, ਬਸ ਮੇਰੇ
ਭਾਈ ਬੂਟਾ ਭਾਈ ਰੂਪਾ ਵੀ ਮੇਰੇ ਨਾਲ ਕੰਮ ਕਰਦੇ ਰਹੇ ਨੇ, ਐਸੀ ਗੱਲ ਕੋਈ ਵੀ ਨਹੀਂ ਹੁੰਦੀ। ਅਤੇ ਉਹ ਅਸਫਲ ਬੰਦਿਆਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਵਿਚਾਰੇ ਨਾ ਉਹ ਟੁੱਟੇ ਹੁੰਦੇ ਤਾਂ ਕਹਿ ਦਿੰਦੇ ਆ, 35 ਅੱਖਰ ਵਿਚਾਰ ਤਾਂ ਮਿਲ ਹੀ ਜਾਂਦੇ। ਜੀ ਜੀ ਬਿਲਕੁਲ ਜੀ। ਅੱਛਾ ਬਾਈ ਜੀ, ਜਦੋਂ ਕੋਈ ਵੀ ਕਲਾਕਾਰ ਉਸ ਦੌਰ ਦੇ ਵਿੱਚ ਤੁਹਾਡੇ ਕੋਲ ਆਉਂਦਾ ਸੀ, ਤੁਹਾਡੇ ਪੇਸ਼ਕਾਰੀ ਦੇ ਹੇਠ, ਤੁਹਾਡੀ ਗੀਤਕਾਰੀ ਦੇ ਥੱਲੇ, ਤਾਂ ਉਹਨੂੰ ਕਿਵੇਂ ਤੁਸੀਂ ਐਕਸੈਪਟ ਕਰਦੇ ਸੀ, ਉਹਦੀ ਆਵਾਜ਼ ਸੁਣਦੇ ਸੀ, ਜਾਂ ਕਿੰਨਾ? ਮੈਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਕਿਸੇ ਕਈ ਕਈ ਕਲਾਕਾਰਾਂ ਨੂੰ ਇਹ ਵੀ ਕਿਹਾ ਕਿ ਹਜੇ ਤੁਹਾਨੂੰ ਹਜੇ ਹੋਰ ਰਿਆਜ਼ ਦੀ ਜ਼ਰੂਰਤ ਹੈ। ਦੇਖੋ ਜੀ, ਜਿਹੜਾ ਬੰਦਾ ਜੇ ਅਸੀਂ ਸਕੂਲੇ ਪੜ੍ਹਨ ਲੱਗ ਗਏ ਜੀ, ਚੱਲ ਹੁਣ ਤਾਂ ਜਿਵੇਂ ਕਹਿੰਦੇ ਪਹਿਲੀ ਪੱਕੀ 'ਚ ਆਉਣ ਵਾਸਤੇ 3 ਸਾਲ ਲੱਗਦੇ, ਉਦੋਂ ਸਿੱਧੀ ਆ ਜਾਂਦੇ ਸੀ, ਸਾਨੂੰ ਮੈਟ੍ਰਿਕ ਕਰਨ ਵਾਸਤੇ 10 ਸਾਲ ਲੱਗਦੇ ਨੇ, 10 ਦੇ ਵੀ 12 ਸਾਲ ਲੱਗਦੇ ਨੇ, ਫਿਰ ਸਾਡੀ 10ਵੀਂ ਕਲਾਸ ਜਿਹੜੀ ਹੁੰਦੀ ਹੈ। ਪਰ ਕਲਾਕਾਰ ਬਣਨ ਵਾਸਤੇ ਲੋਕ ਇਕੱਲਾ ਕਲਾਕਾਰ ਹੀ ਲਿਖਾ ਲੈਂਦੇ ਆਪਦੇ ਮਗਰ ਜੀ, ਮਿਹਨਤ ਨਹੀਂ ਕਰਦੇ, ਨਾ ਸਾਲ, ਨਾ 2 ਸਾਲ, ਨਾ 5 ਸਾਲ, 10 ਸਾਲ ਤਾਂ ਬਹੁਤ ਵੱਡੀ ਗੱਲ ਹੈ। ਫਿਰ ਜਿਹੜਾ ਬੰਦਾ ਰਿਆਜ਼ ਹੀ ਨਹੀਂ ਹੈ, ਜਿਹਨੂੰ ਸੁਰ ਦਾ ਨਹੀਂ ਪਤਾ, ਤਾਲ ਦਾ ਨਹੀਂ ਪਤਾ, ਕੰਪੋਜੀਸ਼ਨ ਦਾ ਨਹੀਂ ਪਤਾ, ਉਹਦੇ ਨਾਲ ਆਪਾਂ ਕਿਵੇਂ ਮੱਥਾ ਮਾਰ ਸਕਦੇ ਹਾਂ? ਅਤੇ ਕੰਪਨੀ ਕੌਣ ਉਹਤੇ ਪੈਸੇ ਇਨਵੈਸਟ ਕਰੂਗਾ? ਅਗਲੇ ਨੇ ਤਾਂ ਚਾਹ ਲਿਖ ਲਿਆ ਮੈਂ ਤਾਂ ਕਲਾਕਾਰ ਬਣ ਗਿਆ, ਕੰਨਾਂ 'ਚ ਮੁੰਦਰਾਂ ਵਾਲੀਆਂ, ਘਰਦੇ ਕਹਿਣ ਲੱਗੇ ਮੁੰਡਾ ਗਾਉਣ ਲੱਗ ਗਿਆ, ਪਰ ਉਹਨੂੰ ਗਾਉਣਾ ਨਹੀਂ ਆਉਂਦਾ ਨਾ। ਫਿਰ ਉਹਨੂੰ ਅਸੀਂ ਕਹਿੰਦੇ ਸੀ ਭਾਈ ਮਿਹਰਬਾਨੀ ਕਰਕੇ ਤੂੰ ਮਿਹਨਤ ਕਰਕੇ ਆ, ਫਿਰ ਤੈਨੂੰ ਰਿਕਾਰਡ ਕਰਾਂਗੇ। ਹਾਂਜੀ ਵੈ। ਅੱਛਾ ਬਾਈ ਜੀ, ਜਦੋਂ ਤੁਹਾਡੇ ਜਿਹੜੇ ਗੀਤ ਆ, ਹਰ ਰੰਗ ਤੁਸੀਂ ਪੇਸ਼ ਕੀਤਾ ਆ, ਉਦਾਸ ਗੀਤ ਪੇਸ਼ ਕੀਤੇ ਨੇ, ਪਿਆਰ ਮੁਹੱਬਤ ਵਾਲੇ ਗੀਤ ਪੇਸ਼ ਕੀਤੇ, ਹਾਂਜੀ, ਕਾਲਜ ਦੇ ਮੁੰਡੇ ਕੁੜੀਆਂ ਦੇ ਪੇਸ਼ ਕੀਤੇ, ਹਾਂਜੀ ਬਾਈ ਜੀ, ਜਦੋਂ ਵਿਸ਼ਾ ਕਿਵੇਂ ਚੁਣਦੇ ਹੋ ਗੀਤ ਦਾ ਜਦੋਂ ਚੁਣਨਾ ਹੁੰਦਾ ਆ? ਉਹ ਜਸ ਬਾਈ, ਗੱਲ ਇਹ ਹੈ ਵੀ ਮੇਰੇ ਸਾਹਮਣੇ ਹੁਣ ਜਸ ਬੈਠਾ ਜੀ, ਤੇਰੀ ਗਲੇ ਦੀ ਟੋਨ ਕੀ ਹੈ ਜੀ, ਤੇਰੀ ਮੈਂ ਇੱਕ ਟੇਪ ਦੇ ਤੀ, ਉਹ ਹਿੱਟ ਹੈ, ਮੇਰੇ ਦਿਮਾਗ 'ਤੇ ਇਹ ਟੈਨਸ਼ਨ ਹੈ ਮੈਨੂੰ ਵੀ, ਹਾਂ ਹੁਣ ਦੂਜੀ ਟੇਪ ਇਹਦੀ ਕਿਵੇਂ ਹਿੱਟ ਕਰਾਂ ਜੀ, ਹੁਣ ਦੌਰ ਕੀ ਚੱਲ ਰਿਹਾ ਜੀ, ਮੇਰੇ ਕੋਲ ਜਸ਼ਨਦੀਪ ਆ ਗਿਆ, ਦੌਰ ਕੀ ਚੱਲ ਰਿਹਾ? ਉਹਦੇ ਲਈ ਮੈਂ ਜਸ਼ਨਦੀਪ ਲਈ ਗੀਤ ਲਿਖ ਰਿਹਾ, ਕਾਲਜਾਂ 'ਚ ਹੋਈਆਂ ਛੁੱਟੀਆਂ ਦੱਸ ਕਿਹੜੇ ਮੈਂ ਬਹਾਨੇ ਆਵਾਂ, ਉਹਦੇ ਲਈ ਹੈ। ਮੇਰੇ ਕੋਲ ਵੀਰ ਦਵਿੰਦਰ ਆ ਗਿਆ, ਉਹਦੇ ਲਈ ਮੈਂ ਕੀ ਕੀਤਾ? ਧਰਮਪ੍ਰੀਤ ਮੇਰੇ ਕੋਲ ਬੈਠਾ ਹੈ, ਜੋ ਸਾਈਡ ਉਹਨੂੰ ਮੈਨੂੰ ਪਤਾ ਸੀ ਧਰਮਪ੍ਰੀਤ ਦੇ ਮੂੰਹੋਂ ਆਹ ਗੀਤ ਵਧੀਆ ਲੱਗਦੇ ਨੇ ਜੀ, ਉਹਦੀ ਟੋਨ ਇੱਦਾਂ ਦੀ ਹੈ, ਉਹਦੇ 'ਤੇ ਅਸੀਂ ਕਾਫੀ ਮਿਹਨਤ ਕੀਤੀ, 15 ਗੀਤ ਅਸੀਂ ਧਰਮਪ੍ਰੀਤ ਦੇ ਰਿਕਾਰਡ ਕੀਤੇ ਪਹਿਲਾਂ ਜੀ, ਅਤੇ ਸਮਾਂ ਜਿਹੜੇ ਟਾਈਟਲ ਗੀਤ ਬਣਿਆ ਉਹ ਬਾਅਦ 'ਚ ਬਣਿਆ ਕੇ ਜੀ, ਉਹ ਬਾਅਦ 'ਚ ਰਿਕਾਰਡ ਕੀਤਾ ਉਹ ਗੀਤ, ਬਾਕੀ ਫਿਰ ਜੋ ਉਹਦਾ ਲੈਵਲ ਬਣ ਗਿਆ ਉਸ ਨੂੰ ਮੇਨਟੇਨ ਰੱਖਣ ਵਾਸਤੇ ਫਿਰ ਇਹ ਸੋਚਣਾ ਪੈਂਦਾ ਸੀ ਹਰ ਵੀ ਤੇਰੇ ਵਾਸਤੇ ਹੀ ਬਣੇ ਆ ਗੀਤ, ਜਿਹੜੇ ਤੇਰੇ ਵਾਸਤੇ ਲਿਖੇ ਆ, ਜਿਹੜੇ ਧਰਮਪ੍ਰੀਤ ਵਾਸਤੇ ਲਿਖੇ ਆ, ਧਰਮਪ੍ਰੀਤ ਵਾਸਤੇ ਹੀ ਬਣੇ ਆ ਗੀਤ, ਕਿਉਂ ਸਾਡੇ ਕਲਾਕਾਰ ਰਿਆਜੀ ਸੀ, ਮਿਹਨਤੀ ਸੀ, ਮੇਰੀ ਟੀਮ ਸਾਰੀ ਬਹੁਤ ਵਧੀਆ ਮਿਹਨਤ ਵਾਲੇ ਟੀਮ ਵਾਲੇ ਬੰਦੇ ਸੀ, ਮੇਰੇ ਨਾਲ ਜਿਹੜੇ ਬੰਦੇ ਕੰਪੋਜ਼ਰ ਸੀ ਮੁੰਡੇ, ਬੀਨਾ ਸਾਗਰ ਅਮੈਰੀਕਾ ਹੈ, ਦਿਲਖੁਸ਼ ਸਿੰਘ ਮਿਊਜ਼ਿਕ ਡਾਇਰੈਕਟਰ ਅੱਜ ਕੱਲ੍ਹ ਦਾ ਵਧੀਆ, ਉਹਨੇ ਮੇਰੇ ਨਾਲ 5 ਸਾਲ ਕੰਮ ਕੀਤਾ, 5-7 ਸਾਲ ਬੀਨਾ ਸਾਗਰ ਨੇ ਕੀਤਾ, ਮੁੰਡਾ ਰਾਜਕੁਮਾਰ ਇੱਥੇ ਬਠਿੰਡੇ, ਜਿਹੜੇ ਵੀਰ ਦਵਿੰਦਰ ਜਸ਼ਨਦੀਪ ਦੀਆਂ ਟੇਪਾਂ ਹੋਈਆਂ ਨੇ ਸਾਰੀਆਂ 12-13 ਉਹ ਰਾਜੂ ਦੀਆਂ ਨੇ, ਇੱਥੇ ਮੁੰਡਾ ਸਟੂਡੀਓ ਵੀ ਚਲਾਉਂਦਾ, ਅਤੇ ਉਹ ਮੇਰੇ ਨਾਲ ਉਹਨੇ ਮਤਲਬ ਹਾਰਮੋਨੀਅਮ 'ਤੇ ਉਹ ਸਾਥ ਦਿੰਦਾ ਸੀ, ਸਾਡੀ ਟਿਊਨਿੰਗ ਸੀ ਸਾਰਿਆਂ ਦੀ ਜੀ ਜੀ। ਅੱਛਾ ਬਾਈ ਜੀ, ਗੱਲਬਾਤ ਉਸ ਗੀਤ ਦੀ ਕਰਦੇ ਹਾਂ ਜਿਹੜਾ ਮੈਨੂੰ ਲੱਗਦਾ ਬੱਚੇ ਬੱਚੇ ਦੀ ਜ਼ੁਬਾਨ 'ਤੇ ਚੜਿਆ, ਵੈਸੇ ਤਾਂ ਤੁਹਾਡੇ ਹਰ ਗੀਤ ਹੀ ਚੜੇ ਨੇ, ਉਸ ਤੋਂ ਬਾਅਦ ਉਹ ਰਿਕਾਰਡ ਨਸੀਬੋ ਲਾਲ ਹੋਰਾਂ ਨੇ ਵੀ ਰਿਕਾਰਡ ਕੀਤਾ ਮੈਨੂੰ ਲੱਗਦਾ ਉਹਨਾਂ ਨੂੰ ਜੀ, ਟੁਕੜੇ ਹੋਣੇ ਦਿਲ ਦੇ ਵਿੱਚ ਹਰ ਟੁਕੜੇ 'ਤੇ ਤੇਰਾ ਨਾਮ, ਹੈ ਨਾ ਜੀ? ਇਹਦਾ ਬਾਈ ਜੀ ਕਿਵੇਂ ਸਬੱਬ ਬਣਿਆ ਫਿਰ? ਇਹ ਬੇਸਿਕਲੀ ਬਾਈ ਜੀ ਕਿ ਜਸ ਬਈ ਵੀਰ ਮੇਰਾ ਇੱਕ ਗੀਤ ਸੀ ਧਰਮਪ੍ਰੀਤ ਦਾ, ਆਪਣਾ ਗਊ ਮਾਰੀ ਜਿੰਨਾ ਪਾਪ ਲੱਗੂ ਇੱਕ ਆਸ਼ਕ ਦਾ ਦਿਲ ਤੋੜੇ ਦਾ, ਉਹਦਾ ਇੱਕ ਕੰਤਰਾ ਸੀ, ਉਹਦੀ ਇੱਕ ਲਾਈਨ ਸੀ, ਜੇ ਛੱਡ ਕੇ ਤੁਰ ਗਈ ਬੇਦਰ ਦੇ ਤੇਰੀ ਯਾਦ 'ਚ ਮੈਂ ਫਣਾ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨਹੀਂ ਹਰ ਟੁਕੜੇ 'ਤੇ ਤੇਰਾ ਨਾ ਹੋਣਾ। ਉਹ ਅਸੀਂ ਕੰਮ ਕਰ ਰਹੇ ਸੀ ਉੱਥੇ ਬੈਠੇ ਸੀ ਹਿਮਾਚਲ, ਬਾਈ ਹਾਕਮ ਬਖਤਰੀ ਵਾਲੇ ਦੇ ਘਰ, ਮੈਨੂੰ ਯਾਦ, ਹਰਦੇਵ, ਮੈਂ, ਆਕਾਸ਼ਦੀਪ, ਧਰਮਾ, ਬੀਨਾ ਸਾਗਰ, ਵੀਰ ਦਵਿੰਦਰ ਵੀ ਨਾਲ ਹੁੰਦਾ ਸੀ, ਅਤੇ ਹਰਦੇਵ ਕਹਿੰਦਾ ਬਾਈ ਆਹ ਲੈਣ ਦਾ ਮੈਨੂੰ ਨਾ ਇਹਦਾ ਗੀਤ ਮੈਨੂੰ ਬਣਾ ਕੇ ਦਿਓ, ਮੈਂ ਬਣਾਉਣਾ। ਉਹ ਅਸੀਂ ਉੱਥੇ ਮੈਂ ਉਹਦੀ ਸਥਾਈ ਲਿਖ ਲਈ, ਤੂੰ ਮੇਰੀ ਤਾਂ ਹੋ ਸਕਦੀ ਨਹੀਂ ਹੈ, ਤੇਰੀ ਵੀ ਮਜਬੂਰੀ ਹੈ, ਮੈਂ ਤੇਰੇ ਬਿਨ ਜੀ ਸਕਦਾ ਨਹੀਂ, ਮੇਰਾ ਮਰਨਾ ਬਹੁਤ ਜ਼ਰੂਰੀ ਹੈ, ਜੇ ਛੱਡ ਕੇ ਤੁਰ ਗਈ ਬੇਦਰ ਦੇ ਤੇਰੀ ਯਾਦ 'ਚ ਮੈਂ ਫਣਾ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨਹੀਂ ਹਰ ਟੁਕੜੇ 'ਤੇ ਤੇਰੇ ਨਾਲ। ਅਸੀਂ ਇਸ ਨੂੰ ਗੂੰਜਦਾ ਅਖਾੜਾ ਅਸੀਂ ਇੱਕ ਟੇਪ ਰਿਕਾਰਡ ਕੀਤੀ ਸੀ ਸਾਂਝੀ ਮਿਕਸ, ਉਹਦੇ 'ਚ ਪਾਉਣ ਵਾਸਤੇ, ਫਿਰ ਅਸੀਂ ਉਸ 'ਚ ਨਹੀਂ ਪਾਇਆ, ਫਿਰ ਇਹਦੇ ਲਈ ਮੈਂ ਹਰਦੇਵ ਮਾਹੀਨੰਗਲ ਦੀ ਅਲੱਗ ਟੇਪ ਬਣਾਈ, ਉਸ ਟੇਪ ਦਾ ਜਿਹੜਾ ਟਾਈਟਲ ਗੀਤ ਜਿਹੜਾ ਕਿ ਹਰਦੇਵ ਤੋਂ ਵੀ ਬਹੁਤ ਵਧੀਆ ਹਿੱਟ ਹੋਇਆ, ਨਸੀਬੋ ਲਾਲ ਤੋਂ ਵੀ ਹਿੱਟ ਹੋਇਆ, ਫੈਜ ਅਲੀ ਫੈਜ ਨੇ ਕੁਆਲੀ ਵੀ ਗਾਈ ਹੈ, ਉਹ ਮਤਲਬ ਦੇਸ਼ ਵਿਦੇਸ਼ ਸਾਡੀ ਲਹਿੰਦੇ ਚੜ੍ਹਦੇ ਪੰਜਾਬ ਸਾਰੇ ਪਾਸੇ ਹਿੱਟ ਹੋ ਗਿਆ ਗੀਤ। ਅੱਛਾ, ਇਹ ਤਾਂ ਬਾਈ ਜੀ ਰੌਲਾ ਵੀ ਬੜਾ ਪੈ ਜਾਂਦਾ ਹੁੰਦਾ ਜਦੋਂ ਕੋਈ ਕਿਸੇ ਦਾ ਗੀਤ ਕੋਈ ਕਰਦੇ, ਉਹਨਾਂ ਤਾਂ ਵੀ ਪਰਮੇਸ਼ਨ ਦਾ ਰੌਲਾ ਵੀ ਪੈ ਜਾਂਦਾ, ਕੋਈ ਇੱਦਾਂ ਚੱਕਰ ਤਾਂ ਨਹੀਂ? ਨਹੀਂ, ਇੱਦਾਂ ਨਹੀਂ, ਇਹ ਜਦੋਂ ਇਹ ਟੇਪ ਆਈ ਹੈ ਨਾ ਜਿੰਨੇ ਟੁਕੜੇ, ਇਹ 'ਚ ਉਹਨਾਂ ਨੇ ਸਾਰੇ ਪੰਜਾਬ ਦੇ ਹਿੱਟ ਕਲਾਕਾਰਾਂ ਦੇ ਗੀਤ ਗਾਏ ਸੀ ਜੀ, ਜਿਵੇਂ ਸਾਡਾ ਗੀਤ ਹੋ ਗਿਆ, ਵਿਛਣ ਕਰ ਦੀ ਗੀਤ ਹੋ ਗਿਆ, ਨਸੀਬੋ ਲਾਲ ਨੇ ਸਾਰੇ ਗੀਤ ਚੱਕ ਕੇ ਕਰਾਏ ਸੀ, ਬਾਕੀ ਇਹ ਇਕੱਲਾ ਮੇਰਾ ਗੀਤ ਹੀ ਸੀ ਜੀ 'ਚ ਭਿੰਦਰਾ ਬੋਲ ਗਏ, ਬਾਕੀ ਸਾਰਾ ਤੂੰ ਦੋਸ਼ ਭਿੰਦਰ ਨੂੰ ਦੇ, ਮੇਰਾ ਨਾਮ ਬੋਲਿਆ, ਬਾਕੀ ਕਿਸੇ ਦੇ 'ਚ ਹੀ ਨਹੀਂ ਬੋਲਿਆ। ਉਹ ਪਹਿਲਾਂ ਤਾਂ ਲੋਕ ਕਹਿੰਦੇ ਸੀ ਵੀ ਕਿਤੇ ਅਸੀਂ ਕਿਸੇ ਪਾਕਿਸਤਾਨੀ ਗੀਤ ਚੱਕੇ ਹੈ ਜੀ, ਜੀ ਪਰ ਨਹੀਂ, ਇਹੀ ਕਹਿੰਦੇ ਸੀ, ਪਰ ਉਹ ਜਦੋਂ ਤੂੰ ਮਤਲਬ ਉਹ ਇਹਨਾਂ ਨੇ ਕੀ,
है ना, इदा करके है ना। ये चीज़ होंगी है भी रौला तो कापीराइट हूँ तो अजक मुंडे बहुत कुछ चक्की जाते हैं है ना, मतलब यह प्रॉब्लम आप हवावान रोक नहीं सकते, कैद नहीं होंदिया, ये फिजा च घूमते गूंजन वाले गीत ने। हाँ जी बिल्कुल। अच्छा जी, जदों गीत निकलता है तुहाडी कलम दे विचों निकले, अपन एक्सपैक्टेशन बड़ी होंदिया तुहाडे गीत लोग उस मुकाम तक पहुंचे भी जिस मुकाम तक जिहड़ा आ तुसीं सोचिया, कोई इदां दा गीत जिहड़ा सोचिया होवे कि यार इहने बड़ियां बुलंदियां छूनियां ने, बड़ा नाम करना आ, पर ओह उस मुकाम तक पहुंचिया ना होवे, है कोई इदां? हाँ नहीं, हैगे ने कुछ गीत। मैनूं इह लगदा वी इक मैं टेप कीती सी रणजीत मणि दी जी, सानू भी सी रणजीत मणि का बड़ा नाँ सी मेरी, मैं पहला जदों रणजीत मणि आया वो मेरी ही भाल सी, पर बेदल होने रिकॉर्ड किया, मैं वो टेप की कालजा के मुंडे उस गीत सी, जो रात को नींद ना आऊ उदो सू खत लिख दी, जो तेनों साड़ी याद सताऊ नहीं उदो सू खत लिख दी। तो मैं गोयल साहब ने कहा मैं मुंडा बहुत वधिया हटा, यदि एक टेप करके रख लो जी। साड़ी उदों की कमिटमेंट कुछ गीत बेदल साहब ना मैं करने, पर बेदल साहब नहीं पहुँचे तो उन्होंने विआह का कार्ड कर ली, मैं टेप की वो सजना प्यार जरूरी है जी। करला सजना जिंदगी दे विच प्यार जरूरी है, विच मोर्चे फौजी नू हथियार जरूरी है। हाँ वो टेप की सानू जो उम्मीद आस सी वो उस ते खरी नहीं उतर सकी, उहदे विच खालांगे उस टेप दे विचों दो गीत बहुत ज़्यादा हिट होए आ के, एक गीत मेरा पिछे जे मुंडे ने रिकॉर्ड कराया अपना की ना कहिंदे हुंदे उहनूं, मेरा दिमाग चो नाम निकल गया उहदा, कुदमी असी तां हैप्पी कहिंदे सी, रणजीत हैप्पी जी, मतलब उस गल की बड़ी कमाल की गल है उस टेप दे विच, उहदे च इक मेरा गीत सी मटियार चले जांदी है बार जी, ते गभरू इत्थे आ उहनूं चिट्ठी पाउंदी है जी, फिर उहदा जवाब दिंदा मुंडा, कहिंदा बड़ी देर बाद तेरा खत मिलिया, तू पुछिया साडा हाल कुड़े, हमदर्दी है जां है अड़िए कोई पहलां वाली चाल कुड़े, है ना बिल्कुल जी, छ मतलब पहला वाली चाल कुड़े, कदे अखी आके वेख लवी, जद वतनी फेरे पाने नी, साडा फिक्र करी ना हाण दीए, सानू आगे दर्द हंडाउणे नी। ये बहुत हिट होया उस टेप चो गीत। इस गीत नूं मेरे माणयोग वीर राज बराड़ स्वर्गी जिहड़े साडे विच नहीं, उन्होंने भी रिकॉर्ड कराया, वह भी हिट होया। इस टेप दे विच इक गीत होर सी, वह मतलब भी सज्जन जिहड़ा गरीब हुंदा अमीर घर की कुड़ी ना प्यार कर बहुत है, तो वह बर्थडे हों, मेरा जो थॉट से बर्थडे का सगा, तो सारे मतलब असं तोहफे ताफे लैके आते हैं, वो गरीब है बेचारा है ना, तो उसकी जिंदगी रही तो तेन सोने च बढ़ा दूँ, हले यार तेरा बेरोजगार सोनी, उन्होंने हूँ दे नवे जंग स्टार मतलब उदों भी हैप्पी मुंडा असी उन्होंने हैप्पी कहें, रणजीत मणि का चेला सी, वो इस गीत का कोर्स गाँव रहा मगर। अच्छा जी, प्रीत हरपाल सानू फिक्र करी ना हाँ अपना दूजा जिंदगी रही तो तेन सोने चमड़ा दूँ यार तेरा वीर, उसने दोबारा लिख के गीत रिकॉर्ड कराता जी, तो उन्होंने किसी को सुनाया तो वह कहता यार गीत भिंदर डब वाली दा, वो फिर उन्हें बड़ी समस्या चाह गया, उन्हें खेर पंगा ले लिया, मैं तो हालांकि उन्होंने पता सी भी चल गया तो ठीक आ, फिर उन्हें जशनदीप जाऊँगा सी उदों, जशनदीप नूं फोन किया, फिर मैनू फोन किया, मिठियां मारी गया भाजी मैं आऊँगा जी ऐ करूँगा, अज तक वो आया नहीं है। अच्छा जी, है ना, गीत उन्हें लिख के सताई सारी मेरी चक्की, गीत लिख के दोबारा उन्हें गीत रिकॉर्ड, गीत चलिया भी जो शूट हो गया सी, गीत टी सीरी चले गया सी, मिनटा करता सी भाजी तुसी कोई एक्शन ना लियो कुछ ना करो, पर ये जिहड़े कलाकार हुंदे आ मतलब ठीक है वधिया हुंदे वसदे रहन, पर बहुते वधिया नहीं हुंदे जी। मैनूं बड़ा उहदे प्रीत हरवाल ते मैनूं बड़ा दुख है इस गल दा भी, पहला तो मेरा गीत वह गीत है जिहड़े गीत नूं तीन साल जिहड़े गीत रणजीत मणि दे मगर कोर्स गाउंदा रहा, फिर उन्होंने पता नहीं भी भिंदर डब वाली का गीत है, पर पता तो होना ही है भाई, पता सी बस आप लिख लिया दोबारा थॉट क्यों मतलब आदत है कलाकार, पर बंदा मुड़ के मेरे घर तक मैं मिलन भी नहीं आया अज तक रिकॉर्ड है। अच्छा भाई जी, तुम्हें दसा तो गीत दोबारा भी रिकॉर्ड हुए हैं? हाँ जी बहुत हुए, अजक जो आप गीत देख लीए तो बड़ी छोटी उम्र होंगी, थोड़ा लगता जो गीत से उस टाइम के तौर वेले दौर के गीत भाई जी सच्चाई से आधारित होंगे, बिल्कुल कालजा के मुंडिया की गल कर लीए, इश्क मुहब्बत की गल कर लीए, इसलिए उन्होंने उम्र लंबी उम्र लंबी सी, हुण दे गीतां चो भाई जी प्यार मुहब्बत रिश्ते मनफी हो गए खत्म हो चुके हैं, हुण गीत रह गए अपने ब्रांडेड कपड़िया जी, ब्रांडेड गड्डिया ते जी, बेजान चीज़ा ते गीत लिखे जाते हैं तो गाए जाते हैं, जेड़े बोल नहीं सकते, पर जेड़े असी गीत लिखते से असी रिश्तियां ते लिखते सी, यारी दोस्ती ते प्यार मुहब्बत ते रिश्तेदारियां ते वह गीत बोलते सी, जज्बात बोलती सी। मैनू याद आ भी एक गीत सी मेरा बहुत ही वधिया, वह शायद जसविंदर ने गाया, हाँ जसविंदर ने गाया सी, लिखा मैं
ਧਰਮਪ੍ਰੀਤ ਵਾਸਤੇ ਸੀ। ਜੇ ਜੇ ਮੁੜ ਕੇ ਨਹੀਂ ਆਉਣਾ ਸਾਡੀ ਜ਼ਿੰਦਗੀ 'ਚ ਤੂੰ ਤੇਰੀ ਯਾਦ ਨੂੰ ਹਟਾ ਲਾ, ਉਹ ਵੀ ਆਇਆ ਉਸ ਟੇਪ ਦੇ। ਅਖਾੜਾ ਸੀ ਜਸਿੰਦਰ ਦਾ, ਬਹੁਤ ਹਿੱਟ ਗੀਤ ਉਹ ਇਸ਼ਕ ਮੁਹੱਬਤ ਯਾਰੀ ਰੱਬ ਦੇ ਨਾਂ ਵਰਗੇ ਜੀ। ਇੱਕ ਗੀਤ ਸੀ ਉਹ ਤੇਰੀ ਘਰੇ ਕਨੇਡਾ ਡੂੰਘਾ ਵਾਲਾ ਹਲਵੇ ਜੀ, ਲੰਮਿਆਂ ਰੂਟਾਂ 'ਤੇ ਲੈ ਜਾਣ ਵਾਲੇ ਡਰਾਈਵਰਾਂ, ਉਹ ਗੀਤ ਤੁਹਾਨੂੰ ਸਾਰੇ ਸੁਣ ਕੇ ਲੱਗਣਗੇ ਵੀ ਤੁਹਾਡੇ ਆਪਣੇ ਗੀਤ ਹੈ। ਜਿਹੜੇ ਹੁਣ ਦੇ ਗੀਤ ਹੈ ਉਹ ਇਹ ਲੱਗਦੇ ਵੀ ਇਹ ਪਾਰਟੀਕੁਲਰਲੀ ਇਕੱਲੇ ਜੱਸ ਦਾ ਗੀਤ ਹੀ ਆ, ਜਿਹੜਾ ਐਂ ਮੈਂ ਕਰਦਾ ਹੈ ਨਾ ਆਪਦੇ ਵਾਸਤੇ ਲਿਖਿਆ ਨੇ ਲੋਕ। ਅਸੀਂ ਗੀਤ ਲਿਖਦੇ ਸੀ ਲੋਕਾਂ ਵਾਸਤੇ, ਹਰ ਇੱਕ ਦਾ ਗੀਤ ਸੀਗਾ। ਹੁਣ ਹਰ ਇੱਕ ਦਾ ਨਹੀਂ, ਹੁਣ ਹੈ ਤਾਂ ਜਿਹਦੇ ਜੰਗ ਸਟਾਰ ਮੁੰਡੇ ਨੇ ਵਿਹਲੇ ਨੇ, ਜਾਂ ਜਿਹਨਾਂ ਨੇ ਮੁੱਛਾਂ ਨੇ ਵੱਟ ਦੇਣੇ ਨੇ, ਜਾਂ ਹਥਿਆਰਾਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਹੈ ਨਾ, ਡਰੱਗ ਨੂੰ ਅਸੀਂ ਪ੍ਰਮੋਟ ਕਰਦੇ ਹਾਂ, ਅਤੇ ਇਹ ਮਾੜੀ ਗੱਲ ਨਹੀਂ ਕਰਨੀ ਚਾਹੀਦੀ ਸਾਨੂੰ ਹੈ ਨਾ। ਹਥਿਆਰਾਂ ਦੇ ਗੀਤ ਅਸੀਂ ਵੀ ਲਿਖਿਆ, ਮੇਰਾ ਬਹੁਤ ਹਿੱਟ ਹੋਇਆ ਸੀ ਗੀਤ, ਗੱਡੀ 'ਚ ਦਨਾਲੀ ਰੱਖਾਂ 12 ਬੋਰ ਦੀ, ਡੱਬ 'ਚ ਬੰਦੂਕ ਦਾ ਮੈਂ ਬੱਚਾ ਰੱਖਦਾ। ਉਹ ਬੰਦਾ ਆਪਦੀ ਦਿਖਾ ਰਿਹਾ ਸੀ ਵੀ ਮੈਂ ਜ਼ੋਰਤ ਵਾਲਾ ਬੰਦਾ, ਵੀ ਤੂੰ ਡਰਨਾ ਇਸ ਗੱਲ ਨਹੀਂ, ਪਰ ਉਹ ਅਸੀਂ ਕਿਸੇ ਦੇ ਮਾਰਨ ਵਾਸਤੇ ਨਹੀਂ ਸੀ ਲਿਖਦੇ ਜੀ। ਜੀ ਤੁਸੀਂ ਯਾਦ ਗੀਤ ਦੀ ਗੱਲ ਕਰੀਏ, ਜਸਵਿੰਦਰ ਬਰਾੜ ਹੋਣਾ ਨੇ ਜਿਹੜਾ ਗਾਇਆ, ਆਪਾਂ ਆਫ ਰਿਕਾਰਡ ਗੱਲ ਕਰ ਰਹੀ, ਤੁਸੀਂ ਕਿਹਾ ਸੀ ਕੈਨੇਡਾ ਦੇ ਵਿੱਚ ਸ਼ੋਅ 'ਤੇ 4 ਵਾਰ ਗੀਤ। ਹਾਂ, ਹਰ ਸ਼ੋਅ 'ਤੇ 3-4 ਵਾਰ ਗੀਤ ਲੱਗਦਾ, ਉਹ 2000 ਰੱਖੇ ਅਗਲੇ ਨੇ, ਕਹਿੰਦੇ ਉਹ ਇਹ ਦੁਬਾਰਾ ਲਾਓ ਜੀ, ਗੀਤ ਦੁਬਾਰਾ ਚਾਹੀਦਾ, ਰਿਪੀਟ ਸੁਣਿਆ ਜਾਂਦਾ ਗੀਤ ਜਸਵਿੰਦਰ। ਜਸਵਿੰਦਰ ਬਹੁਤ ਜ਼ਿਆਦਾ ਉਹ ਡਿਮਾਂਡ ਸੀ ਉਦੋਂ ਹਿੱਟ, ਸਾਡਾ ਬਹੁਤ ਵੱਡਾ ਗਰੁੱਪ, ਮੈਂ ਵੀ ਨਾਲ ਸੀਗਾ ਉਹ 'ਚ, ਮਨਮੋਹਨ ਵਾਰਸੋਣੀ ਸੀ, ਕੁਲਵਿੰਦਰ ਢਿੱਲੋਂ ਸੀ, ਗੁਰਪ੍ਰੀਤ ਘੁੱਗੀ, ਦੇਵੀ ਮਖਸੂਸਪੁਰੀ, ਜਸਵਿੰਦਰ ਬਰਾੜ, ਇਹ ਸਾਰੇ ਗਰੁੱਪ ਸੀ, ਪਰ ਨੰਬਰ 1 'ਤੇ ਸੀ ਸਾਡਾ ਕੰਮ। ਅੱਛਾ ਬਾਈ ਜੀ, ਜਦੋਂ ਆਪਣੀ ਕਲਮ ਦੇ ਵਿੱਚੋਂ ਨਿਕਲੇ ਗੀਤ ਨੂੰ ਸਰੋਤਿਆਂ ਦੀ ਝੋਲੀ ਦੇ ਵਿੱਚ ਪਾਉਂਦੇ ਹੋ, ਸਰੋਤਿਆਂ ਦੁਆਰਾ ਇੰਨਾ ਬੇਇੰਤਿਹਾ ਪਿਆਰ ਦਿੱਤਾ ਜਾਂਦਾ, ਫਿਰ ਕਿੱਦਾਂ ਦਾ ਲੱਗਦਾ? ਨਹੀਂ, ਵਧੀਆ ਲੱਗਦਾ ਬਹੁਤ, ਤੁਹਾਡੀ ਕਿਸੇ ਚੀਜ਼ ਨੂੰ ਲੋਕ ਐਪਰੀਸ਼ੀਏਟ ਸਲਾਉਣ, ਤੁਹਾਨੂੰ ਪਿਆਰ ਕਰਨ, ਤੁਹਾਨੂੰ ਬੁਲਾਉਣ, ਅਤੇ ਇੱਦੂ ਵੱਡੀ ਮਾਣ ਵਾਲੀ ਕੀ ਗੱਲ ਹੋ ਸਕਦੀ ਹੈ। ਮੈਂ ਤਾਂ ਕਹਿੰਦਾ ਮੈਨੂੰ ਮੇਰੇ ਸੇ ਤਾਂ ਬਹੁਤ, ਜਿਵੇਂ ਕਹਿੰਦੇ ਪੰਡਾਂ ਦੀ ਪੰਡਾ ਮਾਣ ਆਇਆ, ਜਿਹੜੇ ਮੇਰੇ ਸਾਰੇ ਗੀਤ ਹੀ ਲੋਕਾਂ ਨੇ ਪਸੰਦ ਕੀਤੇ ਆ, ਸਾਰੇ ਗੀਤ ਹਿੱਟ ਹੋਏ। ਤੁਹਾਡੇ ਕੋਲ ਇੰਨੇ ਕਲਾਕਾਰ ਹੋ ਨਿਕਲੇ ਆ, ਤੁਸੀਂ ਹੁਣ ਦੱਸਿਆ ਕਿ ਕਲਾਕਾਰ ਜ਼ਿਆਦਾ ਵਧੀਆ ਨਹੀਂ ਹੁੰਦੇ, ਆਪਣੇ ਦੇ ਹੇਠੋਂ ਨਿਕਲੇ, ਆਪਣੀ ਉਸਤਾਦੀ ਦੇ ਹੇਠੋਂ ਨਿਕਲੇ, ਆਪਣੇ ਜਿਹੜਾ ਤੁਹਾਡੀ ਪੇਸ਼ਕਾਰੀ ਦੇ ਹੇਠੋਂ ਨਿਕਲੇ ਕਲਾਕਾਰ ਆ, ਸਭ ਤੋਂ ਚੰਗਾ ਇਨਸਾਨ ਕੌਣ, ਕਿਸ ਨੂੰ ਮੰਨਦੇ ਆ? ਨਹੀਂ, ਮੇਰੀ ਟੀਮ 'ਚ ਸਾਰੇ ਵਧੀਆ ਸੀ ਜੀ, ਬਹੁਤ ਵਧੀਆ ਸੀ, ਜਿੰਨੇ ਮੇਰੇ ਮਤਲਬ ਇੱਥੋਂ ਤੱਕ ਵੀ ਹੈ, ਜੇ ਮੈਂ ਪੁਰਾਣੇ ਬਹੁਤ ਕਲਾਕਾਰਾਂ ਨਾਲ ਕੰਮ ਕੀਤਾ, ਮੈਂ ਮਤਲਬ ਵੀ ਜਨਾਬ ਮੁਹੰਮਦ ਸਦੀਕ ਸਾਹਿਬ ਨੂੰ ਵੀ ਰਿਕਾਰਡ ਕੀਤਾ, ਜਨਾਬ ਕੁਲਦੀਪ ਮਾਨਕ ਸਾਹਿਬ ਨੂੰ ਵੀ ਰਿਕਾਰਡ ਕੀਤਾ, ਦਿਦਾਰ ਸੰਧੂ ਸਾਹਿਬ ਨੂੰ ਵੀ ਰਿਕਾਰਡ ਕੀਤਾ, ਕਰਤਾਰ ਰਮਲੇ ਸਾਹਿਬ ਨੂੰ ਵੀ ਰਿਕਾਰਡ ਕੀਤਾ, ਅਤੇ ਜਗਮੋਹਨ ਕੌਰ ਨੂੰ ਵੀ ਮੈਂ ਰਿਕਾਰਡ ਕੀਤਾ। ਵੀ ਪਤਾ ਨਹੀਂ ਰਵੱਈਆ, ਮਤਲਬ ਮੈਂ ਤਾਂ ਜਿਹੜੀ ਆਪਣੀ ਚੱਲੀ ਸੀ ਨਾ ਵੀ ਬਹੁਤੇ ਚੰਗੇ ਨਾ ਹੋਣ ਵਾਲੀ ਗੱਲ, ਵੀ ਜਿੱਦਾਂ ਮੇਰੇ ਨਾਲ ਚੀਟ ਕੀਤੀ ਬੰਦੇ ਨੇ ਹੈ ਨਾ, ਉੱਥੇ ਮੈਂ ਕਹਿੰਦਾ ਵੀ ਬਹੁਤੇ ਚੰਗੇ ਨਹੀਂ ਹੁੰਦੇ। ਇਹ ਜ਼ਰੂਰੀ ਨਹੀਂ ਵੀ ਹਰ ਬੰਦਾ ਹਰ ਵਾਸਤੇ ਨਹੀਂ ਚੰਗਾ ਹੁੰਦਾ ਜੀ, ਹੋ ਸਕਦਾ ਤੁਸੀਂ ਮੇਰੇ ਲਈ ਵਧੀਆ ਹੋ ਤਾਂ ਉਹ ਕਿਸੇ ਹੋਰ ਭਰਾ ਲਈ ਵਧੀਆ ਨਾ ਹੋ, ਜਾਂ ਮੈਂ ਕਿਸੇ ਲਈ ਹੋਰ ਵਧੀਆ ਨਾ ਹੋਵਾਂ ਆਪਦੇ ਲਈ। ਮੇਰੀ ਟੀਮ ਦੇ ਵਿੱਚ ਸਾਰੇ ਮੁੰਡੇ ਵਧੀਆ ਸੀ, ਸਾਰੀਆਂ ਕੁੜੀਆਂ ਵਧੀਆ ਸੀ, ਜਸਵਿੰਦਰ, ਹਰਮਨਦੀਪ, ਕੁੜੀ ਪੰਮੀ, ਸਾਰੇ ਵਧੀਆ ਸੀ ਸਾਰੇ ਸਾਡੇ ਟੀਮ। ਬਾਈ ਜੱਸ, ਗੱਲ ਇਹ ਹੈ ਵੀ ਸਾਡੀ ਟੀਮ 'ਚ ਕਦੇ ਕੋਈ ਅਸ਼ਲੀਲ ਗੱਲ ਨਹੀਂ ਚੱਲੀ ਸੀ, ਬੱਚੇ ਮੇਰਾ ਆਪਦੇ ਮਾਂ ਪਿਓ ਜਿੰਨਾ ਡਰ ਮੰਨਦੇ ਸੀ, ਚਾਹੇ ਕੁੜੀ ਆ ਚਾਹੇ ਮੁੰਡਾ, ਸਾਰੇ ਚੇਫ ਮੰਨਦੇ, ਬਾਈ ਆ ਗਿਆ ਸਾਇਲੈਂਟ ਹੋ ਜਾਣਾ, ਕੋਈ ਗਾਲ ਵੀ ਨਹੀਂ ਦਿੰਦਾ ਸਾਡੇ, ਅਸੀਂ ਮੈਂ ਗਾਲ ਹੀ ਨਹੀਂ ਸੁਣੀ 15 ਸਾਲ ਵੀ ਕੋਈ ਗਾਲ ਦਿੰਦਾ ਹੈ ਬੰਦਾ, ਹੁਣ ਤਾਂ ਲੋਕ ਵੀ ਗਾਲਾਂ ਦੇਈ ਜਾਂਦੇ, ਮੁੰਡੇ ਇਕੱਠੇ ਰਹਿੰਦੇ, ਸਾਡੇ ਗਰੁੱਪ 'ਚ ਨਹੀਂ ਸੀ ਸਾਡਾ, ਮੇਰਾ ਇੱਕ ਪਰਿਵਾਰਕ ਜਾਂ ਪਰਿਵਾਰਕ ਮਾਹੌਲ ਸੀ, ਬਹੁਤ ਵਧੀਆ ਮਾਹੌਲ ਸੀ। ਅੱਛਾ ਬਾਈ ਜੀ, ਜਿਵੇਂ ਅੱਜ ਕੱਲ੍ਹ ਗਾਣਿਆਂ 'ਤੇ ਕਿੰਤੂ ਉਪਰੰਤ ਉੱਠਦਾ ਕੋਈ ਇੱਦਾਂ ਦਾ ਗੀਤ ਸੀ, ਕਿਉਂਕਿ ਸ਼ਰਾਬਾਂ ਵਾਲੇ ਗੀਤ ਵੀ ਉਸ ਟਾਈਮ ਦੇ ਵਿੱਚ ਆਏ ਆ ਤੁਹਾਡੇ, ਹੈ ਨਾ ਜੀ, ਸਾਡੇ ਕੋਈ ਕਿਸੇ ਨੇ ਕਿੰਤੂ ਉਪਰੰਤ ਉੱਠਿਆ, ਸਾਡੇ ਥੋੜ੍ਹਾ ਜਿਹਾ ਧਰਮਪ੍ਰੀਤ ਦਾ ਇੱਕ ਗੀਤ ਸੀਗਾ ਮੇਰੇ, ਸਾਡੀ ਪਹਿਲੀ ਟੇਪ 'ਚ, ਇੱਕ ਤਿਰਮਾਲ ਜ਼ਿਆਦਾ ਰਾਤੀ ਰੱਖੇ ਤੋਂ ਬਣਾ ਨੇ ਨੀਂਦ ਆਉਂਦੀ, ਉਹਦੇ ਬਾਰੇ ਮਾੜੀ ਮੋਟੀ ਜਿਹੀ ਟਿੱਪਣੀ ਇੱਕ ਪੇਪਰ 'ਚ ਕਦੇ ਬੰਦੇ ਨੇ ਲਾਈ ਸੀ। ਬੇਸਿਕਲੀ ਇਹੋ ਜਿਹਾ ਅਸੀਂ ਕੋਈ ਗੀਤ ਰਿਕਾਰਡ ਕਰਦੇ ਨਹੀਂ ਸੀ ਜੀ, ਮਤਲਬ ਮੇਰੇ ਜੇ ਮੈਂ ਦਾਰੂ ਵਾਲੇ ਗੀਤ ਬਹੁਤ ਰਿਕਾਰਡ ਕੀਤੇ ਆ, ਮੈਂ ਲਿਖੇ ਵੀ ਬਹੁਤ ਆ, ਮਹਿਫਲਾਂ 'ਚ ਬਹਿ ਕੇ ਆਉਂਦਾ ਪੀਣ ਦਾ ਨਜ਼ਾਰਾ, ਬਿਲਕੁਲ ਹੈ ਨਾ ਜੀ। ਹੁਣ ਮੇਰਾ ਇੱਕ ਦਵਿੰਦਰ ਦਾ ਗੀਤ ਸੀਗਾ, ਦਾਰੂ 'ਤੇ ਸੀ ਉਹ, ਠੇਕਿਆਂ 'ਤੇ ਪਈ ਜਿਹੜੀ ਬੋਤਲਾਂ 'ਚ ਬੰਦ, ਹਾਂ ਉਹ ਵੀ ਵਧੀਆ ਲੋਕਾਂ ਨੇ ਬਹੁਤ ਬਹੁਤ ਪਸੰਦ ਕੀਤਾ। ਇੱਕ ਮੈਂ ਹੋਰ ਗੀਤ ਦਾ ਜ਼ਿਕਰ ਕਰਦਾ ਵੀ ਉਹ ਮੁਟਿਆਰ ਵਿਆਹੀ ਆ, ਉਹ ਵੇਟ ਕਰਦੀ, ਉਹ ਘਰੇ ਵਾਲਾ ਨਹੀਂ ਆਉਂਦਾ ਨਾ, ਉਹ ਕਹਿੰਦੀ ਜੇ ਦਾਰੂ ਪੀ ਅੱਧੀ ਰਾਤੀ ਦਾਰੂ ਪੀ ਕੇ ਅੱਧੀ ਰਾਤੀ ਘਰੇ ਆਉਣਾ ਸੀ, ਫਿਰ ਮਕਲਾਵਾ ਸਾਡਾ ਕਾਸ ਤੋਂ ਲਿਆਉਣਾ ਸੀ, ਹੈ ਨਾ, ਉਹ ਗੀਤ ਆ, ਉਹ ਛੱਡੀਆਂ ਨਾ ਜਾਂਦੀਆਂ ਨਹੀਂ ਦਾਰੂ ਅਤੇ ਯਾਰੀਆਂ, ਬਿਲਕੁਲ ਜੀ ਹੈਗਾ ਜੀ ਉਹ ਜ਼ਿਕਰ ਹੈ। ਜੇ ਮੈਂ ਲਿਖ ਰਿਹਾ ਹਾਂ ਵੀ ਮਹਿਫਲਾਂ 'ਚ ਬਹਿ ਕੇ ਆਉਂਦਾ ਪੀਣ ਦਾ ਨਜ਼ਾਰਾ, ਉਹ ਤੜਕੇ ਉੱਠ ਕੇ ਤੂੰ ਸੌ ਪਾਵੇਂ ਪੀ ਕੇ ਰੋਜ਼ ਰਾਤ ਨੂੰ ਆਵੇਂ ਰੋਟੀ ਦੀ ਬੁਰਕੀ ਨਾ ਖਾਵੇਂ ਕੋਈ ਕਰੇਗਾ ਬੇਕਾਰਾ, ਉਹ ਕਹਿੰਦਾ ਮਹਿਫਲਾਂ 'ਚ ਬਹਿ ਕੇ ਆਉਂਦਾ ਪੀਣ ਦਾ ਨਜ਼ਾਰਾ, ਹੈ ਨਾ, ਕਹਿੰਦਾ ਸੀ ਗਿਆ ਖੇਤ ਮੋਟਰ 'ਤੇ ਨਾਰੇ ਬੈਠੇ ਯਾਰ ਜੁੰਡੀ ਦੇ ਸਾਰੇ, ਬਸ ਤਿੰਨ ਤਿੰਨ ਹੀ ਪੈਗ ਮਾਰੇ ਕਾਹਤੋਂ ਢਾਈ ਬੈਠੀ ਢੇਰੀਆਂ, ਕਹਿੰਦੀ ਦਾਰੂ ਅਤੇ ਮੋਟਰ ਦੋਵੇਂ ਸੌਕਣਾ ਨੇ ਮੇਰੀਆਂ। ਜੇ ਮੈਂ ਉਹ ਇੱਕ ਪਾਸੇ ਚੰਗਾ ਕਹਿ ਰਿਹਾ ਤਾਂ ਕੁੜੀ ਮਾੜਾ ਵੀ ਕਹਿ ਰਹੀ, ਮਾੜਾ ਵੀ ਕਹਿ ਰਹੀ, ਇਹ ਨਹੀਂ ਹੈ ਵੀ ਅਸੀਂ ਉਸ ਨੂੰ ਸਲਾਹ ਹੀ ਦੇਈਏ ਤਾਂ ਸਲਾਹ ਹੀ ਤੁਰੇ ਜਾਈਏ, ਹਰ ਗੀਤ 'ਚ ਕੋਈ ਨਾ ਕੋਈ ਮੈਸੇਜ ਆ। ਬਿਲਕੁਲ ਜੀ। ਅੱਛਾ ਬਾਈ ਜੀ, ਤੁਹਾਡਾ ਜਿਹੜੀ ਟੀਮ ਤੁਸੀਂ ਮਤਲਬ ਇਹ ਟੀਮ ਵਰਕ ਦੇ ਵਿੱਚ 90 ਤੋਂ 2000
ਕੀਤਾ 2013 ਤੱਕ 13 ਤੱਕ ਨਹੀਂ ਮੈਂ ਉਸ ਟੀਮ ਦੀ ਗੱਲ ਕਰਦਾ ਜਿਹਦੇ ਵਿੱਚ ਇਹ ਪੂਰਾ ਗਰੁੱਪ ਜੁੜਿਆ ਸੀ 2001 ਤੋਂ ਬਾਅਦ ਮੈਨੂੰ ਲੱਗਦਾ ਜਾਂ ਤਾਂ ਉਹਨਾਂ ਦੇ ਕੰਟਰੈਕਟ ਖਤਮ ਹੋਏ ਜਦੋਂ ਇਹ ਟੀਮ ਜਿਹੜੀ ਮੇਰੀ ਪਹਿਲੀ ਟੀਮ ਸੀ ਦੇਖੋ ਜੀ ਮੈਂ ਕੀਤਾ 3 ਪਾਰੀਆਂ ਜਿੱਦਾਂ ਕਿ ਪਹਿਲਾਂ ਮੈਂ ਤੁਹਾਨੂੰ ਦੱਸ ਕੇ ਟਾਈਮ ਵੀ ਮੈਂ ਦਿਲਸ਼ਾਦ ਅਖਤਰ ਮਾਨਕ ਸਾਹਿਬ ਦਦਾਰ ਸਾਹਿਬ ਸਦੀਕ ਸਾਹਿਬ ਰੌਲਾ ਇਹ ਰਿਕਾਰਡ ਕੀਤੇ ਪਹਿਲੇ ਸਾਰੇ ਫਿਰ ਮੇਰੀ ਜਿਹੜੀ ਪ੍ਰੈਕਟਿਸ ਸ਼ੁਰੂ ਹੋਈ ਉਹ ਪਰਮਿੰਦਰ ਸੰਧੂ ਦੀ ਪਹਿਲੀ ਟੇਪ ਮੈਂ ਇੰਟਰੋਡਿਊਸ ਉਹਨਾਂ ਨੂੰ ਕੀਤਾ ਰੰਗਪੁਰ ਰੰਗ ਲਾਉਣ ਵਾਲੀ ਇਹਦੇ ਵਿੱਚ ਜੀ ਸੋਲੋ ਜੀ 90 'ਚ ਅਸੀਂ ਗੋਇਲ ਕੰਪਨੀ ਅੱਛਾ ਜਿਹੜੇ ਸੰਦੀਲਾ ਸਾਹਿਬ ਹੋਰਾਂ ਨੂੰ ਉਹ ਉਸ ਤੋਂ ਪਹਿਲਾਂ ਹਿੱਟ ਸੀ ਜਾਂ ਤੁਹਾਡੇ ਗੀਤਾਂ ਦੇ ਨਾਲ ਉਹਨਾਂ ਦੀ ਸੰਦੀਲਾ ਸਾਹਿਬ ਪਹਿਲਾਂ ਹਿੱਟ ਸੀ ਜੀ ਸੰਦੀਲਾ ਸਾਹਿਬ ਪਹਿਲਾਂ ਇਹ ਜੇ ਗੀਤਕਾਰ ਹਿੱਟ ਸੀ ਜੀ ਉਹਨਾਂ ਦੇ ਬਹੁਤ ਹਿੱਟ ਗੀਤ ਹੋਏ ਆ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਾਹਿਬ ਦੀ ਸ਼ਾਹਾਂ ਦਾ ਕਰਜ਼ ਬੁਰਾ ਜੀ ਅਤੇ ਆਪਣਾ ਸੁਰਿੰਦਰ ਸ਼ਿੰਦੇ ਨੇ ਵੀ ਗੀਤ ਗਾਏ ਨੇ ਬਹੁਤ ਗੀਤ ਉਹ ਪਹਿਲਾਂ ਇਹ ਜੇ ਗੀਤਕਾਰ ਹਿੱਟ ਹੋਇਆ ਫਿਰ ਉਹ ਪਰਮਿੰਦਰ ਸੰਧੂ ਹੋਰਾਂ ਨਾਲ ਸੈੱਟ ਬਣ ਗਿਆ ਉਹ 8 ਸਾਲ ਉਹ ਜੋੜੀ ਹਿੱਟ ਰਹੀ ਹੈ ਪਰਮਿੰਦਰ ਸੰਧੂ ਨੂੰ ਮੈਂ ਉਦੋਂ ਰਿਕਾਰਡ ਕੀਤਾ ਜਦੋਂ ਸੰਦੀਲਾ ਸਾਹਿਬ ਅਤੇ ਪਰਮਿੰਦਰ ਦੀ ਜੋੜੀ ਟੁੱਟ ਗਈ ਸੀ ਸੰਦੀਲਾ ਸਾਹਿਬ ਕੈਨੇਡਾ ਰਹਿ ਗਏ ਸੀਗੇ ਅਤੇ ਪਰਮਿੰਦਰ ਇੱਥੇ ਸੀ ਫਿਰ ਹਾਲਾਂਕਿ ਸਾਡੀ ਗੋਇਲ ਕੰਪਨੀ ਦੀ ਜਿਹੜੀ ਪਹਿਲੀ ਟੇਪ ਸੀ ਉਹ ਵੀ ਸੰਦੀਲਾ ਸਾਹਿਬ ਦੀ ਸੀ ਜੀ ਛੱਡਣਾ ਸ਼ਹਿਰ ਲੁਧਿਆਣਾ ਜਨਾਬ ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ 'ਚ ਅਸੀਂ 90 'ਚ ਰਿਕਾਰਡ ਕੀਤੀ ਹੈ ਫਿਰ 91 ਸ਼ਾਇਦ ਪਤਾ ਨਹੀਂ ਫਿਰ ਮੈਂ ਜਸਵਿੰਦਰ ਵੀ ਪਰਮਿੰਦਰ ਵੀ ਰਿਕਾਰਡ ਕੀਤੀ ਜੀ ਇਸ ਮੈਂ ਉਸ ਦੌਰ ਦੀ ਗੱਲ ਕਰਦਾ ਜਦੋਂ ਹਰਦੇਵ ਮਾਹੀ ਨੰਗਲ ਸਾਹਿਬ ਤੁਹਾਡੇ ਨਾਲ ਸੀ ਬਾਈ ਧਰਮਪ੍ਰੀਤ ਤੁਹਾਡੇ ਨਾਲ ਸੀ ਉਹ ਮਤਲਬ 2000 ਤੱਕ ਰਿਹਾ ਇਹ ਤੁਹਾਡਾ ਸਾਥ ਹੈ ਨਾ ਸਾਰੇ ਪੂਰੀ ਟੀਮ ਦਾ ਸਾਥ ਫਿਰ ਬਾਈ ਜੀ ਜਦੋਂ ਇਹ ਸਾਥ ਟੁੱਟਦਾ ਆ ਤਾਂ ਫਿਰ ਉਦੋਂ ਤੁਸੀਂ ਭਾਲ ਦੇ ਵਿੱਚ ਸੀ ਕਿਸੇ ਹੋਰ ਕਲਾਕਾਰਾਂ ਦੀ ਭਾਲ ਦੇ ਵਿੱਚ ਜਾਂ ਕਿਉਂਕਿ ਉਸ ਟਾਈਮ ਤੁਹਾਡੇ ਕੋਲ ਆਏ ਭਾਵੇਂ ਉਹ ਇੱਕ ਗੁੰਮਨਾਮੀ ਦੇ ਹਨੇਰੇ ਦੇ ਵਿੱਚੋਂ ਸੀ ਸਾਰੇ ਕਲਾਕਾਰ ਪਰ ਜਦੋਂ ਤੁਹਾਡੇ ਤੋਂ ਜਾਂਦੇ ਆ ਇੱਕ ਹਿੱਟ ਹੋ ਕੇ ਜਾਂਦੇ ਹਰ ਕਲਾਕਾਰ ਹਰਦੇਵ ਮਾਹੀ ਨੰਗਲ ਸਾਹਿਬ ਦੀ ਗੱਲ ਜਦੋਂ ਬਾਈ ਧਰਮਪ੍ਰੀਤ ਮਾਹੀ ਨੰਗਲ 95 'ਚ ਮੈਂ ਰਿਕਾਰਡ ਕੀਤਾ ਅਸ਼ ਕੁੜੀ ਗਰੀਬਾਂ ਦੀ ਸੁਪਰ ਡੁਪਰ ਹਿੱਟ ਹੋ ਗਿਆ ਬਿਲਕੁਲ ਅਸੀਂ ਕੰਮ ਲਾਸਟ ਟੇਪ ਤਾਂ ਅਸੀਂ ਮੇਰੇ ਖਿਲਾਫ 2-3 ਤੱਕ ਹੀ ਕਰਦੇ ਰਹੇ ਕੰਮ ਕੀਤਾ ਅਸੀਂ ਹਰਦੇਵ ਦੇ ਜਿੰਨੇ ਸਾਡੇ ਮੇਰੇ ਨਾਲ 4-5 ਟੇਪਾਂ ਦਾ ਕਮਿਟਮੈਂਟ ਸੀ ਕਿ ਮੇਰੀਆਂ ਪੂਰੀਆਂ ਕਰ ਗਿਆ ਸੀ ਉਹਨੇ ਪ੍ਰੀਆ 'ਚ ਵੀ ਕੰਮ ਕੀਤਾ ਮੇਰੇ ਨਾਲ ਬਾਅਦ 'ਚ ਵੀ ਕੰਮ ਕੀਤਾ ਫਿਰ ਧਰਮਾ ਆ ਗਿਆ ਧਰਮੇ 97 'ਚ ਰਿਲੀਜ਼ ਕੀਤਾ ਧਰਮਾ ਵੀ 2001 ਤੱਕ ਉਦੋਂ 3-3 ਸਾਲ ਦੇ ਐਗਰੀਮੈਂਟ ਹੁੰਦੇ ਸੀ 4-4 ਕੈਸਟਾਂ ਹੀ ਹੁੰਦੀਆਂ ਸੀ 4-5 ਬੈਂਕ ਕੈਸਟਾਂ ਹੁੰਦੀਆਂ ਸੀ ਉਹ ਪੂਰੇ ਹੋ ਗਏ ਇਹ ਬਈ ਜਸ ਮੇਰੇ ਨਾਲ ਇੱਕ ਟ੍ਰੈਜਡੀ 2001 'ਚ ਜਦੋਂ ਮੈਂ ਕੈਨੇਡਾ ਗਿਆ ਸਾਡਾ ਮੇਰਾ ਅਤੇ ਗੋਇਲ ਕੰਪਨੀ ਦਾ ਡਿਸਪਿਊਟ ਹੋ ਗਿਆ ਸੀ ਅੱਛਾ ਜੀ ਉਹ ਬਸ ਪਤਾ ਹੀ ਨਹੀਂ ਕਿਉਂ ਹੋ ਗਿਆ ਕਿਸੇ ਨੂੰ ਪਤਾ ਨਹੀਂ ਲੱਗਦਾ ਹੈ ਨਾ ਉਹ ਜਿਵੇਂ ਕਹਿੰਦੇ ਕਿ ਕਹਾਵਤ ਹੈ ਵੀ ਸਾਡੀਆਂ ਲੱਗਦੀ ਕਿਸੇ ਨਾਲ ਵੇਖੀ ਤਾਂ ਟੁੱਟਦੀ ਨੂੰ ਜੱਗ ਜਾਣ ਜੱਗ ਹੈ ਨਾ ਇਹ ਗੱਲ ਉਦੋਂ ਮੈਨੂੰ ਸਾਰੇ ਕਲਾਕਾਰ ਛੱਡ ਕੇ ਚਲੇ ਗਏ ਸੀ ਮੇਰੇ ਜਿੱਦਾਂ ਕਿ ਹਰਦੇਵ ਦਾ ਕਮਿੰਟ ਪੂਰੀ ਹੋ ਕੇ ਚਲਾ ਗਿਆ ਸੀ ਧਰਮੇ ਦੀ ਕਮਿੰਟਮੈਂਟ ਪੂਰੀ ਹੋ ਕੇ ਚਲਾ ਗਿਆ ਸੀ ਜਸਵਿੰਦਰ ਮੇਰੇ ਨਾਲ ਰਹੀ ਸੀ ਉਦੋਂ ਗੋਇਲ ਕੰਪਨੀ ਵੀ ਮੈਨੂੰ ਚਲੇ ਗਈ ਸੀ ਸਾਰੀ ਮੈਂ ਮਤਲਬ ਬਿਲਕੁਲ ਮੈਂ ਸਰੋਂ ਦੇ ਸਲਰ ਵਰਗਾ ਇਕੱਲਾ ਹੀ ਰਹਿ ਗਿਆ ਸੀ ਉਦੋਂ ਮੇਰੇ ਨਾਲ ਮੁੰਡਾ ਮੇਰੇ ਕੋਲ ਜਸ਼ਨ ਹੁੰਦਾ ਸੀ ਜਸ਼ਨਦੀਪ ਉਦੋਂ ਪਹਿਲਾਂ ਉਹ ਮੇਰੇ ਨਾਲ ਸੀ ਮੁੰਡਾ ਦਿਲ ਖੁਸ਼ ਸੀ ਉਹ ਮੇਰੇ ਕੋਲ ਰਹਿ ਗਿਆ ਸੀ ਸਿੰਧ ਫਿਰ ਮੈਂ ਉਦੋਂ ਜਾ ਕੇ ਕੁੜੀ ਉਹ ਹਰਮਨਦੀਪ ਰਿਕਾਰਡ ਕੀਤੀ ਜਸਵਿੰਦਰ ਨਾਲ ਆਪਣੀ ਰਾਂਝਾ ਜੋਗੀ ਹੋ ਗਿਆ ਦੇ ਵਿੱਚ ਉਹ ਕੁੜੀ ਨੂੰ ਰਿਕਾਰਡ ਕੀਤਾ ਮੈਂ 2002 'ਚ ਦੁਨੀਆ ਮਤਵਲ ਦੀ ਸੋਹਣਿਆ ਕੌਣ ਕਿਸੇ ਦਾ ਵੇਲੀ ਉਹ ਮੇਰੀ ਕੁੜੀ ਹਿੱਟ ਹੋ ਗਈ ਸਾਡੀ ਉਹ ਫਿਰ ਮੈਂ 2002 'ਚ ਫਿਰ ਕੈਨੇਡਾ ਗਿਆ ਉਸ ਕੁੜੀ ਨਾਲ ਫਿਰ ਅਸੀਂ ਕਰਦੇ ਰਹੇ 2-3 'ਚ ਜਸਵਿੰਦਰ ਦੀ ਮੈਂ 3 'ਚ ਟੇਪ ਕੀਤੀ ਬੋਲ ਕਲੈਰੀਆ ਮੋਰਾ ਵਿੱਚ ਭਰਜਾਈਆਂ ਦੇ ਵਿੱਚ ਭਰਜਾਈਆਂ ਦੇ ਹੈ ਨਾ ਉਹ 'ਚ ਬਹੁਤ ਹਿੱਟ ਹੋਇਆ ਗੀਤ ਆਹ ਕੰਮ ਕਰਕੇ ਫਿਰ ਬੈਠ ਤੂੰ ਜਾਈ ਬਾਬਾ ਜੀ ਅਤੇ ਇੱਕ ਉਹਦਾ ਬਹੁਤ ਵਧੀਆ ਗੀਤ ਸੀ ਤੁਰਜਾ ਬਰਮਾ ਨੂੰ ਲੇਖ ਜਾਣਗੇ ਨਾਲੇ ਚਲੋ ਉਦੋਂ ਬਾਅਦ ਜਸਵਿੰਦਰ ਵੀ ਮੇਰੇ ਕੋਲੋਂ ਚਲੇ ਗਈ ਫਿਰ ਮੈਂ 2005 ਦੇ ਵਿੱਚ ਬਾਈ ਜੀ ਸਾਰਾ ਲੌਂਗਰ ਛੱਡ ਕੇ ਕੰਮ ਧੰਦਾ ਮੈਂ ਕੈਨੇਡਾ ਚਲੇ ਗਿਆ ਵੀ ਕਰਨਾ ਹੀ ਨਹੀਂ ਯਾਰ ਛੱਡ ਉਮਰੇ ਜਸ਼ਨ ਨਾਰਾਇਣ ਸਾਰਿਆਂ ਨੂੰ ਹੱਥ ਬੰਨ੍ਹ 'ਤੇ ਵੀ ਜਾਓ ਤੁਸੀਂ ਘਰੋ ਘਰੀ ਮੈਂ ਫਿਰ ਉੱਥੋਂ ਮੁੜਿਆ 6 ਮਹੀਨਿਆਂ ਬਾਅਦ ਫਿਰ ਆ ਕੇ ਮੈਂ ਫਿਰ ਦੁਬਾਰਾ ਕੰਮ 'ਤੇ ਬੈਠਾ ਫਿਰ ਕੰਮ 'ਤੇ ਫਿਰ ਜਸ਼ਨਦੀਪ ਹਿੱਟ ਹੋਇਆ 2006 'ਚ ਬਿਲਕੁਲ ਫਿਰ 2007 'ਚ ਬੀਰ ਦਵਿੰਦਰ ਹਿੱਟ ਹੋਇਆ ਫਿਰ ਅਸੀਂ 7 ਸਾਲ ਫਿਰ ਕੰਮ ਕੀਤਾ ਇਹ ਜਿਹੜਾ ਕੰਮ ਹੈ ਕੰਮ ਦਾ ਦੌਰ ਹੈ ਉਹ ਕੋਈ ਮੁੰਡੇ ਮੇਰੇ ਕੋਲ ਰਹਿੰਦੇ ਸੀ ਬੀਰ ਦਵਿੰਦਰ ਪਹਿਲਾਂ ਮੇਰੇ ਕੋਲ ਹਰਦੇਵ ਨਾਲ ਰਹਿੰਦਾ ਸੀ ਹਰਦੇਵ ਨੇ ਉਹਨੂੰ ਰਿਕਾਰਡ ਕੀਤਾ 4-5 ਟੇਪਾਂ ਰਿਕਾਰਡ ਕੀਤੀਆਂ ਉਹਦੀਆਂ ਚਲੋ 1-2 ਟੇਪਾਂ ਠੀਕ ਰਹੀਆਂ ਨਹੀਂ ਚੱਲੀਆਂ 5-6 ਟੇਪਾਂ ਤੋਂ ਫਿਰ ਮੇਰੇ ਕੋਲ ਆ ਗਿਆ ਫਿਰ ਅਸੀਂ ਲਗਾਤਾਰ 7 ਟੇਪਾਂ ਕੀਤੀਆਂ ਸੁਪਰ ਹਿੱਟ ਰਿਹਾ ਜੀ 2013 ਦੇ ਵਿੱਚ ਮੈਨੂੰ ਯਾਦ ਆ ਵੀ ਬੀਰ ਦਵਿੰਦਰ ਦੀ ਜਿਹੜੀ ਕਮਿਟਮੈਂਟ ਮੇਰੀ ਸਾਡਾ ਐਗਰੀਮੈਂਟ ਪਿਆ ਸੀ ਹਲੇ 3 ਮਹੀਨਿਆਂ ਦਾ ਪਰ 30 ਅਪ੍ਰੈਲ ਨੂੰ ਅਸੀਂ ਮੈਂ ਉਹਨੂੰ ਵੀ ਅਲਵਿਦਾ ਆਖਤੀ ਸੀ ਉਦੋਂ ਬਾਅਦ ਮੈਂ ਹੁਣ ਕੋਈ ਕੰਮ ਨਹੀਂ ਕਰ ਰਿਹਾ ਇੱਕ ਮੁੰਡਾ ਕੀਤਾ ਸੀ ਮੈਂ ਉਹਨੂੰ ਵੀ ਅਲਵਿਦਾ ਕਹਿਤੀ ਵੀ ਨਹੀਂ ਕਰਨਾ ਨਹੀਂ ਬਹੁਤ ਵਧੀਆ ਭਰਿਆ ਮੇਲਾ ਛੱਡਿਆ ਬਾਬੇ ਦੀ ਕਿਰਪਾ ਨਾਲ ਜੀ ਮਸਤ ਬੈਠੇ ਭਾਅ ਜੀ ਤਾਂ ਕਿਤੇ ਨਾ ਕਿਤੇ ਤੁਹਾਡੀਆਂ ਗੱਲਾਂ ਤੋਂ ਵੀ ਲੱਗਦਾ 2001 ਤੋਂ ਬਾਅਦ ਥੋੜ੍ਹਾ ਜਿਹਾ ਦਿਲ ਨੂੰ ਨਮੋਸ਼ੀ ਤਾਂ ਹੋਈ ਹੋਣੀ ਹੈ ਜਦੋਂ ਐਡੇ ਹਿੱਟ ਕਲਾਕਾਰ ਜਾਂਦੇ ਆ ਚਲੋ ਭਾਵੇਂ ਕਮਿਟਮੈਂਟ ਪੂਰੀ ਹੋਣ ਤੋਂ ਬਾਅਦ ਜਾਂਦੇ ਜਸ ਇੱਕ ਤਾਂ ਮੈਂ ਇਹ ਗੱਲ ਸੋਚਦਾ ਹੁੰਦਾ ਵੀ ਅਕਸਰ ਜਾਣਾ ਤਾਂ ਹੈਗਾ ਹੀ ਹੈ ਬਿਲਕੁਲ ਜੇ ਅਸੀਂ ਇੱਕ ਪਿਓ ਦੇ 3 ਮੁੰਡੇ 4 ਮੁੰਡੇ ਸਾਰੇ ਅੱਡੋ ਅੱਡੀ ਹੁੰਦੇ ਆ ਕੋਈ ਖਾਸ ਗੱਲ ਨਹੀਂ ਜੇ ਤਾਂ ਅਸੀਂ ਇਸ ਗੱਲ ਨੂੰ ਲਈਏ ਵੀ ਪਿਓ ਨਾਲ ਮਾਂ ਪਿਓ ਨੂੰ ਪੁੱਤ ਵੀ ਤਾਂ ਅੱਡ ਹੁੰਦੇ ਇਹਨਾਂ ਨੂੰ ਪਤਾ ਇਹ ਮੁੰਡੇ ਚਲੇ ਗਏ ਤਾਂ ਕੋਈ ਗੱਲ ਨਹੀਂ ਆਪਾਂ ਹੋਰ ਨਾ ਰੱਖ ਲਓ ਪਰ ਇਹ ਮੈਨੂੰ ਇਹ ਵਿਸ਼ਵਾਸ ਹੁੰਦਾ ਸੀ ਵੀ ਜੇ ਮੈਂ ਕਿਸੇ ਨਵੇਂ ਨੂੰ ਕਰੂੰਗਾ ਤਾਂ ਮਿਹਨਤ ਲਾ ਕੇ ਬੈਠਾ ਮੈਂ ਉਹਨੂੰ ਫਿਰ ਦੁਬਾਰਾ ਹਿੱਟ ਕਰ ਲਉ ਉਦੋਂ ਬਾਅਦ ਸਾਰੇ
ਫਿਰ ਗਿਆ, ਉਦੋਂ ਬਾਅਦ ਫਿਰ ਅਗਲਾ ਹਿੱਟ ਹੋਇਆ। ਬਿਲਕੁਲ ਜੀ, ਇਹ ਹੈ ਵੀ ਮੈਨੂੰ, ਮੈਂ ਅੱਜ ਵੀ ਆਪਦੇ ਆਪ 'ਤੇ ਕੌਨਫੀਡੈਂਸ ਰੱਖਦਾ ਵੀ ਮੇਰੇ ਕੋਲ ਅੱਜ ਵੀ ਵਧੀਆ ਸਿੰਗਰ ਗੋਡੀ ਲਾ ਕੇ ਬਹਿ ਜੇ ਬੰਦਾ, ਅਤੇ ਮੈਂ ਅੱਜ ਵੀ ਪਰਮਾਤਮਾ ਮਤਲਬ ਸਾਡੀ ਮਿਹਨਤ ਨੂੰ ਫਲ ਲਾਊਗਾ, ਹਿੱਟ ਕਰੂਗਾ। ਪਰ ਤੁਸੀਂ ਮੰਨਦੇ ਹੋ ਕਿ ਉਹ ਸਿੰਗਰ ਦੀ ਅੱਜ ਕੱਲ੍ਹ ਜੇ ਤਲਾਸ਼ ਕਰੀਏ ਤਾਂ ਬਹੁਤ ਔਖਾ ਲੱਭਣਾ, ਬਹੁਤ ਔਖਾ ਆ ਸਿੰਗਰ? ਦੋ ਗੱਲਾਂ ਨੇ ਯਾਰ ਸਾਹਿਬ, ਜੇ ਅਸੀਂ ਕਹੀਏ ਵੀ ਸਾਰੇ ਬੰਦੇ ਇੱਥੇ ਹੀ ਸਿੱਖਦੇ ਨੇ, ਕੁਛ ਬੰਦੇ ਢਿੱਡੋਂ ਵੀ ਸਿੱਖ ਕੇ ਆਉਂਦੇ ਆ, ਸਮਝ ਗਏ ਨਾ ਮੇਰੀ ਗੱਲ? ਬਿਲਕੁਲ ਜੀ ਬਿਲਕੁਲ। ਜਿਹੜੇ ਬੰਦੇ 'ਚ ਕੁਆਲਿਟੀ ਹੈਗੇ ਆ, ਕ੍ਰੀਏਟਿਵ ਹੈ, ਟੈਲੈਂਟ ਹੈਗਾ ਬੰਦੇ 'ਚ, ਉਹਨੂੰ ਅਸੀਂ ਉਭਾਰ ਸਕਦੇ ਹਾਂ। ਸਾਡਾ ਕੀ ਮਤਲਬ ਹੈ, ਅਸੀਂ ਕਿਸੇ ਦੇ ਟੈਲੈਂਟ ਨੂੰ, ਅਸੀਂ ਕਿਸੇ ਨੂੰ ਤਾਂ ਮਤਲਬ ਬੰਦੇ ਨੂੰ, ਕਿਸੇ ਨੂੰ ਮਿਸਤਰੀ ਨੂੰ ਤਾਂ ਮੈਂ ਗਾਉਣ ਨਹੀਂ ਲਾ ਸਕਦਾ, ਜਿਹਨੂੰ ਗਾਉਣ ਦਾ ਸ਼ੌਂਕ ਆ ਲੱਗਣਾ ਉਸੇ ਨੂੰ ਲਾਊਂਗਾ। ਬਿਲਕੁਲ, ਜਿਹੜਾ ਬਚਪਨ ਤੋਂ ਹੈ, ਜਿਹਦੇ 'ਚ 25% ਵੀ ਗੁਣ ਚੰਗਿਆਰੀ ਹੈਗੀ ਹੈ, ਜਿਵੇਂ ਚੰਗਿਆਰੀ ਧੂੰਆਂ ਨਿਕਲਦਾ ਤਾਂ ਅੱਗ ਬਾਲੀ ਜਾ ਸਕਦੀ ਹੈ। ਤਾਂ ਹੁਣ ਜੇ ਅਸੀਂ ਕਹੀਏ ਵੀ ਅਸੀਂ ਭਾਵੇਂ ਨਹਿਰ ਦੇ ਕਿਨਾਰੇ ਹੋ ਗਏ, ਪੁਲ ਦੇ ਉੱਥੇ ਅੱਗ ਬਾਲ ਦਿਆਂਗੇ, ਉੱਥੇ ਤਾਂ ਬਲਦੀ ਨਹੀਂ ਨਾ। ਬਿਲਕੁਲ ਜੀ, ਬੜੂਗੀ ਤਾਂ ਅੱਗ ਉੱਥੇ ਹੀ ਜਿੱਥੇ ਚੰਗਿਆਰੀ ਹੈ, ਚੰਗਿਆਰੀ ਹੈ। ਅੱਛਾ ਬਾਈ ਜੀ, ਤੁਸੀਂ ਐਕਸਪੈਰੀਮੈਂਟ ਹੋਰ ਕੀਤਾ ਸੀ ਜਸਵਿੰਦਰ ਬਰਾੜ ਹੋਰਾਂ ਦੇ ਨਾਲ, ਮੈਂ ਲੁੱਟੀ ਗਈ ਨਨਾਣੇ ਨੀ, ਰਾਂਝਾ ਜੋਗੀ ਹੋ ਗਿਆ, ਉਹ ਮੈਨੂੰ ਲੱਗਦਾ ਉਸ ਤੋਂ ਪਹਿਲਾਂ ਕਦੇ ਨਹੀਂ ਆਇਆ ਕਿ ਨਹੀਂ ਕਿ ਦੋ ਫੀਮੇਲ ਸਿੰਗਰ, ਉਹ ਕਿੱਦਾਂ ਦਾ ਜੀ? ਉਹ ਮੇਰੀ ਕੋਸ਼ਿਸ਼ ਸੀ, ਮੇਰੇ ਦਿਮਾਗ 'ਚ ਇੱਕ ਕਨਸੈਪਟ ਸੀਗਾ ਵੀ ਮੈਂ ਦੋ ਕੁੜੀਆਂ ਬਣਾਉਣੀਆਂ ਨੇ ਉੱਦਾਂ ਦੀਆਂ, ਉਹ ਕੁੜੀਆਂ ਵੀ ਮੇਰੀ ਨਜ਼ਰ 'ਚ ਸੀ, ਉਹ ਬੰਦਾ ਵੀ ਸੀ, ਉਹਨਾਂ ਦਾ ਫਾਦਰ ਮੈਨੂੰ ਕਹਿੰਦਾ ਹੁੰਦਾ ਸੀ ਵੀ ਬਾਈ ਆਪਾਂ ਕਰਨਾ ਪਿਆ, ਉਹਨਾਂ ਨੂੰ ਮੈਸੇਜ ਭੇਜਿਆ ਯਾਰ ਮੈਂ ਥੋਟ ਹੈਗਾ ਮੇਰੇ ਕੋਲ ਵਧੀਆ ਅਤੇ ਮੈਂ ਕਰਨਾ ਚਾਹੁੰਦਾ, ਉਹ ਆਊਂਗਾ ਤਾਂ ਹੋਊਗੀ, ਬੰਦਾ ਰੇਂਜ ਤੋਂ ਬਾਹਰ ਸੀ, 150-200 ਕਿਲੋਮੀਟਰ ਦੂਰ ਸੀ, ਸਾਡੀ ਗੱਲ ਨਹੀਂ ਸੀ ਬਣਦੀ। ਉਹ ਫਿਰ ਮੈਂ ਜਸਵਿੰਦਰ ਨਾਲ ਸਾਂਝਾ ਕੀਤਾ, ਮੈਂ ਜਸਵਿੰਦਰ ਮੈਂ ਇੱਕ ਪ੍ਰੋਜੈਕਟ ਕਰਨਾ ਇੱਦਾਂ, ਹੈ ਨਾ? ਜਸਵਿੰਦਰ ਕਹਿੰਦੇ ਬਾਈ ਜੀ ਦੇਖ ਲਓ ਤੁਸੀਂ, ਤੁਹਾਨੂੰ ਠੀਕ ਲੱਗਦਾ ਵੀ ਮੇਰੇ ਲੈਵਲ ਦੇ ਸੀ। ਫਿਰ ਅਸੀਂ ਉਹ ਗੀਤ ਬੇਸਿਕਲੀ 8 ਸੀਗੇ, ਪਰ ਅਸੀਂ ਐਕਸਪੈਰੀਮੈਂਟ ਤੌਰ 'ਤੇ ਦੋ ਗੀਤ ਹੀ ਪਾਏ, ਇੱਕ ਆਹ ਰਾਂਝਾ ਜੋਗੀ ਹੋ ਗਿਆ ਅਤੇ ਇੱਕ ਸੋਚਾ ਤੇ ਬਲਵੀਰੋ। ਉਹ ਸਾਡੇ ਉਹ ਗੇਮ ਸਾਡੀ ਸਕਸੈਸ ਹੋਈ ਬਹੁਤ ਜ਼ਿਆਦਾ। ਉਸ ਨਾਲ ਇੱਕ ਕੁੜੀ ਹੋਰ ਸਿੰਗਰ ਬਣ ਗਈ, ਹਰਮਨਦੀਪ, ਜਿਹੜੀ ਕਿ ਦੁਨੀਆ ਮਤਵਲ ਦੀ ਨਾਲ ਹਿੱਟ ਹੋਈ, ਅੱਜ ਕੱਲ੍ਹ ਉਹ ਕਨੇਡਾ ਰਹਿੰਦੀ ਹੈ, ਐਡਮਿੰਟਨ, ਉੱਥੇ ਵੀ ਯਾਰ ਜੀ ਜੀ। ਅੱਛਾ ਬਾਈ ਜੀ, ਹੁਣ ਤੁਸੀਂ ਪਾਸੇ ਹੋਏ ਬੈਠੇ ਹੋ ਸੰਗੀਤ ਤੋਂ ਕਾਫੀ ਟਾਈਮ, ਜਦੋਂ ਤੁਸੀਂ ਦੱਸਿਆ 7 ਸਾਲ ਹੋ ਗਏ ਲਗਭਗ, 7 ਸਾਲ ਹੋ ਗਏ ਪਾਸੇ ਹੋਏ ਬੈਠੇ ਹੋ, ਅੱਜ ਵੀ ਜੇ ਕੋਈ ਆਉਂਦਾ ਤਾਂ ਤੁਹਾਨੂੰ ਐਕਸੈਪਟ ਆ ਕਿ ਤੁਸੀਂ ਕਰੋਗੇ ਦੁਬਾਰਾ ਪੈਰ ਧਰਨ? ਹਾਂਜੀ, ਮੈਨੂੰ ਮੇਰੇ ਕੰਮ ਕਰਨ ਦੀ ਮੈਨੂੰ ਕੋਈ ਦਿੱਕਤ ਨਹੀਂ ਹੈ। ਮੈਂ ਕੰਮ ਪਿੱਛੇ ਜੇ ਇੱਕ ਮੁੰਡਾ ਮਹਿੰਦਾ ਕੀਤਾ ਵੀ ਸੀ, 3-4 ਗੀਤ ਉਹਦੇ ਵਧੀਆ ਰਹੇ ਆ, ਹੋਰ ਰਹੇ ਆ, ਪਰ ਇੱਕ ਤਾਂ ਹੁਣ ਜਿਹੜੀ ਸਾਰੀ ਗੇਮ ਆ ਮੋਹਾਲੀ ਚਲੇਗੀ ਹੈ। ਬਿਲਕੁਲ ਜੀ, ਠੀਕ ਹੈ ਜੀ, ਸਾਰੇ ਮਿਊਜ਼ਿਕ ਡਾਇਰੈਕਟਰ ਐਕਟਰ ਸਾਰੇ ਉੱਥੇ ਬੈਠੇ ਨੇ। ਮੈਂ ਆਪਦੀ ਤਕਰੀਬ ਕੁਛ ਸਮਾਂ ਮੈਂ ਬੱਚਿਆਂ ਨੂੰ ਪਰਿਵਾਰ ਨੂੰ ਵੀ ਦੇਣਾ ਸੀ, ਉਹ ਵੀ ਮੈਂ ਸੈੱਟ। ਹੁਣ ਜੇ ਮੈਨੂੰ ਕੋਈ ਵਧੀਆ ਸਿੰਗਰ ਮਿਲਦਾ, ਜੇ ਨਾਲ ਮੈਨੂੰ ਕੋਈ ਪ੍ਰੋਡਿਊਸਰ ਵੀ ਵਧੀਆ ਮਿਲ ਜੇ, ਕੋਈ ਮੰਨ ਲਓ ਤੁਸੀਂ ਹੋ, ਤੁਸੀਂ ਮੈਨੂੰ ਕਹੋ ਬਾਈ ਜੀ ਅਸੀਂ ਕੰਪਨੀ ਚਲਾਉ ਕਰਨੀ ਆ, ਸਾਨੂੰ ਤੁਸੀਂ ਬੰਦੇ ਕਰਕੇ ਦਿਓ, ਆ ਬੰਦੇ 10 ਬੈਠੇ ਨੇ, ਇਹਨਾਂ 'ਚੋਂ ਛਾਂਟ ਲਓ 2 ਬੰਦੇ, ਮੈਂ ਅੱਜ ਵੀ ਤਿਆਰ ਹਾਂ ਕੰਮ ਕਰਨ ਨੂੰ, ਫਿਰ ਮੈਂ ਤੁਹਾਨੂੰ ਬਣਾ ਕੇ ਬਾਬਾ, ਮਤਲਬ ਮੈਂ ਤਾਂ ਚਾਹੁੰਦਾ ਵੀ ਜੇ ਮੈਂ ਕਰੂੰਗਾ ਤਾਂ ਪਰਮਾਤਮਾ ਮੈਨੂੰ ਹਿੱਟ ਫੇਰ ਕਰੂਗਾ। ਇਸ ਉਮੀਦ ਇਹ ਉਮੀਦ ਮੈਨੂੰ ਹਲੇ ਵੀ ਹੈਗੀ ਹੈ ਵੀ ਭਿੰਦਰ ਡਾਬਾਲੀ ਦੁਆਰਾ ਫਿਰ ਇੱਕ ਵਾਰੀ ਪਰਮਾਤਮਾ ਮੌਕਾ ਦੇਊਗਾ। ਹਾਂ, ਅਸੀਂ ਵੀ ਦਿਲੋਂ ਆਸ ਕਰਦੇ ਹਾਂ ਕਿ ਦੁਬਾਰਾ ਫਿਰ ਉਹ ਉਸੇ ਲੈਅ ਦੇ ਵਿੱਚ, ਕਿਉਂਕਿ ਸਰੋਤੇ ਵੀ ਬਾਈ ਜੀ ਜ਼ਰੂਰ ਕਾਹਲੇ ਹੁੰਦੇ ਆ, ਕਿਉਂਕਿ ਜਦੋਂ ਇੱਕ ਗੀਤ ਆਉਂਦਾ, ਕਿਉਂਕਿ ਅੱਜ ਵੀ ਭਿੰਦਰ ਡਾਬਾਲੀ ਦਾ ਨਾਮ ਸਰੋਤਿਆਂ ਦੇ ਦਿਲਾਂ ਦੇ ਵਿੱਚ ਜਿਉਂਦਾ ਤਿਉਂ, ਕਿਉਂਕਿ ਤੁਹਾਡੇ ਗੀਤ ਜਿਹੜੇ ਆ ਦਿਲਾਂ ਦੇ ਵਿੱਚ ਵੱਸਦੇ ਆ, ਸਰੋਤਿਆਂ ਦਿਲਾਂ 'ਤੇ ਰਾਜ ਕਰਦੇ ਆ। ਅੱਛਾ ਬਾਈ ਜੀ, ਜਦੋਂ ਕੈਸਟਾਂ ਦਾ ਦੌਰ ਗਿਆ, ਸੋਸ਼ਲ ਮੀਡੀਆ ਦਾ ਜ਼ਿਆਦਾ ਯੁੱਗ ਆਇਆ, ਬਾਈ ਜੀ ਫਰਕ ਕਿੰਨਾ ਕੁ ਪਿਆ ਉਹਦੇ ਨਾਲ? ਦੇਖੋ ਜੀ, ਕੈਸਟ ਕਲਚਰ ਤੋਂ CD 'ਚ ਆ ਗਿਆ ਸੀ, ਬਿਲਕੁਲ CD ਤੋਂ ਫਿਰ ਪੈਨ ਐਂਡ ਡਰਾਈਵ ਆ ਗਈ, ਹੈ ਨਾ? ਉਹ ਹੁਣ ਜਿਹੜਾ ਯੂਟਿਊਬ ਵਾਲਾ ਆ ਗਿਆ, ਇਹਦੇ ਨਾਲ ਦੇਖੋ ਜੀ ਬਹੁਤ ਅਦਾਰੇ ਬੰਦ ਹੋਏ ਆ ਅਤੇ ਬਹੁਤ ਖੁੱਲ੍ਹੇ ਆ। ਬਿਲਕੁਲ ਜੀ, ਹੈ ਨਾ? ਖੁੱਲ੍ਹੇ ਇੰਨੇ ਵੀ ਹੁਣ ਆਪਾਂ ਘਰ ਬੈਠੇ ਇੰਟਰਵਿਊ ਕਰੀ ਜਾਂਦੇ, ਪਹਿਲਾਂ ਸਾਨੂੰ ਚੈਨਲਾਂ 'ਤੇ ਜਾਣਾ ਪੈਂਦਾ ਸੀ ਇੰਟਰਵਿਊ, ਠੀਕ ਹੈ ਜੀ। ਜਿਹੜਾ ਯੂਟਿਊਬ ਹੈ ਇਹਨੇ ਬਹੁਤ ਕੁਛ ਬਣਾਇਆ ਵੀ ਹੈ ਅਤੇ ਬਹੁਤ ਕੁਛ ਲੋਕਾਂ ਦਾ ਖੋਇਆ ਵੀ ਹੈ, ਇਹ ਚੀਜ਼ ਹੈ। ਨਫ਼ਾ ਨੁਕਸਾਨ ਤਾਂ ਨਾਲ ਹੀ ਚੱਲਦਾ ਰਹਿੰਦਾ ਜੀ, ਜਿਹੜੇ ਬੰਦੇ ਅਪਡੇਟ ਹੋ ਗਏ ਉਹ ਬਣ ਗਏ, ਜਿਹੜੇ ਉੱਥੇ ਹੀ ਸੱਪ ਦੀ ਲੀਕ ਪਿੱਟੀ ਜਾਂਦੇ ਉਹ ਪਿੱਛੇ ਰਹਿ ਗਏ। ਸਮੇਂ ਨਾਲ ਤੁਹਾਨੂੰ ਯੁੱਗ ਨਾਲ ਬਦਲਣਾ ਹੀ ਪੈਣਾ, ਨਵੀਂ ਜਨਰੇਸ਼ਨ, ਨਵੀਆਂ ਤਕਨੀਕਾਂ, ਸਾਇੰਸ ਨੇ ਤਰੱਕੀ ਕਿੰਨੀ ਕਰ ਲਈ ਹੈ ਨਾ ਜੀ, ਚੰਦ 'ਤੇ ਪਹੁੰਚੇ ਬੈਠੇ ਆ ਲੋਕ। ਉਹ ਮੈਂ ਬੜਾ ਹੱਸਦਾ ਹੁੰਦਾ ਸੀ, ਮੇਰਾ ਇੱਕ ਗੀਤ ਸੀ ਜਸ ਬਾਈ, ਉਹ ਵੀਰ ਦਵਿੰਦਰ ਅਤੇ ਪੂਜਾ ਦੀ ਆਵਾਜ਼ 'ਚ ਰਿਕਾਰਡ ਹੋਈ, ਜਦੋਂ ਪ੍ਰੋਪਰਟੀ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ ਇੱਥੇ ਆਪਣੇ ਪੰਜਾਬ ਦੀ, ਬਹੁਤ ਹਾਈ ਪ੍ਰੋਪਰਟੀ, ਉਹ ਪ੍ਰੋਪਰਟੀ 'ਤੇ ਗੀਤ ਸੀਗਾ। ਅਤੇ ਉਹਦੇ 'ਚ ਇੱਕ ਲਾਸਟ ਪਹਿਲਾਂ ਅਸੀਂ ਬੈਠੇ, ਸਾਡੀ ਉੱਥੇ ਫੇਸ 3 'ਚ 13 ਨੰਬਰ ਕੋਠੀ 'ਚ ਮੈਂ ਰਹਿੰਦਾ, ਮਿੱਤਰ ਬੈਠੇ ਸੀ, ਗੀਤ ਪੂਰਾ ਕਰੀ ਜਾਂਦੇ ਸੀਗੇ, ਉਹ ਸੀ ਆਪਣਾ ਕਹਿੰਦਾ ਧਰਤੀ ਰੁਕ ਗਈ ਸਾਰੀ ਜਦੋਂ ਥਾਣੀ ਇੰਚ ਤੇ ਆਉਣਾ, ਫਿਰ ਪ੍ਰੋਪਰਟੀ ਡੀਲਰਾਂ ਨੇ ਹੈ ਰੱਬ ਨੂੰ ਫੀਤਾ ਲਾਉਣਾ। ਬਿਲਕੁਲ ਜੀ, ਪਤਾ ਲੱਗੂ ਜਦ ਭਿੰਦਰ ਨੇ ਘਰ ਚੰਨ 'ਤੇ ਪਾਲਿਆ ਨਹੀਂ, ਹੈ ਕਿਆ ਬਾਤ ਹੈ। ਬਿਲਕੁਲ ਜੀ, ਅਤੇ ਹੁਣ ਪ੍ਰੋਪਰਟੀ ਡੀਲਰ ਦਾ ਮੈਂ ਕੰਮ ਚਲਾ ਲਿਆ, ਇਹ ਇੱਦਾਂ ਦਾ ਮੇਰਾ ਮਤਲਬ ਬਹੁਤ ਵਧੀਆ ਗੀਤ ਸੀ। ਅਤੇ ਉਹ ਜਿਹੜੇ ਪ੍ਰੋਪਰਟੀ ਡੀਲਰਾਂ ਦਾ ਕੰਮ ਹੈ ਜਾਂ ਹੁਣ ਲੋਕ ਚੰਨ 'ਤੇ ਘਰ ਪਾਈ ਜਾਂਦੇ ਨੇ, ਹੈ ਨਾ ਜੀ ਜੀ, ਅਤੇ ਕਿਸੇ ਬੰਦੇ ਨੂੰ ਧਰਤੀ 'ਤੇ ਥਾਂ ਨਹੀਂ ਮਿਲਦੀ ਅਤੇ ਲੋਕ ਚੰਦ 'ਤੇ ਤੁਰੇ ਜਾਂਦੇ ਆ, ਇਹ ਸੋਚ ਆ ਤੁਹਾਡੀ ਜੀ ਜੀ। ਅੱਛਾ ਬਾਈ ਜੀ, ਜਦੋਂ ਉਦੋਂ ਕੈਸਟਾਂ ਦਾ ਯੁੱਗ ਸੀ, ਕਿੰਨੀਆਂ ਕੁ ਕੈਸਟਾਂ ਜਿਹੜੀਆਂ
ਬਾਕੀ ਮੈਨੂੰ ਤਾਂ ਪਤਾ ਨਹੀਂ ਜਿਹੜੀਆਂ ਹਿੱਟ ਹੁੰਦੀਆਂ ਸੀ ਉਹ ਤਾਂ ਲੱਖਾਂ 'ਚ, ਸਾਡੇ ਤਾਂ ਟਰੱਕ ਭਰ ਭਰ ਆਉਂਦੇ ਹੁੰਦੇ ਸੀ, ਭਾਅ 5 ਲੱਖ ਵਿਕੀ ਜਾਂ 10 ਲੱਖ ਵਿਕੀ, ਮਤਲਬ ਲੱਖ ਲੱਖ ਟੇਪ ਤਾਂ ਰਿਲੀਜ਼ ਹੁੰਦੀ ਸੀ, ਮਤਲਬ ਡੀਲਰ ਸੀ ਡੀਲ ਲੈਣ ਵਾਲੇ ਗਿਰੇ ਦੀ, ਸਾਨੂੰ ਇੰਨਾ ਮਾਲ ਦਿਓ ਸਾਨੂੰ ਇੰਨਾ ਮਾਲ ਦਿਓ, ਇੰਨਾ ਇੰਨਾ ਕੰਮ ਸੀ। ਜਿਹੜੀ ਧਰਮਪ੍ਰੀਤ ਬਾਈ ਦੀ ਪਹਿਲੀ ਟੇਪ ਸੀ ਜਦੋਂ ਤੁਸੀਂ ਉਹਨਾਂ ਨੂੰ ਤੁਸੀਂ ਲਾਂਚ ਕੀਤਾ ਆ, ਉਹ ਕਹਿੰਦੇ 25 ਲੱਖ ਕਾਪੀਆਂ ਵਿਕੀਆਂ ਸੀ, ਸੱਚ ਹੈ ਜੀ ਇਹ? ਨਹੀਂ ਦੇਖੋ ਜੀ, ਊਂ ਤਾਂ 25 ਲੱਖ ਵਿਕੀ ਹੋਣੀ ਹੈ, ਅਸੀਂ ਜਦੋਂ ਰਿਲੀਜ਼ ਕੀਤੀ ਹੈ ਅਸੀਂ ਉਹ 2800 ਟੇਪ ਬਣਾਈ ਸੀ। ਅੱਛਾ ਜੀ। 14 ਡੱਬੇ, ਇੱਕ ਡੱਬੇ 'ਚ 200 ਰੀਲ ਪੈਂਦੀ ਸੀ। ਅੱਛਾ ਜੀ। 4800 ਉਹਦਾ ਕਾਰਡ 'ਚ ਪਾਇਆ ਸੀਗਾ। ਅੱਛਾ ਜੀ। 2800 ਬਣਾਈ ਸੀ ਅਤੇ ਅਸੀਂ ਵੰਡੀ ਸੀ 200-200, ਮਤਲਬ ਉਹ ਮੇਰੇ ਖਿਆਲ 'ਚ 3ਜੇ 4ਥੇ ਦਿਨ ਸਪੀਡ ਫੜ ਗਈ ਸੀ। ਅੱਛਾ ਜੀ। ਜਦੋਂ ਵੱਜਿਆ ਧਰਮਪ੍ਰੀਤ, ਅਸੀਂ ਮੈਨੂੰ ਗੱਲ ਬੜੀ ਬਹੁਤ ਯਾਦ ਆ, ਸਾਡੇ ਬਾਈ ਅਵਤਾਰ ਸਿੰਘ ਹੈ ਲੁਧਿਆਣੇ, ਫੈਂਟੋਨ ਜੇ ਰਜਿੰਦਰ ਸਿੰਘ ਫੈਂਟੋਨ ਵਾਲੇ ਦੇ ਭਰਾ, ਉਹਨਾਂ ਦੀ ਫੈਕਟਰੀ ਹੁੰਦੀ ਸੀ ਕੈਸਟਾਂ ਬਣਾਉਣ ਦੀ ਜੀ, ਅਸੀਂ ਉੱਥੇ ਕਰ ਰਹੇ, ਮੈਨੂੰ ਕਹਿੰਦਾ ਯਾਰ ਅਵਤਾਰ, ਕਹਿੰਦਾ ਪਿੰਦਰ ਮੁੰਡਾ ਬਹੁਤ ਵਧੀਆ ਯਾਰ, ਅੱਗ ਵਾਂਗੂ ਨਿਕਲਦਾ ਅੰਦਰੋਂ ਜੀ। ਉਦੋਂ ਅਸੀਂ ਆਪ ਹੀ ਡੱਬੇ ਚੱਕ ਕੇ ਲਿਆਏ, ਮੈਂ ਅਤੇ ਧਰਮੇ ਨੇ ਡੱਬੇ ਗੱਡੀ 'ਚ ਰੱਖੇ, ਅਸੀਂ ਧਰਮਾ ਆਪਦੇ ਹੱਥਾਂ ਨਾਲ ਡੀਲਰਾਂ ਨੂੰ ਦੇ ਕੇ ਆਇਆ ਸੀ। ਅੱਛਾ ਜੀ। ਪਰ ਜਦੋਂ ਵੀ ਕੋਈ ਚੀਜ਼ ਨਵੀਂ ਆਉਂਦੀ ਹੈ ਉਹ ਵੱਜਦੀ ਹੈ, ਉਹ ਫਿਰ ਐਂ ਲੱਗਦੀ ਬਹੁਤ ਜ਼ਿਆਦਾ ਜੀ, ਪਰ 25 ਲੱਖ ਟੇਪ ਬਹੁਤ ਜ਼ਿਆਦਾ ਹੁੰਦੀ ਹੈ, ਇੰਨੀ ਨਹੀਂ ਸੀ, ਮਤਲਬ ਜੇ ਪੈਰੈਸੀ ਪਾ ਕੇ ਵੇਖੀਏ ਤਾਂ 50 ਵੀ ਵਿਕੀ ਹੋਣੀ ਹੈ, ਪਰ ਕੰਪਨੀ ਦੀ ਉਦੋਂ 12-15 ਲੱਖ ਟੇਪ ਪਹਿਲੇ ਜੇ ਮਤਲਬ 3 ਮਹੀਨਿਆਂ ਜਾਂ 6 ਮਹੀਨਿਆਂ 'ਚ ਵਿਕੀ ਸੀ, ਹੌਲੀ ਹੌਲੀ ਤਾਂ ਟੱਪ ਗਈ ਹੋਣੀ। ਪਾਇਰੇਸੀ ਦੇ ਯੁੱਗ ਨੇ ਬਾਈ ਜੀ, ਜਦੋਂ ਤੁਸੀਂ ਪਾਇਰੇਸੀ ਦੀ ਗੱਲ ਕੀਤੀ ਆ, ਧੱਕਾ ਲਾਇਆ ਕੰਪਨੀਆਂ ਨੂੰ ਵੀ, ਧੱਕਾ ਲਾਇਆ ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਧੱਕਾ ਲਾਇਆ। ਬਾਈ ਜੀ ਕਦੋਂ ਸ਼ੁਰੂ ਹੋਇਆ ਸੀ ਪਾਇਰੇਸੀ ਦੇ ਯੁੱਗ? ਪਾਇਰੇਸੀ ਤਾਂ ਉਦੋਂ ਸ਼ੁਰੂ ਸੀ, ਪਹਿਲਾਂ ਸ਼ੁਰੂ ਸੀ, ਪਹਿਲਾਂ ਫਿਲਮਾਂ ਦੀ ਹੁੰਦੀ ਸੀ, ਪਾਇਰੇਸੀ ਤਾਂ ਉਸ ਚੀਜ਼ ਦੀ ਹੋਊਗੀ ਨਾ ਜਿਹੜੀ ਹਿੱਟ ਹੈ ਜੀ। ਬਿਲਕੁਲ ਜੀ। ਪਾਇਰੇਸੀ ਤਾਂ ਉਹਦੀ ਹੋਣੀ ਹੈ ਜਿਹੜੀ ਚੀਜ਼ ਹਿੱਟ, ਉਹਦੀ ਡੁਪਲੀਕੇਟ ਬਣਨੀ ਬਣਨੀ। ਬਿਲਕੁਲ ਜੀ। ਚਾਹੇ ਮਿਰਚਾਂ ਹੈ ਅਤੇ ਚਾਹੇ ਬੂਟ ਹੈ ਅਤੇ ਚਾਹੇ ਚੱਪਲਾਂ ਚਾਹੇ ਕੋਟੀਆਂ ਚਾਹੇ ਕੈਸਟ ਹੈ। ਹਾਂਜੀ। ਜਦੋਂ ਅੱਜ ਕੱਲ੍ਹ ਬ੍ਰਾਂਡਾਂ ਦੀ ਬ੍ਰਾਂਡਾਂ ਦੀ ਹੋਈ ਜਾਂਦੀ, ਸਾਰੇ ਕਲਾਕਾਰਾਂ ਦੀ ਵੀ ਹੋਈ ਜਾਂਦੀ, ਸਾਰੇ ਕਲਾਕਾਰਾਂ ਦੀ ਹੋਈ ਜਾਂਦੀ, ਇੱਦਾਂ ਦੀ ਹੈ ਉਹ, ਮਤਲਬ ਹਮੇਸ਼ਾ ਪਾਇਰੇਸੀ, ਇਹ ਸਮਝ ਲਓ ਜਿਹਦੀ ਪਾਇਰੇਸੀ ਹੁੰਦੀ ਉਹ ਚੀਜ਼ ਹਿੱਟ ਹੈ, ਇਹ ਚੀਜ਼ ਸੀ। ਅੱਛਾ ਬਾਈ ਜੀ, ਫਿਰ ਟੇਪਾਂ ਦਾ ਕਿੱਥੋਂ ਲੁਧਿਆਣੇ ਤੋਂ ਚੱਲਦਾ ਹੁੰਦਾ ਸੀ ਜਿਹੜਾ ਤੁਸੀਂ? ਨਹੀਂ, ਸਾਡੇ ਦਿੱਲੀ ਲੁਧਿਆਣਾ ਸਾਰੇ ਪਾਸੇ ਚੱਲਦਾ, ਸਾਡੇ ਦਿੱਲੀ ਕੋਹਲੀ ਸਾਹਿਬ ਹੋਣੀ ਸੀ, ਹਰੀਸ਼ ਕਾਰਡਾਂ ਵਾਲਾ ਕੋਹਲੀ ਸਾਹਿਬ ਸਾਡੇ, ਜਿੱਥੋਂ ਅਸੀਂ ਕੱਚਾ ਮਾਲ ਲੈਂਦੇ ਸੀ, ਹਰੀਸ਼ ਤੋਂ ਕਾਰਡ 'ਚ ਪਾਉਂਦੇ ਸੀ, ਫਿਰ ਬਾਈ ਅਵਤਾਰ ਹਰਿਆਂ ਤੋਂ ਮਾਲ ਭਰਾਉਂਦੇ ਸੀ ਇੱਥੇ ਸੀ, ਕਾਫੀ ਕੁਛ ਸੀ ਲੰਬਾ ਕੰਮ ਉਦੋਂ, ਜਿਹੜਾ ਸਿਸਟਮ ਸੀਗਾ ਨਾ ਉਹ ਮਤਲਬ ਫਿਜੀਕਲੀ ਸੀ ਸਾਰਾ ਕਰਨ ਵਾਲਾ ਤੁਹਾਡਾ ਕੰਮ ਚੱਕਣੇ, ਹੁਣ ਤਾਂ ਚਲੋ ਗੀਤ ਪਾਤਾ ਲਿਖ ਪਾਤਾ ਤੁਹਾਡੇ ਹੱਥੋਂ ਹੱਥੀ ਆ ਗਿਆ, ਉਦੋਂ ਟੇਪਾਂ ਸੀ ਪਰਮਾਨੂ ਤੋਂ ਮਾਲ ਭਰਾਉਂਦੇ, ਪਰਮਾਨੂ ਵੀ ਮਸ਼ੀਨ ਲੱਗੀ ਸੀ ਇੱਕ ਕੈਸਟਾਂ ਭਰਨ ਵਾਲੀ, ਉੱਥੋਂ ਭਰ ਕੇ ਭੈਣ ਚੱਕਣੀਆਂ ਗੱਡੀ ਭਰਨੀ, ਗੱਡੀ ਭਰ ਕੇ ਲਿਜਾਣੀ, ਚੁੰਗੀ ਚੋਰੀ ਮਤਲਬ ਬਹੁਤ ਕੁਛ ਹੁੰਦਾ, ਚੁੰਗੀ ਵਾਲੇ ਨਾਲ ਘੇਰ ਲੈਣ, ਫਲਾਣਾ ਨਾ ਕਰ ਲੈਣ, ਬਹੁਤ ਅਸੀਂ ਸਟਰਗਲ ਵੀ ਬਹੁਤ ਕੀਤੀ ਹੈ, ਬਹੁਤ ਮਾਲ ਢੋਇਆ ਅਸੀਂ ਆਪਦੇ ਹੱਥਾਂ ਨਾਲ, ਮੈਂ ਬਹੁਤ ਕੰਮ ਕੀਤਾ ਆਪ ਜੀ ਜੀ। ਬਾਈ ਜੀ, ਤੁਸੀਂ ਸਟਰਗਲ ਦੀ ਗੱਲ ਕੀਤੀ ਆ, ਜਦੋਂ ਤੁਸੀਂ ਕਿਤੇ ਇਹ ਗੀਤਕਾਰੀ ਦੇ ਵਿੱਚ ਆਏ ਹੋਵੋਗੇ, ਸ਼ੁਰੂਆਤ ਕਰੀ ਹੋਊ, ਮੈਂ ਪਿੱਛੇ ਵੱਲ ਚੱਲਦਾ ਹਾਂ, ਤਾਂ ਘਰਦਿਆਂ ਨੇ ਤਾਂ ਮੈਨੂੰ ਲੱਗਦਾ ਗਾਲਾਂ ਦਿੱਤੀਆਂ ਹੋਣੀਆਂ ਬਹੁਤ, ਉਦੋਂ ਚਲੋ ਉਹਨਾਂ ਦਿਨਾਂ 'ਚ ਵਧੀਆ ਚੰਗਾ ਨਹੀਂ ਸੀ, ਬਹੁਤ ਹਾਂ ਬਹੁਤ ਪੁਰਾਣਾ ਯਾਰ, ਕਿਤੋਂ ਕੰਜਰ ਕਿਤੇ 'ਚ ਪੈ ਗਿਆ ਹੈ ਨਾ, ਅਤੇ ਚਲੋ ਐਂ ਹੁੰਦਾ ਸੀ ਚੋਰੀਆਂ ਚੋਰੀਆਂ ਜਾਣਾ ਵੀ ਕਾਉਣਾ ਉੱਥੋਂ, ਫਿਰ ਕਹਿਣਾ ਮੈਂ ਤਾਂ ਫਲਾਣੇ ਥਾਂ ਜਾਂਦਾ, ਜਸ ਕੋਲ ਜਾਂਦਾ, ਗਾਂਹ ਲੁਧਿਆਣੇ ਜਾ ਉੜਨਾ, ਚਲੋ ਬਾਬੇ ਨੇ ਭਾਗਲਾ, ਅਤੇ ਫਿਰ ਉਹੀ ਚਰਚਾ ਹੋਣ ਲੱਗ ਗਈ ਵੀ ਸਾਡਾ ਮੁੰਡਾ ਭਿੰਦਰ ਡੱਬ, ਫਿਰ ਜਦੋਂ ਮੁੰਡਾ ਭਿੰਦਰ ਡੱਬ ਵਾਲੀ ਬਣਦਾ ਫਿਰ ਮਾਂ ਪਿਓ ਕੀ ਕਹਿੰਦੇ? ਮਾਂ ਪਿਓ ਨੂੰ ਬਹੁਤ ਖੁਸ਼ੀ ਹੁੰਦੀ ਆ, ਮਤਲਬ ਮੈਂ ਤਾਂ ਖੈਰ ਡੱਬ ਵਾਲੀ ਘੱਟ ਰਿਹਾ, ਉਦੋਂ ਵੀ ਜਦੋਂ ਵੀ ਮੈਂ ਸਾਰਾ ਕੰਮ ਕੀਤਾ, ਫਿਰ ਮਤਲਬ ਡੇਲੀ 5-4 ਬੰਦੇ ਡੱਬ ਵਾਲੀ ਘਰੇ ਮੁੜ ਕੇ ਜਾਣੇ ਜੀ ਜੀ, ਮਤਲਬ ਇੱਥੋਂ ਤੱਕ ਜਸ ਵੀ ਮਤਲਬ ਕਈ ਤਾਂ ਕੁੜੀਆਂ ਲੈ ਕੇ ਆ ਜਾਂਦੇ ਸੀ ਘਰੇ ਵੀ, ਸਾਡੀ ਕੁੜੀ ਤੋਂ ਕੰਮ ਕਰਾ ਲਓ 6 ਮਹੀਨੇ 1 ਸਾਲ, ਕਈ ਮੁੰਡੇ ਆ ਜਾਂਦੇ ਸੀ ਮੈਂ ਤੋਂ, ਬਾਈ ਜੀ ਮੈਂ ਖੇਤ ਕੰਮ ਕਰ ਦੇਣਾ, ਮੈਂ ਤੁਹਾਡੇ ਪਸ਼ੂ ਸਾਂਭ ਦੇਣਾ, ਬਹੁਤ ਸਿੰਗਰ ਬਣਨ ਵਾਸਤੇ, ਮਤਲਬ ਮੇਰੇ ਘਰੇ ਬਹੁਤ ਜਾਂਦੇ ਵੀ ਸਾਨੂੰ ਤੁਸੀਂ 6 ਮਹੀਨੇ 2 ਸਾਲ ਰੱਖ ਲਓ, 5 ਸਾਲ ਰੱਖ ਲਓ, ਭਾਂਡੇ ਮਜਾ ਲਓ, ਕੰਮ ਕਰਾ ਲਓ, ਪਰ ਸਾਡੇ ਮੁੰਡੇ ਨੂੰ ਗਾਉਣ ਲਾ ਦਿਓ। ਅੱਛਾ ਬਾਈ ਜੀ, ਤੁਹਾਡੇ ਦੌਰ ਦੇ ਜੇ ਆਪਾਂ ਕਲਾਕਾਰਾਂ ਦੀ ਗੱਲ ਕਰੀਏ, ਗੀਤਕਾਰਾਂ ਦੀ ਗੱਲ ਕਰੀਏ, ਉਹਨਾਂ ਦੇ ਗੀਤ ਤਾਂ ਅੱਜ ਵੀ ਵੱਜਦੇ ਆ, ਅੱਜ ਵੀ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਆ, ਸਰੋਤਿਆਂ ਦੇ ਦਿਲਾਂ 'ਤੇ ਰਾਜ ਕਰਦੇ ਆ, ਪਰ ਜ਼ਿਆਦਾਤਰ ਦੇਖਿਆ ਬਾਈ ਕਲਾਕਾਰ ਵਿਹਲੇ ਕਿਉਂ ਬੈਠੇ ਆ, ਫਿਰ ਫ੍ਰੀ ਆ ਉਹ? ਇੱਕ ਆਪਾਂ ਗੱਲ ਕਰਕੇ ਹਟੇ ਹਾਂ, ਜਿਹੜਾ ਬੰਦਾ ਅਪਡੇਟ ਨਹੀਂ ਹੋਇਆ ਉਹ ਵਿਹਲਾ, ਸਾਡੇ ਪੁਰਾਣੇ ਕਲਾਕਾਰਾਂ ਨੂੰ ਸੁਭਾਅ ਵੀ ਸਾਨੂੰ ਅੱਜ ਵੀ ਕੋਈ ਮਿੰਨਤਾਂ ਕਰਕੇ ਲਿਜਾਵੇ, ਪੈਸੇ ਦੇਵੇ ਸਾਨੂੰ, ਪਰ ਅੱਜ ਯੁੱਗ ਬਦਲਿਆ, ਅੱਜ ਪੈਸਾ ਫੈਂਕੋ ਤਮਾਸ਼ਾ ਵੇਖੋ, ਹੁਣ ਗਾਇਕੀ ਇੱਕ ਦੁਕਾਨ ਹੈ ਜੀ, ਉਹਦੇ 'ਚ ਤੁਹਾਨੂੰ ਸਮਾਨ ਪਾਉਣਾ ਪੈਣਾ, ਸਮਝ ਗਏ ਨਾ? ਬਿਲਕੁਲ ਜੀ। ਸਮਾਨ ਤੁਹਾਡਾ ਕੀ ਹੈ? ਤੁਹਾਡੇ ਵਧੀਆ ਗੀਤ ਚੁਣੋ, ਵਧੀਆ ਗੀਤ ਰਿਕਾਰਡ ਕਰੋ, ਉਹਦਾ ਵੀਡੀਓ ਬਣਾਓ, ਲੋਕਾਂ ਤੱਕ ਪਹੁੰਚਾਓ, ਫਿਰ ਤੁਹਾਨੂੰ ਕੋਈ ਲਿਜਾਊਗਾ ਪ੍ਰੋਗਰਾਮ ਵਾਸਤੇ। ਜੇ ਅਸੀਂ ਸਾਰੇ ਅਸੀਂ ਸੋਚੀ ਜਾਈਏ ਵੀ ਜਿਹੜੀ ਦਿਵਾਲੀ ਦੀ ਮਤਲਬ ਮਠਿਆਈ ਆ ਉਹ ਲੋਹੜੀ ਨੂੰ ਨਹੀਂ ਵਿਕਦੀ ਨਾ, ਲੋਹੜੀ ਨੂੰ ਤਾਂ ਰਿਓੜੀਆਂ ਹੀ ਵਿਕਣਗੀਆਂ, ਬਰਫੀ ਨਹੀਂ ਵਿਕਦੀ, ਠੀਕ ਹੈ ਨਾ? ਇਹ ਚੀਜ਼ਾਂ ਉਹ ਮੇਰੇ, ਅਸੀਂ ਤਾਂ ਬਹੁਤ ਮਤਲਬ ਮੇਰੇ ਭਰਾ ਅਸੀਂ ਕਲਾਕਾਰਾਂ ਨਾਲ ਗੱਲ ਕਰਦੇ, ਯਾਰ ਤੁਸੀਂ ਚੁੱਪ ਕਾਹਦੇ ਬੈਠੇ ਹੋ, ਵੀ ਤੁਸੀਂ ਤੁਹਾਨੂੰ ਮਾਰਕੀਟ 'ਚ ਆਉਣਾ ਚਾਹੀਦਾ, ਪਰ ਉਹ ਪੈਸਾ ਨਹੀਂ ਲਾ ਰਹੇ, ਜਿਹਦੇ ਕੋਲ ਪੈਸਾ ਨਹੀਂ ਹੈ ਉਹ ਤਾਂ ਨਹੀਂ ਲਾ ਸਕਦਾ, ਪਰ ਜਿਹਦੇ ਕੋਲ ਹੈਗੇ ਉਹਨਾਂ ਨੂੰ ਲਾਉਣਾ ਚਾਹੀਦਾ, ਆਉਣਾ ਵੀ ਚਾਹੀਦਾ, ਮੈਂ ਕਹਿੰਦਾ ਰਿਟਰਨ ਹੈਗੀ ਉਹਨਾਂ ਦੀ, ਜੇ ਉਹ
ਹਿੱਟ ਹੋਣਗੇ ਬੰਦੇ ਉਹ। ਜੀ ਜੀ, ਤੁਸੀਂ ਅਪਡੇਟ ਦੀ ਗੱਲ ਕੀਤੀ ਹੈ, ਪਰ ਪੁਰਾਣੇ ਕਲਾਕਾਰ ਜੇਕਰ ਅੱਜ ਵੀ ਆਪਾਂ ਦੇਖੇ, ਕਈ ਕਿਸੇ ਨਾ ਕਿਸੇ ਨੇ ਅੱਜ ਦੇ ਯੁੱਗ ਦੇ ਗੀਤ ਵੀ, ਅੱਜ ਦੇ ਯੁੱਗ ਨੂੰ ਦੇਖ ਕੇ, ਨੌਜਵਾਨ ਪੀੜ੍ਹੀ ਨੂੰ ਦੇਖਿਆ, ਅੱਜ ਦੇ ਜਿਹੜਾ ਜੋ ਵੀ ਚੱਲਦਾ ਉਸਨੂੰ ਦੇਖ ਕੇ ਗੀਤ ਕਰਿਆ, ਪਰ ਉਸ ਉਹ ਮੁਕਾਮ ਨਹੀਂ ਦੁਬਾਰਾ ਹਾਸਲ ਕਰ ਸਕੇ। ਜਾਂ ਫਿਰ ਇਹ ਲੱਗਦਾ ਕਿ ਪਹਿਲਾਂ ਉਹ ਤੁਹਾਡੇ ਵਾਲੀ ਗੱਲ ਕਿ ਫੇਲ ਹੋ ਕੇ ਬੈਠਣ ਨਾਲੋਂ ਹਿੱਟ ਹੋ ਕੇ ਬੈਠੇ ਚੰਗੇ ਆ। ਉਹ ਨਹੀਂ, ਉਹ ਤਾਂ ਹੈ, ਪਰ ਉਹ ਇੱਕ ਗੀਤ ਕਰਕੇ ਛੱਡ ਦਿੰਦੇ ਆ ਨਾ ਜੀ। ਤੁਸੀਂ, ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਵਰਗਾ ਬਣਨ ਦੀ ਲੋੜ ਨਹੀਂ, ਤੁਸੀਂ ਜਿਹੇ ਜਿਹੇ ਹੈਗੇ ਉਹਨੂੰ ਅਪਡੇਟ ਕਰ ਲਓ ਆਪਦੇ ਆਪ ਨੂੰ। ਹੁਣ ਜੇ ਮੈਨੂੰ ਕਹੇ, ਹੁਣ ਅਸੀਂ ਅੱਜ ਦੇ ਗੀਤ ਨੇ, ਜੇ ਮੈਂ ਕਹਾਂ ਵੀ ਮੈਂ ਸਿੱਧੂ ਮੂਸੇਵਾਲੇ ਨੂੰ ਗੀਤ ਲਿਖਿਆ, ਮੈਂ ਨਹੀਂ ਲਿਖ ਸਕਦਾ, ਮੈਂ ਲਿਖਣੇ ਵੀ ਨਹੀਂ ਚਾਹੁੰਦਾ। ਇਹ ਨਹੀਂ ਹੈ ਕੋਈ, ਉਹਦਾ ਬਹਿਰ ਉਹੀ ਬਹਿਰ ਹੈ, ਸੌਖੀਆਂ ਗੱਲਾਂ, ਸਸਤੀਆਂ ਗੱਲਾਂ ਤੁਸੀਂ ਲਿਖ ਲਓ। ਮੈਨੂੰ ਆਦਤ ਵੀ ਹਮੇਸ਼ਾ ਗੀਤ ਦੀ ਮਿਸਾਲ ਦੇਣੀ, ਤਸ਼ਬੀਹ ਦੇਣੀ ਹੈ ਜੀ। ਜਿਵੇਂ ਮਤਲਬ ਤੁਹਾਨੂੰ ਮੈਂ, ਮੇਰੇ ਅਕਸਰ ਗੀਤਾਂ 'ਚ ਮੈਂ ਕਹਿੰਦਾ ਹੁੰਦਾ ਵੀ ਜਸਵਿੰਦਰ ਦਾ ਮੇਰਾ ਗੀਤ ਸੀ, ਕੇਸ 'ਤੇ ਬਿਮਾਰੀ ਆ, ਹਰਾਉਂਦੇ ਬੰਦੇ ਨੂੰ ਬੰਦਾ ਉਹ ਨਹੀਂ ਹਾਰਦਾ, ਰੱਬ ਨਹੀਂ ਕਿਸੇ ਦਾ ਆਪ ਦੋਸ਼ੀ ਬਣਦਾ, ਬਹਾਨੇ ਨਾਲ ਮਾਰਦਾ, ਹੈ ਨਾ। ਚੋਣਾਂ ਵਿੱਚ ਖੜ੍ਹੇ ਨੂੰ ਜੇ ਵੋਟ ਨਾ ਮਿਲੇ ਤਾਂ ਕੈਂਡੀਡੇਟ ਹਾਰ ਜੇ, ਧੀ ਹੋ ਜੇ ਰੰਡੀ ਪੁੱਤ ਗੱਭਰੂ ਮਰੇ ਤਾਂ ਮਾਪਿਆਂ ਨੂੰ ਮਾਰ ਜੇ, ਮਿਹਣਾ ਦੇ ਕੇ ਬੰਦਾ ਜੇ ਵਿਆਹ ਹੀ ਛੱਡ ਦੇ, ਜਿਉਣਾ ਕੀ ਹੈ ਨਾਰਦਾ, ਕੇਸ 'ਤੇ ਬਿਮਾਰੀ ਆ, ਹਰਾਉਂਦੇ ਬੰਦੇ ਨੂੰ ਬੰਦਾ ਉਹ ਨਹੀਂ ਹਾਰਦਾ। ਇੱਦਾਂ ਹੀ ਮੇਰਾ ਧਰਮਪ੍ਰੀਤ ਦਾ ਬਹੁਤ ਵਧੀਆ ਗੀਤ ਸੀ ਇੱਕ, ਅੱਜ ਦੀ ਮੈਂ ਉਹਨੂੰ ਹੁਣ ਵੀ ਮੇਰਾ ਮਨ ਹੈਗਾ ਵੀ ਦੁਬਾਰਾ ਕਰਾਊਂਗਾ। ਮੈਨੂੰ ਬਹੁਤਾ ਨਾ ਪਿਆਰ ਕਰ ਸੋਹਣਿਆ, ਹੁਣ ਰਾਂਝੇ ਵਾਂਗੂ ਪੈ ਜੂਗਾ ਫਕੀਰ ਵੇ, ਜਿਵੇਂ ਗੁੱਠਿਆਂ ਦੇ ਮਿਲਦੇ ਨਿਸ਼ਾਨ ਨਾ, ਉਵੇਂ ਮਿਲਣੀ ਨਾ ਸਾਡੀ ਤਕਦੀਰ ਵੇ। ਠੀਕ ਆ, ਇਹ ਉਹ ਕੁੜੀ ਕੌਨਫੀਡੈਂਸ, ਉਹ ਕੁੜੀ ਕਹਿੰਦੀ ਵੀ ਆਪਾਂ ਮਿਲ ਹੀ ਨਹੀਂ ਸਕਦੇ, ਆਪਣੀ ਕਿਸਮਤ ਨਹੀਂ ਮਿਲ ਸਕਦੀ। ਕਿਵੇਂ ਨਹੀਂ ਮਿਲ ਸਕਦੀ? ਜਿਵੇਂ ਗੂਠੇ ਨਹੀਂ ਮਿਲਦੇ, ਉਹ ਕਦੇ ਨਹੀਂ ਮਿਲਦੇ ਅਤੇ ਆਪਾਂ ਕਦੇ ਵੀ ਨਹੀਂ ਮਿਲ ਸਕਦੇ। ਇਹ ਮਤਲਬ ਸਾਨੂੰ ਤਸ਼ਬੀਹ ਵਾਲੇ ਗੀਤ ਕਰਨ ਦੀ ਮਿਸਾਲਾਂ ਦੇਣ ਦੀ ਆਦਤ, ਜੇ ਚਾਹੇ ਮੈਂ ਕਾਲਜਾਂ 'ਚ ਛੁੱਟੀਆਂ ਲਿਖਦਾ, ਚਾਹੇ ਮੈਂ ਮਿੱਤਰਾਂ 'ਚ ਲੱਗੇ ਮੇਰਾ ਜੀ ਨਹੀਂ ਗੋਰੀਏ ਲਿਖਦਾ, ਚਾਹੇ ਠੇਕਿਆਂ 'ਤੇ ਭਾਈ ਬੋਤਲਾਂ 'ਚ ਬੰਦ, ਉਹਦੇ 'ਚ ਵੀ ਮੈਸੇਜ ਹੈ। ਬਿਲਕੁਲ ਜੀ, ਅਸੀਂ ਹੁਣ ਵੀ, ਮੈਂ ਮੁੰਡਾ ਮੈਂ ਦੱਸ ਰਿਕਾਰਡ ਕੀਤਾ ਸੀ, ਉਹਦਾ ਗੀਤ ਸੀ ਜੇ ਤੂੰ ਮੈਨੂੰ ਛੱਡ ਕੇ ਤੁਰ ਗਈ, ਸਾਹ ਸੀਨੇ 'ਚੋਂ ਕੱਢ ਕੇ ਤੁਰ ਗਈ, ਫੱਟ ਜਿਗਰ ਦੇ ਇਕੱਲਾ ਵਹਿ ਵਹਿ ਧੋਂਦਾ ਨਹੀਂ ਕੁੜੀਏ, ਮੁੰਡਾ ਸ਼ੁੱਧ ਵੈਸ਼ ਨੂੰ ਸੀਂਦਾ ਨਹੀਂ ਕੁੜੀਏ, ਮੁੰਡਾ ਸ਼ੁੱਧ ਵੈਸ਼ ਨੂੰ ਗਮ ਤੇਰੇ ਵਿੱਚ ਪੀਂਦਾ ਨਹੀਂ ਕੁੜੀਏ। ਹਾਂਜੀ, ਉਹ ਗੀਤ ਨੂੰ ਤੁਸੀਂ ਸੁਣੋ ਅੱਜ ਵੀ, ਉਹਦੇ 'ਚ ਸਾਰਾ ਫੁੱਲ ਲੌਜਿਕ ਆ ਉਸ ਗੀਤ ਦੇ ਵਿੱਚ, ਪੂਰਾ ਟੌਪ ਦਾ, ਉਹਦਾ ਵੀਡੀਓ ਵੀ ਵਧੀਆ ਬਣਿਆ, ਮੁੰਡੇ ਨੇ ਗਾਇਆ ਵੀ ਬਹੁਤ ਵਧੀਆ, ਉਸ ਮੁੰਡੇ ਦੇ ਹੋਰ ਗੀਤ ਵੀ ਮੈਂ ਰਿਕਾਰਡ ਕੀਤੇ, ਬਹੁਤ ਵਧੀਆ ਗੀਤ ਨੇ। ਇਹ ਚੀਜ਼ਾਂ ਵੀ ਜੇ ਅਸੀਂ ਕਹੀਏ ਵੀ ਯਾਰ ਪੈਂਟਾਂ ਸ਼ਰਟਾਂ ਬੂਟ ਅਤੇ ਇਹ ਗੱਡੀਆਂ, ਇਹਨਾਂ ਨਾਲ ਸਾਡੀ ਜ਼ਿੰਦਗੀ, ਸਾਡੇ ਦਿਲ ਦਾ ਸੰਬੰਧ ਆ ਉਹ ਨਹੀਂ ਹੈਗਾ, ਅੱਖਾਂ ਨਾਲ ਸੰਬੰਧ ਆ ਉਹ ਨਹੀਂ ਹੈਗਾ, ਪਿਆਰ ਨਾਲ ਸੰਬੰਧ ਆ ਉਹ ਨਹੀਂ ਹੈਗਾ। ਜੀ ਜੀ, ਜਿੱਦਾਂ ਬਾਈ ਜੀ ਤੁਸੀਂ ਸੰਬੰਧ ਦੀ ਗੱਲ ਕੀਤੀ, ਜਿੱਦਾਂ ਛੁੱਟੀਆਂ ਗੀਤ, ਇੱਕ ਵਾਰੀ ਜਸ਼ਨ ਦੀ ਬਾਈ ਤੋਂ ਤੁਸੀਂ ਦੁਬਾਰਾ ਮਾਰਕੀਟ ਦੇ ਵਿੱਚ ਆਏ ਸੀ, ਹੈ ਨਾ, ਉਹਦਾ ਮੈਨੂੰ ਜ਼ਰੂਰ ਥੋੜ੍ਹੇ ਜਿਹੇ ਉਸ ਗੀਤ ਦੇ ਕਿੱਸੇ ਦੱਸਿਓ, ਕਿਉਂਕਿ ਦੁਬਾਰਾ ਫਿਰ ਤੁਸੀਂ ਜਿੱਦਾਂ ਆਪਣੀ ਗਾਇਕੀ ਨੂੰ, ਆਪਣੀ ਗੀਤਕਾਰੀ ਨੂੰ ਪਰਖਿਆ, ਸਰੋਤਿਆਂ ਨੇ ਉਸਨੂੰ ਵੀ ਕਬੂਲ ਕੀਤਾ? ਬਿਲਕੁਲ, ਜਦੋਂ ਅਸੀਂ ਜਸ਼ਨ ਨੂੰ ਰਿਕਾਰਡ ਕਰਨ ਲੱਗੇ, ਸੋ ਮੈਨੂੰ ਇਹ ਸੀ ਵੀ ਮੈਂ ਕੁਛ ਨਵਾਂ ਕਰਾਂ। ਬਿਲਕੁਲ ਜੀ, ਵੀ ਮੈਂ ਪਹਿਲਾਂ ਔਰ ਨਵਾਂ ਸੀ, ਹਾਂ ਪਹਿਲਾਂ ਮੇਰੇ ਕੋਲ ਵੇਖੋ ਜੀ, ਮੈਂ, ਮੇਰਾ ਧਰਮਪ੍ਰੀਤ ਸਾਈਡ ਸੀ, ਹਰਦੇਵ ਸਾਈਡ ਸੈਮੀ ਸਾਈਡ ਸੀ, ਜਸਵਿੰਦਰ ਬਰਾੜ ਵੀ ਸਾਈਡ ਵੀ ਸੀ, ਅਤੇ ਲੋਕ ਤੱਥਾਂ 'ਚ ਵੀ ਸੀ, ਹੈ ਨਾ। ਅਤੇ ਫਿਰ ਮੇਰਾ ਸੀ ਯਾਰ, ਮੈਂ ਹੁਣ ਅਪਡੇਟ ਹੋ ਕੇ, ਮਤਲਬ ਵੀ ਉਦੋਂ ਉਹਨਾਂ ਦਿਨਾਂ 'ਚ ਕਰਮਜੀਤ ਹੋਣੀ ਵੀ ਗਰਮ ਸਰਗਰਮ ਸੀਗੇ, ਪੂਜਾ ਆ ਗਈ ਸੀ ਮਾਰਕੀਟ 'ਤੇ, ਹੈ ਨਾ, ਪ੍ਰਵੀਨ ਆ ਗਈ ਸੀ, ਇੱਕ ਦੋ ਗੀਤ ਟੂਰ ਚੱਲਦੇ, ਫਿਰ ਅਸੀਂ ਸੋਚਿਆ, ਫਿਰ ਮੈਂ ਚਲੋ ਥੋਟ, ਫਿਰ ਮੈਨੂੰ ਹੁਣ ਇਹ ਨਹੀਂ ਪਤਾ ਹੁੰਦਾ ਵੀ ਥੋਟ ਆਉਂਦੇ ਨੇ, ਜਦੋਂ ਆ ਗਏ ਬਸ ਲਿਖੇ ਗਏ। ਛੁੱਟੀਆਂ ਸੁਪਰ ਡੋਪਰ 18 ਟਾਇਰਾਂ 'ਚ ਉਹਦਾ ਟਰਾਲਾ ਪੈ ਗਿਆ ਹਿੱਟ, ਜੀਜਾ ਲੱਕ ਨੂੰ ਖੁਰਚਦਾ ਆਵੇ ਹਿੱਟ, ਅਤੇ ਉਹਦੇ 'ਚ ਬਹੁਤ ਸਾਰੇ ਗੀਤ ਆ ਜਿਹੜੇ ਬਹੁਤ ਵਧੀਆ ਹਿੱਟ ਹੋਏ, ਜਸ਼ਨ ਦੇ ਜਿੰਨੇ ਵੀ ਗੀਤ ਆ, ਮਿੰਨੀ ਬਸ ਵਾਲੇ ਹੋਰ ਹੋ ਗਏ, ਸਾਰੇ ਵਧੀਆ ਹੋਏ। ਪਹਿਲਾਂ ਹਾਲਾਂਕਿ ਉਹਦੀ ਇੱਕ ਟੇਪ ਕੀਤੀ ਸੀ ਮੈਂ, ਪੌੜੀ ਛੜਿਆ ਸੈਂਟਰਲ ਪਾਪਾ ਛੱਡਦੀ, ਉਹ ਸਾਲਾਂ ਕੀ ਉਹ ਟਰੈਕ ਬਹੁਤ ਵੱਡਾ ਟਰੈਕ ਸੀ, ਸਚਿਨ ਨੇ ਬਹੁਤ ਜ਼ੋਰ ਲਾਇਆ ਸੀ ਉਸ ਟਰੈਕ ਦੇ, ਉਹ ਫੈਂਟੋਨ ਕੰਪਨੀ ਤੋਂ ਰਿਲੀਜ਼ ਸੀਗਾ, ਫੈਂਟੋਨ ਦੇ ਉਦੋਂ ਦੋ ਸਿੰਗਰ ਹਿੱਟ ਹੋ ਗਏ ਆ ਕੇ, ਇੱਕ ਤਾਂ ਬਲਵੀਰ ਬੋਪਾ ਰਾਏ ਹਿੱਟ ਹੋ ਗਿਆ, ਇੱਕ ਭੁਪਿੰਦਰ ਗਿੱਲ ਹਿੱਟ ਹੋ ਗਿਆ, ਸਾਡੇ ਪ੍ਰੋਜੈਕਟ ਨੂੰ ਟਾਈਮ ਹੀ ਨਹੀਂ ਮਿਲ ਸਕਿਆ ਕਿਉਂਕਿ ਉਹ ਦੋ ਹਿੱਟ ਹੋ ਗਏ, ਫਿਰ ਉਹੀ ਚੱਲਣੇ ਸੀ ਸਾਡਾ ਪ੍ਰੋਜੈਕਟ, ਉਹ ਗਾਣੇ ਬਹੁਤ ਵਧੀਆ ਸੀਗੇ, ਦਿਲ ਸਾਨੂੰ ਦੇ ਦੇ ਕੁੜੀਏ ਨਹੀਂ ਤੈਨੂੰ ਆਪਣੀ ਬਣਾ ਲਾਂਗੇ, ਜੇ ਤਾਂ ਸਾਨੂੰ ਹਾਂ ਕਰ ਦੇਣੀ ਤੇਰੇ ਮਾਪੇ ਵੀ ਬਣਾ ਲਾਂਗੇ, ਪੌੜੀ ਛੜਿਆਂ ਦੀ ਸੈਂਟਰਲ ਪਾਪਾ ਚੜ੍ਹਦੀ, ਅਤੇ ਨੈਣਾ 'ਚੋਂ ਦਾਰੂ ਵੇਚਦੀ ਫੜੋ ਪੁਲਸੀ ਉਹ ਆ ਕੇ, ਇੱਦਾਂ ਦੇ ਗੀਤ ਸੀ, ਬਹੁਤ ਸੋਹਣੇ ਗੀਤ ਸੀ ਅੱਠ ਗੀਤ ਉਹ 'ਚ। ਪਰ ਉਹ ਫਿਰ ਜਸ਼ਨ ਆ ਕੇ ਛੁੱਟੀਆਂ ਤੋਂ ਹਿੱਟ ਹੋਇਆ, ਵੀਰ ਦਵਿੰਦਰ ਮੈਸੇਜ ਤੋਂ ਹਿੱਟ ਹੋਇਆ, ਫਿਰ ਚੱਲ ਸੋ ਚੱਲ। ਅੱਛਾ ਬਾਈ ਜੀ, ਪੁਰਾਣੇ ਟਾਈਮ ਦੇ ਵਿੱਚ ਜਦੋਂ ਅਸੀਂ ਅਕਸਰ ਅੱਜ ਕੱਲ੍ਹ ਸੁਣਦੇ ਹਾਂ ਕਲਾਕਾਰਾਂ ਤੋਂ, ਕਿ ਕਹਿੰਦੇ ਜਿੱਦਾਂ ਤੁਸੀਂ ਵੀ ਦੱਸਿਆ ਕਿ ਰਣਜੀਤ ਮਣੀ ਬਾਈ ਦੀ, ਅਸੀਂ ਕਿਹਾ ਸੀ ਕਿ ਇਹਦੀ ਇੱਕ ਟੇਪ ਕਰਵਾ ਕੇ ਰੱਖ ਲਓ, ਪਹਿਲਾਂ ਟੇਪ ਕਰਵਾ ਕੇ ਰੱਖ ਲਈ ਜਾਂਦੀ ਸੀ ਜਦੋਂ ਕਲਾਕਾਰ ਹਿੱਟ ਹੁੰਦਾ ਸੀ, ਬਾਅਦ ਦੇ ਵਿੱਚ ਫਿਰ ਉਹ ਟੇਪ ਰਿਲੀਜ਼ ਕਰ ਦਿੱਤੀ ਜਾਂਦੀ ਸੀ, ਨਾਮ ਬਦਲ ਕੇ, ਟਾਈਟਲ ਬਦਲ ਕੇ ਹੁੰਦਾ ਸੀ ਇਦਾਂ ਦਾ? ਨਹੀਂ, ਉਹ ਜਿਹੜੀ ਦੀ ਉਹਦੀ ਪਹਿਲਾਂ ਟੇਪ, ਜਿੱਦਾਂ ਕਿ ਧਰਮਪ੍ਰੀਤ ਦੀ ਟੇਪ ਆਈ ਸੀ ਪਹਿਲਾਂ, ਮੈਥੋਂ ਪਹਿਲਾਂ ਖੇਡਦੀ ਸੀ ਗੁੱਡੀਆਂ ਪਟੋਲੇ, ਉਹ ਭੁਪਿੰਦਰ ਧਰਮੇ ਦੇ ਨਾਂ 'ਤੇ ਆਈ ਸੀ, ਬਿਲਕੁਲ, ਉਹ ਦੁਬਾਰਾ ਧਰਮਪ੍ਰੀਤ ਦੇ ਨਾਂ 'ਤੇ ਕੱਢੀ ਗਈ, ਸੇਮ ਉਦੋਂ ਵਿੱਕੀ ਬਹੁਤ ਹੋਣੀ, ਹਾਂ ਉਹ ਚੱਲ ਵਧੀਆ, ਕੰਪਨੀ ਦੇ ਜਿਹੜੇ ਉਦੋਂ ਪੈਸੇ ਲੱਗੇ ਪੂਰੇ ਨਹੀਂ ਹੋਏ ਸੀ, ਬਾਅਦ 'ਚ ਹੋ ਗਏ ਸੀ, ਹੈ ਨਾ, ਇਹ ਚੀਜ਼ਾਂ ਹੋ ਜਾਂਦੀਆਂ।
ਉਹਦੇ ਬਾਅਦ ਇਕੱਠੇ ਕਾਲਜ ਆਈ, ਸਾਡੀ ਵਧੀਆ ਚੱਲੀ, ਪਰ ਜਿੰਨੀ ਵਿਆਹ ਦਾ ਕਾਰਡ ਚੱਲੀ ਉੰਨੀ ਨਹੀਂ ਚੱਲੀ। ਕਿਉਂ ਤਾਂ ਕਿਆ ਉਸ ਵਿਆਹ ਦੇ ਕਾਰਡ 'ਚ ਗੀਤ ਸਾਰੇ ਬਹੁਤ ਵਧੀਆ ਸੀ, ਬਿਲਕੁਲ ਬੇਲ ਸਾਹਿਬ ਦੇ ਗੀਤ ਬਹੁਤ ਵਧੀਆ ਸੀ। ਇੱਕ ਮੇਰਾ ਗੀਤ ਸੀ, ਗੁਰਵਿੰਦਰ ਸੀ ਮੁੰਡਾ, ਉਹਦਾ ਗੀਤ ਸੀ, ਅਤੇ ਮੇਰਾ ਗੀਤ ਸੀ ਬਹੁਤ ਵਧੀਆ। ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ, ਸੋਹਣੇ ਦਿਲ ਲੈ ਕੇ ਬੇਵਫਾ ਹੋ ਗਏ, ਅਤੇ ਇੱਦਾਂ ਦੇ ਹੈ ਵੀ ਜਿਹੜੀ ਚੀਜ਼ ਚੰਗੀ ਉਹ ਚੰਗੀ ਹੈ ਜੀ। ਚੰਗੀ ਚੀਜ਼ ਦੀ ਤੁਸੀਂ ਗੱਲ ਕਰੋ, ਜਿੱਦਾਂ ਤੁਹਾਡੇ ਗੀਤਾਂ ਦੀ ਗੱਲ ਕਰ ਦਈਏ, ਸੱਚਾਈ ਉੱਤੇ ਆਧਾਰਿਤ ਹੁੰਦੇ ਨੇ, ਸੱਚੀਆਂ ਗੱਲਾਂ ਹੁੰਦੀਆਂ ਬਾਜੀ ਲਿਖਣ ਦੇ ਲਈ। ਜਿੱਦਾਂ ਚਲੋ ਅੱਜ ਕੱਲ੍ਹ ਦੇ ਗੀਤਾਂ ਦੀ ਤਾਂ ਆਪਾਂ ਨਹੀਂ ਗੱਲ ਕਰਦੇ, ਕਿ ਉਹ ਕਹਿੰਦਾ 5 ਮਿੰਟ 'ਚ ਗੀਤ ਲਿਖਤਾ, 2 ਮਿੰਟ 'ਚ ਗੀਤ ਲਿਖਤਾ, ਕਿੰਨੀ ਕੁ ਅਸਲੀਅਤ ਹੁੰਦੀ ਹੈ? ਅਸਲ ਦੇ ਵਿੱਚ ਗੀਤ ਲਿਖਣ ਦੇ ਲਈ ਟਾਈਮ ਕਿੰਨਾ ਕੁ ਲੱਗਦਾ? ਕਿਉਂਕਿ ਇੱਕ ਸਥਾਪਿਤ ਗੀਤਕਾਰ ਤੋਂ ਇਹ ਸਵਾਲ ਪੁੱਛਣਾ ਲਾਜ਼ਮੀ ਬਣਦਾ ਆ। ਦੇਖੋ ਜੀ, ਗੀਤ 2 ਮਿੰਟਾਂ 'ਚ ਵੀ ਲਿਖਿਆ ਜਾਂਦਾ ਜੀ, ਅਤੇ ਗੀਤ ਜੇ ਛੱਡ ਦਿਓ ਵਿਚਾਲੇ ਤਾਂ 2-2 ਸਾਲ ਹੀ ਨਹੀਂ ਲਿਖਿਆ ਜਾਂਦਾ। ਤੁਹਾਡੇ ਨਾਲ ਇੱਦਾਂ ਦਾ ਕੁਛ ਹੋਇਆ? ਹਾਂ, ਮੇਰਾ ਮਤਲਬ ਮੈਂ ਤਕਰੀਬਨ, ਮੇਰੀ ਆਦਤ ਹੈ ਮੈਂ ਲਿਖ ਕੇ ਨਹੀਂ ਰੱਖਦਾ ਗੀਤ। ਜੇ ਤੁਸੀਂ ਮੈਂ ਤਾਂ ਹੁਣ ਵੀ ਗੀਤ, ਹੁਣ ਮੇਰੇ ਕੋਲ ਕੋਈ ਜਿਹੜੇ 5-4 ਕੋਈ ਗੀਤ ਪਏ ਆ ਤਾਂ ਵੱਖਰੀ ਗੱਲ ਹੈ, ਨਹੀਂ ਮੇਰੇ ਕੋਲ ਗੀਤ ਹੁੰਦੇ ਹੀ ਨਹੀਂ। ਅੱਛਾ ਜੀ, ਮੈਂ ਰਿਕਾਰਡ ਕਰਵਾ ਦਿੰਦੇ ਨਾਲ ਦੀ ਨਾਲ ਹੀ, ਅਤੇ ਇਹ ਜਿਹੜੇ ਅੱਡੋ ਅੱਡੀ ਸੁਭਾਅ ਬੰਦੇ ਦਾ, ਥੋਟ ਆਏਗਾ ਤੁਹਾਡੇ 'ਚ ਜੇ ਤੁਸੀਂ ਨਾਲ ਦੀ ਨਾਲ ਕਲੀਅਰ ਕਰਕੇ ਰੱਖ ਲਿਆ ਉਹਨੂੰ। ਮੇਰੀ ਆਦਤ ਵੀ ਮੈਂ ਤਾਂ ਉਹਦੇ ਸਾਡੇ ਹੁੰਦੇ ਕਾਫੀ ਗਿਣ ਕੇ ਰੱਖ ਲੈਣੇ ਆ ਵੀ ਆਹ ਕਾਫੀ ਲੱਗਦੇ ਨੇ। ਹੁਣ ਤਾਂ ਕਾਫੀ ਰਦੀਫ ਬਹੁਤ ਆਉਂਦੇ ਆ ਵੀ ਕਾਫੀ ਆ ਮਿਲਦਾ ਹੀ ਨਹੀਂ, 1 ਜਾਂ 2 ਕਾਫੀਏ ਮਿਲਦੇ ਆ, ਜੇ 4-3 ਅੰਤਰੇ ਨੇ 1 ਸਥਾਈ ਹੈ, ਅਤੇ 1 ਜਾਂ 2 ਕਾਫੀਏ ਮਿਲਣਗੇ, 2 ਨਹੀਂ ਮਿਲਣਗੇ। ਅਸੀਂ ਇਹ ਨਹੀਂ, ਅਸੀਂ ਨਹੀਂ ਕਰਦੇ, ਅਸੀਂ ਜਿੰਨੇ ਚਿਰ ਸਾਨੂੰ ਚਾਰੇ ਪਹਿਲਾਂ 5 ਜਾਂ 4 ਅੰਤਰੇ ਹੁੰਦੇ ਸੀ, 1 ਸਥਾਈ, ਅਸੀਂ 5 ਕਾਫੀਏ ਵੇਖਣੇ ਹੁੰਦੇ ਸੀ। ਅੱਛਾ ਜੀ, ਫਿਰ ਮੈਂ ਗੀਤ ਪੂਰ, ਜਿਹਦਾ 1 ਵੀ ਟੁੱਟਦਾ ਸੀ ਤਾਂ ਮੈਂ ਗੀਤ ਨਹੀਂ ਲਿਖਦਾ, ਮੈਂ ਛੱਡਦਾ ਨਹੀਂ ਕਰਨਾ ਇਹਨੂੰ, ਇਹ ਤਾਂ ਜਾਂ ਕਾਫੀਆ ਭਾਲਦਾ ਉਹਦਾ, ਕਾਫੀਆ ਮਿਲ ਕੇ ਉਹਨੂੰ ਦੇਖਣਾ ਵੀ ਉਹਦੀ ਗੀਤ ਟੇਲ ਆ ਗਈ, ਮਤਲਬ ਮੇਰੇ ਦਿਮਾਗ 'ਚ ਗੀਤ ਆ ਗਿਆ, ਮੈਂ ਉਹਦੀ ਦੇਖਣਾ ਵੀ ਇਹਦੇ ਆਹ ਟੇਲ ਆ ਮਕਾਇਦਾ, ਇਹਦੇ ਕਾਫੀ ਇੰਨੇ ਲੱਗਣਗੇ ਮੈਨੂੰ, ਉਹ ਕਾਫੀ ਮੈਂ ਪਹਿਲਾਂ ਰਣਪ ਕਰਕੇ ਰੱਖ ਲੈਣੇ ਵੀ ਆਹ ਕਾਫੀ ਹੈ, ਇਹਨਾਂ ਨੂੰ ਘੁਮਾ ਕੇ ਕਿੱਥੇ ਲਿਆਉਣਾ। ਪਰ ਜਿਵੇਂ ਬੈਠੇ ਆਪਾਂ, ਮੇਰੇ ਨਾਲ ਕੰਪੋਜੀਸ਼ਨ ਬਣ ਗਈ, ਗੀਤ ਗਾਈ ਗੱਲ ਗਾਈ ਜਾ ਰਹੀ, ਮੈਂ ਲਿਖੀ ਜਾਂਦਾ, ਬਸ ਕੋਈ ਦਿੱਕਤ ਨਹੀਂ ਹੈ। 2 ਮਿੰਟਾਂ 'ਚ ਵੀ, 5 ਮਿੰਟਾਂ 'ਚ ਵੀ, 10 ਮਿੰਟਾਂ 'ਚ ਵੀ, ਮੇਰੀ ਆਦਤ ਵੀ ਮੈਂ 'ਸਥਾਈ ਅੰਤਰੇ ਲਿਖ ਕੇ ਕੰਪੋਜੀਸ਼ਨ ਕਰਕੇ ਅਸੀਂ ਮਿਊਜ਼ਿਕ ਬਣਨਾ ਦੇ ਦਿੰਦੇ ਹਾਂ, ਫਿਰ ਸਿੰਗਰ ਦੀ ਮੈਂ ਨਾਲ ਤਿਆਰੀ ਕਰਾਈ ਜਾਣੀ, ਇਹਦੇ ਨਾਲ ਗੀਤ ਪੂਰੇ ਕਰੀ ਜਾਣੇ ਇੱਦਾਂ। ਅੱਛਾ, ਕਿਸੇ ਕਲਾ ਕੋਈ ਕਲਾਕਾਰ ਇੱਦਾਂ ਹੈ ਕਿ ਤੁਹਾਨੂੰ ਕਹਿ ਕੇ ਗੀਤ ਲਿਖਾਉਂਦਾ ਕਿ ਮੇਰੇ ਲਈ ਇੱਦਾਂ ਦਾ ਚਾਹੀਦਾ, ਜਾਂ ਆਪਣੇ ਮਨ ਦੇ ਥੋਟ ਤੋਂ ਤੁਸੀਂ ਗੀਤ? ਹਾਂਜੀ, ਹੁੰਦਾ ਹੈ, ਜਿਵੇਂ ਸਾਡੇ ਕਲਾ, ਇਹ ਵੀ ਬਹੁਤ ਘੱਟ ਕਲਾਕਾਰਾਂ 'ਚ ਗੁਣ ਹੁੰਦਾ, ਸਾਡੇ ਵੀਰ ਦਵਿੰਦਰ ਨੂੰ ਇਹ ਆਦਤ ਸੀਗੀ ਜੀ, ਉਹ ਕਹਿੰਦਾ ਬਾਈ ਆਹ ਕਾ ਗੀਤ ਲਿਖਣਾ, ਮੈਨੂੰ ਕਹਿੰਦਾ ਬਾਈ ਟਾਈਮ ਪਾਸ 'ਤੇ ਗੀਤ ਲਿਖਣਾ। ਅੱਛਾ ਜੀ, ਮਾਇਰ ਕਹੋ, ਕਹਿੰਦਾ ਨਹੀਂ ਬਾਈ ਸੋਚੋ, ਬਹੁਤ ਸੋਹਣਾ ਗੀਤ ਹੈ, ਸੱਚੀ ਮੁੱਚੀ ਮੈਨੂੰ ਪਿਆਰ ਕਰਦਾ ਜਾਂ ਸੋਹਣਿਆ ਕਰਕੇ ਟਾਈਮ ਪਾਸ ਹੋਵੇ। ਅੱਛਾ ਬਾਈ ਜੀ, ਜਦੋਂ ਮਿਸ ਪੂਜਾ ਦੀ ਆਵਾਜ਼ ਦੇ ਵਿੱਚ ਤੁਹਾਡੇ ਗੀਤ ਆਏ ਨੇ, ਉਸ ਟਾਈਮ ਹਿੱਟ ਸੀ ਮਿਸ ਪੂਜਾ ਜਦੋਂ ਆਈ ਸੀ ਨਾ, ਕਿਉਂਕਿ ਮੈਨੂੰ ਲੱਗਦਾ ਇਹੀ ਗੱਲ ਸੀ ਕਿ ਤੁਹਾਡੀ ਕਲਮ ਜਦੋਂ ਮਿਸ ਪੂਜਾ ਦੀ ਆਵਾਜ਼ ਨਾਲ ਰਲਦੀ ਸੀ ਫਿਰ ਉਹ ਹੋਰ ਹਿੱਟ ਹੋ ਗਈ ਸੀ। ਕਿਆ ਬਾਤ, ਹਿੱਟ ਤਾਂ ਮਤਲਬ ਚੱਲ ਤਾਂ ਸੀਗੀ, ਹਿੱਟ ਤਾਂ ਚੱਲ ਰਹੀ ਸੀ, ਬਹੁਤ ਵਧੀਆ, ਉਹ ਵਧੀਆ ਗੀਤ ਚੱਲ ਰਹੇ ਸੀ ਉਹਦੇ। ਪਰ ਜਦੋਂ ਮਤਲਬ ਅਸੀਂ, ਮੈਂ ਚਾਹੁੰਦਾ ਵੀ ਸਾਡਾ ਠੇਕਿਆਂ 'ਤੇ ਪਈ ਬੋਤਲਾਂ 'ਚ ਬੰਦ ਗੀਤ, ਵੀਰ ਦਵਿੰਦਰ ਬਾਈ ਵਾਲੀ ਜਦੋਂ ਟੇਪ ਆਈ ਉਸਨੇ ਤਾਂ ਫਿਰ ਤਰਥੱਲੀ ਮਚਾਤੀ ਸੀ। ਮੈਂ ਫਲਾਣੇ ਬਹੁਤ ਬਹੁਤ ਵਧੀਆ, ਸਾਡੀ ਜਿਹੜੀ ਪਹਿਲਾਂ ਮੈਸੇਜ ਸੀਗੀ ਅਸੀਂ ਸੁਦੇਸ਼ ਕੁਮਾਰੀ ਜੀ ਨਾਲ ਕੀਤੀ ਸੀ, ਹਾਂਜੀ ਮੈਸੇਜ, ਅਤੇ ਜਿਹੜੀ ਸੀਗੀ ਇਹ ਮਹਿਫਲਾਂ ਅਤੇ ਯਾਰੀਆਂ, ਇਹ 2 ਪੂਜਾ ਨਾਲ ਕੀਤੀਆਂ ਸੀ। ਫਿਰ ਵੀਰ ਦਵਿੰਦਰ ਨੂੰ ਅਸੀਂ ਸੋਲੋ ਵਾਲੇ ਪਾਸੇ ਲਿਆਏ ਸੀ, ਸੋਲੋ ਕੀਤੀਆਂ ਗੱਡੀ ਜਿਹਦੇ ਨਾਲ ਹੀ ਰੱਖਾਂ 12 ਬੋਰ ਦੀ, ਇਹ 3 ਟੇਪਾਂ ਬਾਅਦ 'ਚ ਅਸੀਂ ਸੋਲੋ ਕੀਤੀਆਂ ਵੀਰ ਦਵਿੰਦਰ ਦੀਆਂ, ਮੈਂ 3-4 ਟੇਪਾਂ ਡਿਊਟ ਕੀਤੀਆਂ ਉਹਦੀ। ਕਿੱਦਾਂ ਦਾ ਐਕਸਪੀਰੀਅੰਸ ਰਿਹਾ ਮਿਸ ਪੂਜਾ ਜੀ ਨਾਲ ਕੰਮ ਕਰਦਾ? ਬਹੁਤ ਵਧੀਆ, ਬਹੁਤ ਬਹੁਤ ਇੰਟੈਲੀਜੈਂਟ ਕੁੜੀ ਸੀ, ਬਹੁਤ ਵਧੀਆ ਕੁੜੀ ਸੀ, ਸੀ ਹੈਗੀ ਅੱਜ ਜੀ ਜੀ, ਅਤੇ ਅਸੀਂ ਵਧੀਆ, ਮਤਲਬ ਉਹਦੀ ਪਿਕਅਪ ਸੀ, ਬਸ ਇਹਨਾਂ ਮੈਨੂੰ ਜ਼ਰੂਰ ਆਖਦੇ ਸੀ ਵੀ ਭਿੰਦਰ ਜੀ ਆਪ ਤੁਹਾਡੇ ਤੋਂ ਪੈਸੇ ਡਬਲ ਲੈਣੇ ਚਾਹੀਦੇ, ਮੈਂ ਟਾਈਮ ਬਹੁਤ ਲਾਉਂਦਾ ਸੀ ਡਬਿੰਗ 'ਤੇ। ਅੱਛਾ ਜੀ, ਉਹਦੀ ਆਦਤ ਤੋਂ 15 ਮਿੰਟਾਂ 'ਚ ਗੀਤ ਡੱਬ ਕਰਕੇ ਚਲੇ ਜਾਂਦੇ, ਮੈਂ ਘੰਟਾ 1.5 ਘੰਟਾ ਲਾਉਣਾ, ਮਤਲਬ ਦਿਹਾੜੀ 'ਚ ਮੈਂ 4 ਗੀਤ ਹੀ ਕਰਨੇ 2 ਦਿਨਾਂ 'ਚ। ਮੈਂ ਜੇ ਮੇਰੇ ਕੋਲ 10 ਗੀਤ ਆ ਤਾਂ ਮੈਂ 2 ਦਿਨ ਪੂਜਾ ਤੋਂ ਟਾਈਮ ਲੈਣਾ, ਪੂਜਾ ਆਪਾਂ 2 ਦਿਨਾਂ 'ਚ ਕਰਾਂਗੇ। ਹਾਲਾਂਕਿ ਪੂਜਾ ਨੂੰ ਕੋਈ ਪ੍ਰੋਬਲਮ ਨਹੀਂ ਸੀ ਕੰਮ ਕਰਨ ਦੀ, ਉਹ 2-2 ਟੇਪਾਂ ਵੀ ਕਰ ਸਕਦੀ ਸੀ, ਬਹੁਤ ਵਧੀਆ ਸੀ। ਅਸੀਂ ਗੀਤ ਉਹਨੂੰ ਪਹਿਲਾਂ ਦੇ ਆਉਣੇ, ਜਾ ਕੇ ਤਿਆਰੀ, ਟਰੈਕ ਦੇ ਦੇਣਾ ਨਾਲ ਗੀਤ ਦੇ ਦੇਣੇ, ਉਹਨੇ ਤਕਰੀਬਨ ਆਪਦੀ ਨਿਗਾਹ ਨਹੀਂ ਗੀਤ ਕੱਢ ਲੈਂਦੀ ਸੀ, ਅਤੇ ਬਹੁਤ ਬਹੁਤ ਜ਼ਿਆਦਾ ਵਧੀਆ ਸੀ, ਵਧੀਆ ਕੁੜੀ। ਅੱਛਾ ਬਾਈ ਜੀ, ਹੁਣ ਜਦੋਂ ਤੁਸੀਂ ਮਿਹਨਤਾਨੇ ਦੀ ਗੱਲ ਕੀਤੀ ਆ, ਪੈਸੇ ਦੀ ਗੱਲ ਕੀਤੀ ਆ, ਚਲੋ ਤੁਸੀਂ ਪੇਸ਼ਕਾਰੀ ਦੇ ਵਿੱਚ ਤੁਹਾਡਾ ਨਾਮ ਜਿਹੜਾ ਆ ਬਣਿਆ ਹੋਇਆ ਆ, ਅੱਜ ਕੱਲ੍ਹ ਜੇ ਪੁਰਾਣੇ ਟਾਈਮ ਦੇ ਤੁਹਾਡੇ ਦੌਰ ਦੇ ਕਿਸੇ ਕਿਸੇ, ਮੈਂ ਜ਼ਿਆਦਾਤਰ ਨਹੀਂ, ਕਿਸੇ ਕਿਸੇ ਗੀਤਕਾਰ ਦੇ ਨਾਲ ਕਦੇ ਨਾ ਕਦੇ ਸਾਡੀ ਗੱਲਬਾਤ ਹੁੰਦੀ ਆ, ਮੁਲਾਕਾਤ ਹੁੰਦੀ ਆ, ਤਾਂ ਕਈ ਕਈ ਕਲਾਕਾਰ ਇਹ ਵੀ ਕਹਿੰਦੇ ਕਿ ਸਾਥੋਂ ਦਾਰੂ 'ਤੇ ਗੀਤ, ਦਾਰੂ ਦੇ ਕੇ ਹੀ ਸਾਨੂੰ ਗੀਤ ਲਿਖਵਾਈ ਜਾਂਦੇ ਹੁੰਦੇ ਸੀ, ਸਾਥੋਂ ਭੁੱਕੀ ਦੇ ਕੇ ਗੀਤ ਲਿਖਵਾ ਲਏ, ਇੱਦਾਂ ਦਾ ਕੁਛ ਵੀ ਚੱਲਦਾ ਹੁੰਦਾ ਸੀ? ਦੇਖੋ ਜੀ, ਜਿਹੜਿਆਂ ਨੇ ਲਿਖਿਆ ਉਹਨਾਂ ਨੂੰ ਪਤਾ ਹੁਣ, ਮੈਂ ਜਾਂ ਤਾਂ ਮਤਲਬ ਮੈਂ ਜੇ ਗੀਤ ਮੈਂ ਤੈਨੂੰ ਲਿਖ ਕੇ ਦਿੱਤਾ, ਜਾਂ ਮੈਂ ਤਾਂ ਮੇਰੀ ਟੀਮ ਨਾਲ ਹੀ ਕੰਮ ਕਰਦਾ ਸੀ ਹੈ ਨਾ। ਅੱਛਾ ਜੀ, ਉਹ 'ਚ ਕੋਈ ਦਾਰੂ ਦਾ ਜਾਂ ਭੁੱਕੀ ਦਾ ਕੋਈ ਮਤਲਬ ਨਹੀਂ ਸੀ, ਮੈਂ ਅਸੀਂ ਪੈਸੇ, ਸਾਡਾ ਪੈਸੇ ਲੈਣ ਦਾ ਤਰੀਕਾ ਜਾਂ ਪੈਸੇ ਲਾਉਣ ਦਾ ਤਰੀਕਾ ਵੱਖਰਾ ਹੀ ਸੀ। ਤੁਸੀਂ ਤੁਹਾਡੇ ਹੁਨਰ ਨੂੰ ਤੁਸੀਂ ਵਰਤਣਾ, ਤੁਸੀਂ ਵਰਤੋ,
ਅੱਛਾ ਮਿਹਨਤ ਤਾਂ ਨਾ ਵੈਸੇ ਬਾਈ ਜੇ ਗੱਲ ਕਰੀਏ ਵਧੀਆ ਮਿਲ ਜਾਂਦਾ ਸੀ ਗੀਤਾਂ ਦੇ ਸਾਹਮਣੇ ਨਹੀਂ ਮੈਂ ਤਾਂ ਤੁਹਾਨੂੰ ਦੱਸਿਆ ਮੈਂ ਤਾਂ ਕਦੇ ਕਿਸੇ ਤੋਂ ਪੈਸਾ ਲਿਆ ਹੀ ਨਹੀਂ ਅੱਛਾ ਜੀ ਮੈਂ ਪ੍ਰੋਡਿਊਸਰ ਹੀ ਸੀ ਮੈਂ ਗੋਇਲ ਕੰਪਨੀ ਨਾਲ ਅਸੀਂ ਇਕੱਠੇ ਰਹੇ ਸੀ ਪ੍ਰੋਡਿਊਸ ਕੀਤੇ ਆ ਸਾਰੇ ਤੁਸੀਂ 92 ਤੋਂ ਪਹਿਲਾਂ ਦੀ ਗੱਲ ਕਰ ਰਹੇ ਹੋ ਨਹੀਂ ਉਦੋਂ ਤਾਂ ਮਿਲਦੇ ਨਹੀਂ ਹੁੰਦੇ ਉਦੋਂ ਇਕੱਲੇ ਸਦੀਕ ਸਾਹਿਬ ਹੀ 500 ਰੁਪਇਆ ਦਿੰਦੇ ਹੁੰਦੇ ਸੀ ਅੱਛਾ ਜੀ ਗੀਤ ਦਾ ਗੀਤ ਕਰਾਂ ਹੋਰ ਨਹੀਂ ਕੋਈ ਦਿੰਦਾ ਹੁੰਦਾ ਸੀ ਮਤਲਬ ਉਦੋਂ ਰਾਇਲਟੀ ਲੱਗਦੀ ਹੁੰਦੀ ਸੀ ਪਹਿਲਾਂ HMB ਵੇਲੇ ਤਾਂ 10% 15% ਜੋ ਵੀ ਹੁੰਦੀ ਸੀ ਉਹ ਵੀ ਕਿਸੇ ਕਲਾਕਾਰ ਕੋਈ ਲਵਾ ਆਉਂਦਾ ਗੀਤਕਾਰ ਦੀ ਨਹੀਂ ਗੀਤਕਾਰ ਤਾਂ ਉਹ ਆਮ ਹੀ ਪਹਿਲਾਂ ਕਹਾਵਤ ਆ ਵੀ ਇਹ ਸ਼ਾਇਰ ਆ ਭੁੱਖਾ ਮਰਦਾ ਹੋਊ ਗੀਤਕਾਰ ਭੁੱਖੇ ਮਰਨ ਵਾਲੀ ਗੱਲ ਸੀ ਪਹਿਲਾਂ ਨਹੀਂ ਹੁਣ ਗੀਤਕਾਰਾਂ ਦੀ ਵੱਧ ਟੌਰ ਹੈ ਹੁਣ ਤਾਂ ਜਿਹਦਾ ਇੱਕ ਗੀਤ ਚੱਲ ਜਾਂਦਾ ਉਹ ਲੱਖ 2-2 ਲੱਖ ਰੁਪਈਆ ਮੰਗੀ ਜਾਂਦੇ ਅਤੇ ਅਸੀਂ ਜ਼ਰੂਰਤ ਹੀ ਨਹੀਂ ਕਰਦੇ ਹੁੰਦੇ ਸੀ ਪੈਸੇ ਮੰਗਣ ਦੀ ਜਾਂ ਗੱਲ ਕਰਨ ਦੀ ਜੀ ਜੀ ਸਾਨੂੰ ਤਾਂ ਅਗਲਾ ਮੱਥਾ ਟੇਕਦਾ ਸੀ ਵੀ ਇੰਨੇ ਹੈਗੇ ਜੀ ਲੈ ਲਓ ਹਾਂਜੀ ਮੈਂ ਅੱਛਾ ਬਾਈ ਜੀ ਤੁਸੀਂ HMB ਦੀ ਗੱਲ ਕੀਤੀ ਹੈ HMB ਰਿਕਾਰਡ ਹੋ ਰਹੇ ਨੇ ਉਹਨਾਂ ਨੇ ਕਹਿੰਦੇ ਅਸਲੀ ਕਲਾਕਾਰ ਨੂੰ ਹੀ ਰਿਕਾਰਡ ਕੀਤਾ ਆ ਹਾਂਜੀ ਉਹ ਖੈਰ ਮੈਂ HMB ਗਿਆ ਨਹੀਂ ਜੀ ਉਦੋਂ ਮੈਨੂੰ ਪਤਾ ਨਹੀਂ ਪਰ ਮੈਨੂੰ ਇਹਨਾਂ ਪਤਾ ਵੀ ਜਿਹੜੇ HMB ਨਾਲ ਕੰਮ ਕਰਦੇ ਸੀ ਜਨਾਬ ਅਹੁਜਾ ਸਾਹਿਬ ਕੰਮ ਕਰਦੇ ਸੀ ਨਾ ਅਤੇ ਜਾਂ ਜੋ ਪੁਰਾਣੇ ਬਾਈ ਸੰਧੀਲੇ ਹੋਣੀ ਗੱਲਾਂ ਕਰਦੇ ਰਹਿੰਦੇ ਜਾ ਕੇ ਗੱਲ ਕਰਦੇ ਉਹ ਫਿਰ ਮਿਹਨਤ ਵਾਲੇ ਕਲਾਕਾਰ ਸੁਰ ਵਾਲੇ ਉਹ ਸਾਰੇ ਬੰਦੇ ਸੁਰੀਲੇ ਸੀ ਮਿਊਜੀਸ਼ੀਅਨ ਦਿੱਲੀ ਦੇ ਬਹੁਤ ਵਧੀਆ ਹੁੰਦੇ ਸੀ ਮਿਊਜ਼ਿਕ ਡਾਇਰੈਕਟਰ ਸਾਰੇ ਬਹੁਤ ਵਧੀਆ ਬੇਸਿਕਲੀ ਮਿਊਜ਼ਿਕ ਡਾਇਰੈਕਟਰ ਸੀ ਹੁਣ ਇਹ ਥੋੜ੍ਹੀ ਹੈ ਵੀ ਇਹਨੂੰ ਕੀਬੋਰਡ ਵਜਾਉਣਾ ਆ ਗਿਆ ਜਾਂ ਕੰਪਿਊਟਰ ਚਲਾ ਲੈਂਦਾ ਉਹ ਮਿਊਜ਼ਿਕ ਡਾਇਰੈਕਟਰ ਬਣਿਆ ਬੈਠਾ ਇੱਥੇ ਬਿਲਕੁਲ ਜੀ ਹਾਂ ਉਹ ਬੰਦਿਆਂ ਦੀਆਂ ਅੱਛਾ ਬਾਈ ਜੀ ਜਾਂਦੇ ਜਾਂਦੇ ਗੱਲ ਕਰੀਏ ਤਾਂ ਕੀ ਮੰਨਦੇ ਹੋ ਅੱਜ ਕੱਲ੍ਹ ਦੀ ਗੀਤਕਾਰੀ ਦਾ ਮਿਆਰ ਕਿੱਥੇ ਜੇ ਖੜਾ ਆ ਦੇਖੋ ਜੀ ਜੇ ਮੈਂ ਕਹਾਂ ਮਾੜਾ ਕਹਾਂ ਤਾਂ ਉਹ ਵੀ ਵਧੀਆ ਨਹੀਂ ਲੱਗਦਾ ਜੀ ਮਤਲਬ ਵੀ ਜੇ ਜੋ ਅੱਜ ਪਰੋਸਿਆ ਜਾ ਰਿਹਾ ਉਹ ਪ੍ਰਵਾਨ ਵੀ ਕੀਤਾ ਜਾ ਰਿਹਾ ਚਾਹੇ ਉਹਨੂੰ ਥੋੜ੍ਹੇ ਬੰਦੇ ਕਰਦੇ ਨੇ ਚਾਹੇ ਹਾਣ ਮੁੰਡੇ ਕੁੜੀਆਂ ਨਵੇਂ ਜੰਗ ਵਾਲੀ ਪਸੰਦ ਕਰਦੇ ਨੇ ਉਹਨਾਂ ਨੂੰ ਉਹਨਾਂ ਦਾ ਮੈਟਰ ਆ ਉਹਨਾਂ ਦੀ ਬੋਲੀ ਆ ਉਹਨਾਂ ਦੀ ਲੈਂਗੁਏਜ ਆ ਹੈ ਨਾ ਪਰ ਹੁਣ ਜਿਹੜਾ ਗੀਤ ਜਿੰਨੀ ਛੇਤੀ ਗੀਤ ਹਿੱਟ ਹੁੰਦਾ ਉਨੀ ਛੇਤੀ ਗੀਤ ਚਲੇ ਜਾਂਦਾ ਮਤਲਬ ਗੀਤ ਦੇ ਵਿੱਚ ਇੱਦਾਂ ਦਾ ਮਸਾਲਾ ਨਹੀਂ ਹੁੰਦਾ ਵੀ ਉਹ ਖੜ੍ਹਾ ਰਹੇ ਉਹਨੂੰ ਕੋਈ ਡਿੱਗੇ ਨਾ ਬੜੀ ਛੇਤੀ ਡਿੱਗਦਾ ਤੁਹਾਡਾ ਆਪਦਾ ਗੀਤ ਹੀ ਤੁਹਾਡੇ ਦੂਜੇ ਗੀਤ ਨੂੰ ਸਿੱਟ ਦਿੰਦਾ ਆ ਕੇ ਜਾਂ ਹੋਰ ਸਮਕਾਲੀ ਸਿੰਗਰ ਦਾ ਕਿਸੇ ਦਾ ਗੀਤ ਆ ਕੇ ਹਿੱਟ ਹੋ ਜਾਂਦਾ ਉਹ ਦੂਜੇ ਨੂੰ ਭੁੱਲ ਜਾਂਦੇ ਲੋਕ ਉਹਦੇ ਮਗਰ ਪੈ ਜਾਂਦੇ ਆ ਲੋਕ ਹੁਣ ਉੱਡਦੀਆਂ ਫੜਨ ਲੱਗ ਗਏ ਬਿਲਕੁਲ ਜੀ ਪਹਿਲਾਂ ਗੀਤ ਮਿਊਜ਼ਿਕ ਜਿਹੜਾ ਸੀ ਸੁਣਿਆ ਜਾਂਦਾ ਸੀ ਮੋਟਰਾਂ 'ਤੇ ਘਰਾਂ 'ਚ ਟੇਪਾਂ ਲੱਗਦੀਆਂ ਸੀ ਇੱਕ ਪਾਸੇ ਟੇਪ ਚੱਲੀ ਜਾਂਦੀ ਰੀਲ ਚੱਲੀ ਜਾਂਦੀ ਇੱਕ ਪਾਸੇ ਬੰਦੇ ਕੰਮ ਕਰੀ ਜਾਂਦੇ ਹੁਣ ਗੀਤ ਰਹਿ ਗਏ ਡਮ ਡਮ DJ ਵਾਲ DJ ਜੀ ਤਾਂ ਸੁਣ ਜਾਂਦਾ ਗੀਤ ਹੁਣ ਸੁਣਦਾ ਹੀ ਕੋਈ ਨਹੀਂ ਜਾਂਦਾ ਸੁਣਦਾ ਕੱਲ੍ਹ ਕੰਨਾਂ ਚਲਾ ਕੇ ਸੁਣੀ ਜਾਂਦੇ ਨੇ ਲੋਕ ਸੁਣਿਆ 10 ਗੁਣਾ ਜਾਂਦਾ ਪਹਿਲਾਂ ਨਾਲੋਂ ਹੁਣ ਹਰ ਫੋਨ ਮੋਬਾਈਲ ਦੇ ਵਿੱਚ 500 ਗੀਤ ਆ ਹਰ ਬੰਦੇ ਕੋਲ ਅਤੇ ਨਵੇਂ ਅੱਡ ਆ ਰਹੇ ਆ ਬਿਲਕੁਲ ਜੀ ਠੀਕ ਹੈ ਜੀ ਪਹਿਲਾਂ ਤਾਂ ਉਹੀ ਇੱਕ ਟੇਪ ਹੁੰਦੀ ਉਸੇ ਨੂੰ ਮੁੜ ਮੁੜ ਸੁਣੀ ਜਾਂਦੇ ਸਾਨੂੰ ਮੈਨੂੰ ਯਾਦ ਆ ਵੀ ਸਾਡੀਆਂ ਟੇਪਾਂ ਲੋਕ 5-5 ਵਾਰੀ ਵੀ ਲਿਜਾਂਦੇ ਵੀ ਟੁੱਟ ਗਈਆਂ 5ਵੀਂ ਵਾਰ ਲੈ ਕੇ ਚੱਲਿਆ ਬਾਈ ਟੇਪ ਪਰ ਹੁਣ 5 ਵਾਰੀ ਗੀਤ ਸੁਣ ਕੇ ਅਗਲਾ ਕਹਿੰਦਾ ਇਹਨੂੰ ਮੁੜ ਕੇ ਸੁਣਨਾ ਹੀ ਨਹੀਂ ਸੁਣਨਾ ਇਹ ਭਜੀ ਇਹੀ ਕਾਰਨ ਸੀ ਫਿਰ ਲੋਕਾਂ ਦੇ ਜ਼ੁਬਾਨ 'ਤੇ ਗੀਤ ਚੜ੍ਹ ਜਾਂਦੇ ਸੀ ਅੱਜ ਵੀ ਚੜ੍ਹੇ ਉਹ ਗੀਤ ਲੋਕਾਂ ਦੇ ਆਪਦੇ ਗੀਤ ਸੀ ਜੀ ਉਹ ਜੇ ਕੋਈ ਵੀ ਗੀਤ ਅਸੀਂ ਲਿਖਦੇ ਹਾਂ ਨਾ ਉਹ ਆਪਦਾ ਗੀਤ ਸੀ ਉਹਨੂੰ ਲੱਗਦਾ ਸੀ ਇਹ ਮੇਰੀ ਸਟੋਰੀ ਹੈ ਹੁਣ ਮੇਰੀ ਸਟੋਰੀ ਨਹੀਂ ਲੱਗਦੀ ਹੁਣ ਸਾਹਮਣੇ ਵੀਡੀਓ ਵਾਲੇ ਦੀ ਲੱਗਦੀ ਜਿਹੜਾ ਵੀਡੀਓ ਬਣਾਈ ਜਾਂਦਾ ਜਿਹੜੀ ਵੀਡੀਓ ਦੇਖਦੇ ਹਾਂ ਆਪਾਂ ਉਹ ਚੱਕਰ ਹੈ ਜੀ ਜੀ ਭਾਵੇਂ ਅੱਜ ਤੁਸੀਂ ਗਾਇਕੀ ਤੋਂ ਕੋਹਾਂ ਦੂਰ ਹੋਏ ਬੈਠੇ ਹੋ ਪਾਸੇ ਹੋਏ ਬੈਠੇ ਹੋ ਪਰ ਅੱਜ ਕੱਲ੍ਹ ਦੀ ਗੀਤਕਾਰੀ ਗਾਇਕੀ ਸੁਣ ਕੇ ਦਿਲ ਦੇ ਵਿੱਚ ਕਦੇ ਨਾ ਕਦੇ ਨਮੋਸ਼ੀ ਆਉਂਦੀ ਆ ਕਿੱਥੇ ਉਹ ਗੀਤਕਾਰੀ ਸੀ ਅਤੇ ਕਿੱਥੇ ਅੱਜ ਦੀ ਗੀਤਕਾਰੀ ਆ ਨਹੀਂ ਖੈਰ ਨਮੋਸ਼ੀ ਸਾਨੂੰ ਤਾਂ ਨਹੀਂ ਆਉਂਦੀ ਕਿਉਂਕਿ ਸਾਡੇ ਲਿਖੇ ਨਹੀਂ ਹੈ ਉਹ ਪਰ ਤੁਸੀਂ ਉਸ ਸਾਨੂੰ ਫਿਕਰ ਹੁੰਦਾ ਇਸ ਗੱਲ ਬਿਲਕੁਲ ਫਿਕਰ ਦੀ ਗੱਲ ਇਸ ਗੱਲ ਦਾ ਫਿਕਰ ਹੈ ਮੈਂ ਅਕਸਰ ਹੀ ਕਹਿੰਦਾ ਵੀ ਜਿਹੜੇ ਮੁੰਡੇ ਵਧੀਆ ਲਿਖੇ ਜਾਂਦੇ ਆ ਉਹਨਾਂ ਨੂੰ ਚਾਹੀਦਾ ਹੋਰ ਵਧੀਆ ਲਿਖਣ ਯਾਰ ਹੈ ਨਾ ਮਾੜਾ ਜਿਹਾ ਗੀਤ ਨੂੰ ਪੜ੍ਹ ਲੈਣ ਆਪਦਾ ਗੀਤ ਸਾਡੇ ਮੇਰੇ ਉਸਤਾਦ ਜਨਾਬ ਦੀਪ ਜੀ ਤੁਸੀਂ ਸਾਹਿਬ ਕਹਿੰਦੇ ਸੀ ਜਿੰਨੇ ਵਾਰੀ ਗੀਤ ਤੁਸੀਂ ਪੜ੍ਹੋਗੇ ਉਨੇ ਵਾਰੀ ਗੀਤ ਨਵਾਂ ਬਣ ਜੂਗਾ ਜੀ ਸਾਫ਼ ਵਧੀਆ ਹੋ ਜਾਂਦਾ ਗਲਤੀਆਂ ਨਿਕਲ ਜਾਂਦੀਆਂ ਨੇ ਹੁਣ ਤਾਂ ਅਗਲਾ ਕਹਿੰਦਾ ਜੀ ਮੈਂ ਤਾਂ ਉਹ ਸੁਣ ਮੈਂ ਬੜਾ ਇੱਕ ਗੱਲ 'ਤੇ ਜਸ ਹੈਰਾਨ ਹੈ ਤੁਸੀਂ ਮੇਰਾ ਗੀਤ ਸੁਣਿਆ ਉਹ ਤੈਨੂੰ ਇੱਕ ਭਿੰਦਰਾਂ ਪੁੱਛਦੀਆਂ ਗੱਲ ਵੀ ਹੋਇਆ ਕਿ ਮੁਹੱਬਤਾਂ ਇਹ ਹੁਣ ਮੇਰਾ ਪਹਿਲੇ ਗੀਤ 'ਚ ਨਾ ਚਲੋ ਮੈਨੂੰ ਮੇਰੇ ਮਿੱਤਰ ਬਾਈ ਮੌਕੇ ਹੋਣੀ ਕਹਿਣ ਲੱਗੇ ਬਾਈ ਤੁਸੀਂ ਵੀ ਪਾਓ ਇਹ ਸੰਧੂ ਸਾਹਿਬ ਦਾ ਗੀਤ ਸੀ ਦਦਾਰ ਸੰਧੂ ਸਾਹਿਬ ਦਾ ਚੱਤੋ ਪੈਰ ਰਹਿੰਦਾ ਵੇ ਦਦਾਰ ਤੇਰਾ ਨਾਂ ਨੱਚਦਾ ਬੁੱਲਾਂ ਦੇ ਉੱਤੇ ਮੇਰੇ ਅੱਛਾ ਜੀ 10 ਟੋਆ ਪੱਟਣੀ ਮੈਂ ਦੱਬਾਂ ਕਿਹੜੀ ਥਾਂ ਦਿੱਤੇ ਹੋਏ ਦਲਾਸੇ ਦੇ ਰੇ ਕਿਉਂਕਿ ਵੀ ਐਵੇਂ ਦਦਾਰ ਭਾਜੀ ਨੇ ਪਾਇਆ ਸੀ ਨਾ ਜੀ ਅਤੇ ਚਲੋ ਮੈਂ ਯਾਰ ਕੋਈ ਨਹੀਂ ਮੈਂ ਮੇਰਾ ਇਹ ਗੀਤ ਸੋਲੋ ਸੀ ਸੋਲੋ ਤੋਂ ਮੈਨੂੰ ਡਿਊਟ ਕਰ ਲੱਗਿਆ ਤਾਂ ਉਹਦੇ 3 ਪਾਤਰ ਮੈਂ ਡਿਸਾਈਡ ਕੀਤੇ ਵੀ ਇੱਕ ਕੁੜੀ ਤੋਂ ਮੁੰਡਾ ਮੁਹੱਬਤ ਕਰਦੇ ਉਹ ਕੁੜੀ ਛੱਡ ਕੇ ਚਲੀ ਜਾਂਦੀ ਉਹ ਦੂਜੀ ਕੁੜੀ ਉਹਨੂੰ ਪੁੱਛਦੀ ਹੈ ਬਿਲਕੁਲ ਜੀ ਥੋਟ ਤਾਂ ਮੇਰਾ ਇਹ ਸੀ ਬਿਲਕੁਲ ਜੀ ਮੈਂ ਤੈਨੂੰ ਪੁੱਛਦਾ ਹਾਂ ਵੀ ਜਸ ਕੀ ਹੋਇਆ ਤੇਰਾ ਚੈਨਲ ਕਿੱਦਾਂ ਚੱਲ ਰਿਹਾ ਕੀ ਗੱਲ ਹੈ ਨਾ ਉਹ ਪੁੱਛਦੀ ਤਾਂ ਇਹ ਹੈ ਤੈਨੂੰ ਇੱਕ ਭਿੰਦਰ ਮੈਂ ਪੁੱਛਦੀ ਹਾਂ ਗੱਲ ਵੇ ਹੋਇਆ ਕਿ ਜੇ ਤੇਰੀਆਂ ਮੁਹੱਬਤਾਂ ਦਾ ਹੱਲ ਵੇ ਹੈ ਨਾ ਮੇਰੀ ਸੋਚ ਆਖਦੀ ਹੈ ਸੁਣ ਸੋਹਣਿਆ ਵੇ ਨਾ ਕਿਸ਼ਤੀ ਤੂਫਾਨਾਂ 'ਚ ਕਿਨਾਰਾ ਦਿੰਦੀ ਹੈ ਠੇਕਿਆਂ ਦੇ ਪਈ ਜਿਹੜੀ ਮੇਰੀ ਜ਼ਿੰਦਗੀ 'ਚ ਆਈ ਇੱਕ ਮੁਟਿਆਰ ਸੀ ਸਾਰਾ ਕੁਝ ਦਿੱਤਾ ਨਹੀਂ ਮੈਂ ਉਹਦੇ ਉੱਤੋਂ ਵਾਰ ਸੀ ਪਤਾ ਨਹੀਂ ਜਹਾਜ਼ ਚੜ੍ਹ ਕਿਹੜੇ ਦੇਸ਼ ਗਈ ਜਿਹੜੀ ਆਖਦੀ ਸੀ ਜਾਊਂਗੀ ਨਾ ਦੂਰ ਸੁਣਿਆ ਵਾਜੀ ਹੈ ਨਾ ਤੁਸੀਂ ਇਸ ਗੀਤ ਨੂੰ ਬਾਈ ਜਸ ਇੱਕ ਵਾਰੀ ਸੁਣੋ ਇਹਦੀ
ਅਸੀਂ ਇੱਕ ਗੀਤਕਾਰ ਹੈ, ਅਸੀਂ ਇੱਕ ਸ਼ਬਦ ਜੋੜਬੰਦੀ ਕਰਦੇ ਹਾਂ, ਲੋਕਾਂ ਨੂੰ ਕਰਦੇ ਹਾਂ, ਵੀ ਅਸੀਂ ਕੋਈ ਇਹਦੇ ਨਾਲ ਡੀਸੀ ਤਾਂ ਲੱਗੇ ਨਹੀਂ। ਬਿਲਕੁਲ ਜੀ, ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਹਰ ਦੂਜੀ ਲਾਈਨ 'ਚ ਗੀਤ ਨਾ ਪਾ ਕੇ ਬਹਿ ਜਾਂਦੇ ਨੇ ਵੀ ਯਾਰ ਥੋਟ। ਉਹ ਤਾਂ ਮੈਂ ਅੱਛਾ ਇੱਕ ਰੀਅਲ ਗੱਲ ਇਹ ਹੈ, ਮੈਂ ਅਸੀਂ ਗੀਤ ਡੱਬ ਹੋ ਗਿਆ, ਮੈਂ ਪੂਜਾ ਨੂੰ ਕਿਹਾ ਪੂਜਾ ਇਹਨੂੰ ਇੱਥੋਂ ਡਿਲੀਟ ਕਰ ਦੇ, ਮੈਂ ਭਾਅ ਜੀ ਨੂੰ ਕਿਹਾ ਭਾਅ ਜੀ ਇਹਨੂੰ ਡਿਲੀਟ ਕਰ ਦਿਓ ਅਤੇ ਪੂਜਾ ਇੱਥੇ ਕਰ ਦੇ, ਤੈਨੂੰ ਇੱਕ ਸੋਹਣੇ ਆ ਮੈਂ ਪੁੱਛਦੀ ਹਾਂ ਗੱਲ ਵੇ ਇਹ ਕਰ ਦੇ। ਪੂਜਾ ਕਹਿੰਦੀ ਮੈਂ ਨਹੀਂ ਕਰੂੰਗੀ, ਕਹਿੰਦੀ ਬਹੁਤ ਅੱਛਾ ਲੱਗਦਾ ਮੈਂ ਨਹੀਂ ਕਰਨਾ, ਜੇ ਪੂਜਾ ਕਰ ਦਿੰਦੀ ਮੇਰੇ ਅੱਖੇ ਲੱਗ ਜਾਂਦੀ ਐਂ ਲੋਕਾਂ ਨੇ ਨਾ ਹੀ ਨਹੀਂ ਪਾਉਣੀ ਸੀ ਪਹਿਲਾਂ ਗੀਤਾਂ 'ਚ, ਉੱਥੇ ਰਹਿ ਜਾਂਦਾ। ਮੈਂ ਕਢਾਉਂਦਾ ਸੀ, ਅੱਛਾ ਜੀ ਮੈਂ ਕਢਾਉਂਦਾ ਸੀ ਵੀ ਵਧੀਆ, ਅਗਲੇ ਕਹਿੰਦੇ ਯਾਰ ਫੋਕਰਾ ਹੋ ਗਿਆ ਭਿੰਦਰ, ਪਹਿਲੀ ਲਾਈਨ 'ਚ ਨਾ ਪਾ ਕੇ ਬਹਿ ਗਿਆ। ਉਹ ਬੇਸਿਕਲੀ ਉਹ ਪੁੱਛਦਾ ਹੈ, ਜਿਵੇਂ ਮੈਂ ਤੈਨੂੰ ਪੁੱਛ ਰਿਹਾ ਜਸ ਕੀ ਬਣਿਆ ਤੇਰਾ, ਉਹ ਬੇਸਿਕ ਹੁਣ ਸਟੋਰੀ ਤਾਂ ਗੀਤ ਦੀ ਕੋਈ ਬਣਾਉਂਦਾ ਨਹੀਂ ਹੈ। ਬਿਲਕੁਲ ਜੀ, ਹੁਣ ਤੂੰ ਸੋਚ ਲਿਆ ਬਸ ਗੀਤ ਕੋਈ ਲਾਈਨ ਆ ਗਈ ਜਾਂ ਕੋਈ ਬ੍ਰਾਂਡ ਨਵਾਂ ਆ ਗਿਆ ਉਹ ਚੱਕ ਲਿਆ, ਹੁਣ ਬੁਰਜ ਖਲੀਫਾ ਚੱਕੀ ਫਿਰਦੇ ਸਾਰੇ ਬੁਰਜ ਖਲੀਫਾ ਵਰਗੀ। ਹੁਣ ਯਾਰ ਕਮਾਲ ਆ, ਉਹ ਬੁਰਜ ਖਲੀਫਾ ਬਹੁਤ ਵੱਡੀ ਬਿਲਡਿੰਗ ਹੈ, ਤੁਸੀਂ ਕੁੜੀ ਨੂੰ ਐਡੀ ਕਿਵੇਂ ਬਣਾਉਂਦੇ ਹੋਗੇ ਯਾਰ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਪਤਾ ਨਹੀਂ ਕਿਉਂ ਕਰਦੇ ਨੇ ਬੱਚੇ। ਹਾਲਾਂਕਿ ਪਹਿਲੇ ਗੀਤਕਾਰ ਚਾਂਤਾਰਿਆਂ ਦੀ ਗੱਲਾਂ ਵੀ ਕਰਦੇ ਆ, ਕਰਦੇ ਆ, ਅਸੀਂ ਬਹੁਤ ਕੀਤੀਆਂ, ਸਾਰੇ ਬਹੁਤ ਗੱਲਾਂ ਕਰਦੇ ਨੇ, ਹੈ ਨਾ। ਇਹ ਮੇਰੇ ਉਸ ਗੀਤ 'ਚ ਵੀ ਹੈਗੀ ਹੈ, ਆਪਾਂ ਚੰਦ ਚਕੋਰ ਦੀ ਗੱਲ ਕਰਦੇ ਹਾਂ, ਆਪਾਂ ਸਾਰੀਆਂ ਗੱਲਾਂ ਕਰਦੇ ਹਾਂ, ਕਰਨ ਵਾਸਤੇ ਬਣੀਆਂ ਨੇ, ਪਰ ਯਾਰ ਕੁਛ ਉਸ ਨੂੰ ਕੁਛ ਲੈਵਲ ਤੱਕ ਤਾਂ ਰੱਖੋ। ਬਿਲਕੁਲ ਜੀ, ਫਿਰ ਇਹ ਮਤਲਬ ਨਾ ਸਮਝੀ ਦੀਆਂ ਗੱਲਾਂ, ਛੋਟੀ ਸੋਚ ਦੀਆਂ ਗੱਲਾਂ, ਜਿਨ੍ਹਾਂ ਨੇ ਕੁਛ ਸਿੱਖਿਆ ਨਹੀਂ ਹੈ ਜਾਂ ਉਹਨਾਂ ਦੀ ਉਮਰ ਹੀ ਹੈ ਨਹੀਂ ਜਾਂ ਉਹਨਾਂ ਦਾ ਤਜਰਬਾ ਹੀ ਹੈ ਨਹੀਂ, ਉਹ ਆਪਦੇ ਗੀਤਾਂ ਨੂੰ ਬਾਅਦ 'ਚ ਸੁਣ ਕੇ ਸ਼ਰਮਿੰਦਾ ਹੋਇਆ ਕਰਨਗੇ ਬੰਦੇ। ਅਤੇ ਬਾਈ ਜੀ, ਗੀਤਾਂ ਦੇ ਵਿੱਚ ਜਿਹੜੀ ਇੰਗਲਿਸ਼ ਵਰਡ ਦੀ ਜਿਹੜੀ ਹੈ ਨਾ ਆਉਣਾ ਹੋਇਆ ਆ, ਉਹ ਵੀ ਮਤਲਬ ਤੁਹਾਡੇ ਛੁੱਟੀਆਂ ਤਕਰੀਬਨ ਮੇਰੇ ਹਿਸਾਬ 'ਚ ਵੀ ਅਸੀਂ ਸਭ ਤੋਂ ਪਹਿਲਾਂ ਅਸੀਂ ਕੀਤਾ ਉਹ ਜੀ, ਵੀ ਆਹ ਮਿਸ ਕਰਦਾ ਜਾਂ ਸੈਲੀਬ੍ਰੇਟ ਕਰਾਂਗੇ, ਸਾਨੂੰ ਤੂੰ ਕਤਾਰਾਂ 'ਚ ਲਾਈ ਫਿਰਦਾ ਹੈ, ਵੀਰ ਦਵਿੰਦਰ ਦਾ ਗੀਤ ਸੀਗਾ ਉਹ 'ਚ, ਅਤੇ ਬਿਲੋ ਨੇ ਤੇਰੇ ਮੈਸੇਜ ਨੇ ਮੇਰੀ ਡੈਡੀ ਤੋਂ ਪਰੇਡ ਕਰਾਤੀ, ਤੇਰੀ ਫਲਾਇੰਗ ਕਿਸ ਨੇ ਕੱਲ੍ਹ ਮੰਮੀ ਤੋਂ ਪੜਾ, ਇਹ ਸਾਰੇ ਗੀਤ ਇੱਦਾਂ ਦੇ ਸੋਹਣਿਆ ਤੈਨੂੰ ਕਹਾਂ ਲਵ ਜੂ ਵੀਰ ਤੁੰਦਰ, ਇੱਦਾਂ ਦੇ ਗੀਤ ਮਤਲਬ ਅਸੀਂ ਸ਼ੁਰੂ ਕੀਤੇ ਸੀ ਕੰਮ ਇਹ। ਭਿੰਦਰ ਡੱਬ ਵਾਲੀ ਤੁਹਾਡੇ ਮਤਲਬ ਐਕਸਪੈਰੀਮੈਂਟ ਕੀਤੇ ਹੋਏ ਹਿੱਟ ਗਏ ਅਤੇ ਅੱਜ ਅਪਣਾ ਰਹੇ ਆ ਹਰ ਕੋਈ ਗੀਤਕਾਰ ਕਲਾਕਾਰ, ਵਧੀਆ ਹੁਣ ਲੋਕ ਕਰਦੇ ਆ, ਹੁਣ ਤਾਂ ਚੱਲ ਖੈਰ ਦੌਰ ਹੀ ਆ ਗਿਆ ਵੀ ਹੁਣ ਬੱਚੇ ਗੌਰਮੈਂਟ ਸਕੂਲਾਂ ਦੇ ਪੜ੍ਹੇ ਉਹੀ ਗੀਤਕਾਰ ਨੇ, ਸਾਡੇ ਜਿੰਨੇ ਮੁੰਡੇ ਨੇ ਜਾ ਰਹੇ ਬਾਹਰ ਕਨੇਡਾ ਅਮੈਰੀਕਾ ਆਸਟ੍ਰੇਲੀਆ ਬੈਠੇ ਨੇ, ਉਹਨਾਂ ਦੀ ਲੈਂਗੁਏਜ ਹੋ ਗਈ, ਹੁਣ ਉਸ ਲੈਂਗੁਏਜ ਨੂੰ ਉਹ ਚੀਜ਼ ਨੂੰ ਉਹ ਗੀਤਾਂ 'ਚ ਪਾ ਰਹੇ ਨੇ, ਵਧੀਆ ਲੱਗਦਾ ਮੈਨੂੰ ਵੀ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਪਰ ਬਸ ਇੱਕ ਸਟੋਰੀਕਲੀ ਰੱਖਿਆ ਕਰਨ ਯਾਰ, ਉਹਦਾ ਮੈਸੇਜ ਹੋਵੇ ਸਾਲਾ ਵਿੱਚ ਸਾਲਾ, ਫਿਰ ਉਹਦੇ 'ਚ ਹੋਰ ਕੁਛ ਨਹੀਂ ਹੈ ਵੀ ਉਹ ਫਿਰ ਗੀਤਕਾਰ ਜਿਉਂਦਾ ਰਹੂਗਾ, ਹੋਰ ਨਹੀਂ, ਚੱਲ ਤਾਂ ਗਏ ਹੀ ਉਹ, ਚੱਲ ਤਾਂ ਰਹੇ ਹੈ, ਨੋ ਡਾਊਟ ਵੀ ਚੱਲ ਦਿੰਦੀ ਵੀ ਨਹੀਂ ਚੱਲ ਸਕਦੇ, ਪਰ ਕੱਲ੍ਹ ਨੂੰ ਉਹਨਾਂ ਨੂੰ ਵੀ ਕੋਈ ਚੱਕੇ ਬਿਲਕੁਲ ਵੀ ਵਧੀਆ ਗੀਤ ਹੈ ਇਹ, ਬਿਲਕੁਲ ਜੀ, ਫਿਰ ਸਵਾਦ ਆਉਂਦਾ। ਬਿਲਕੁਲ ਜੀ, ਅੱਛਾ ਬਾਈ ਜੀ, ਤੁਸੀਂ ਦੱਸਿਆ ਕਿ ਜਿੱਦਾਂ ਹੁਣ ਵੀ ਇੱਕ ਤੁਸੀਂ ਮੁੰਡੇ ਨੂੰ ਲਾਂਚ ਕੀਤਾ ਹੈ, ਹੈ ਨਾ, ਉਹ ਪੁਰਾਣਾ ਸਵਾਦ ਮਿਲਿਆ ਉਹਨਾਂ ਦੇ ਵਿੱਚੋਂ ਜਾਂ ਨਹੀਂ ਮਿਲਿਆ ਉਹਨਾਂ ਦੀ ਆਵਾਜ਼ ਦੇ ਵਿੱਚ ਉਹਨਾਂ ਦੀ ਗੀਤ? ਹਾਂਜੀ, ਉਹ ਮੁੰਡੇ ਦੀ ਟੋਨ ਵਧੀਆ ਸੀ, ਸਕੇਲ ਬਹੁਤ ਵਧੀਆ ਸੀ ਮੁੰਡੇ ਦਾ ਉਹਦਾ, ਪਰ ਬਸ ਮੇਰੀਆਂ ਕੁਛ ਮਜਬੂਰੀਆਂ ਸੀ ਕੁਛ, ਮੈਂ ਹਾਲਾਂਕਿ ਉਹ ਚਾਹੁੰਦੇ ਸੀ ਵੀ ਮੈਂ ਕੰਮ ਕਰਾਂ, ਪਰ ਮੈਂ ਨਹੀਂ ਕਰ ਸਕਿਆ, ਕਿਉਂ ਜਵਾਕਾਂ ਦੀ ਇਹ ਹੁੰਦੀ ਹੈ ਵੀ ਉਹਦੇ ਵਰਗਾ ਕਰਨਗੇ ਜਾਂ ਉਹਦੇ ਵਰਗਾ ਕਰਨਗੇ, ਮੈਂ ਕਹਿੰਦਾ ਨਹੀਂ ਯਾਰ ਵੀ ਮੈਂ ਮੇਰੇ ਹਿਸਾਬ ਨਾਲ ਕਰੂੰਗਾ, ਪਰ ਅਸੀਂ ਇੱਕ ਪਾਰਟਨਰ ਦੋ ਤਿੰਨ ਸੀ, ਫਿਰ ਜਦੋਂ ਦੋ ਤਿੰਨ ਪਾਰਟਨਰ ਹੋ ਜੀ ਉਦੋਂ ਮਿਜ਼ਾਜ਼ ਨਹੀਂ ਮਿਲਦੇ, ਗੱਲ ਨਹੀਂ ਮਿਲਦੀ, ਹੈ ਨਾ। ਅੱਛਾ ਬਾਈ ਜੀ, ਤੁਹਾਡੇ ਕੋਲ ਕਲਾਕਾਰ ਆ ਕੇ ਇਹ ਵੀ ਕਹਿੰਦੇ ਹੋਣ ਕਿ ਉਹਦੇ ਵਰਗਾ ਗੀਤ ਲਿਖ ਕੇ ਦਿਓ? ਹਾਂ, ਬਹੁਤ ਕਹਿੰਦੇ ਨਹੀਂ, ਮੈਂ ਵੀ ਉਹਦੇ ਵਰਗਾ ਅਸੀਂ ਨਹੀਂ ਲਿਖ ਸਕਦੇ। ਕੀ ਕਹਿੰਦੇ ਹੁੰਦੇ? ਅਸੀਂ ਤਾਂ ਆਪਦੇ ਵਰਗੇ ਲਿਖ ਸਕਦੇ, ਭਿੰਦਰ ਰੱਬ ਤਾਂ ਆਪਦੇ ਗੀਤ ਹੀ ਲਿਖ ਸਕਦਾ, ਜੇ ਤੁਸੀਂ ਮੇਰੇ ਕਿਸੇ ਗੀਤ ਵਰਗਾ, ਹਾਲਾਂਕਿ ਅਗਲਾ ਕਹਿੰਦਾ ਫਲਾਨੀ ਮੇ ਤੇਰਾ ਹਿੱਟ ਗੀਤ, ਉਹਦੇ ਵਰਗੇ ਬੋਤਲਾਂ ਵਰਗਾ ਲਿਖਦੇ, ਮਹਿਫਲਾਂ ਵਰਗਾ ਲਿਖਦੇ, ਅੰਗੂਠਿਆਂ ਦੇ ਨਿਸ਼ਾਨ ਵਰਗਾ ਲਿਖਦੇ, ਟੁੱਟੇ ਦਿਲ ਨਹੀਂ ਜੁੜਦੇ ਲਿਖਦੇ, ਦਿਲ ਟੁੱਟ ਕੇ, ਮਤਲਬ ਦਿਲ 'ਤੇ ਜਿੰਨੇ ਮੈਂ ਗੀਤ ਲਿਖੇ ਸ਼ਾਇਦ ਕੋਈ ਬੰਦਾ ਲਿਖ ਨਹੀਂ ਸਕਦਾ, ਇੰਨੇ ਗੀਤ ਮੇਰੇ ਦਿਲ 'ਤੇ ਆ। ਮੇਰੇ ਲੋਕ ਤੱਥ ਜਸਿੰਦਰ ਦੇ ਬਹੁਤ ਵਧੀਆ, ਹਰਮਨਦੀਪ ਦੇ ਬਹੁਤ ਵਧੀਆ ਲੋਕ ਤੱਥ ਮੇਰੇ ਜਿਹੜੇ ਗੀਤ ਰਿਕਾਰਡ ਹੋਏ ਨੇ, ਅਤੇ ਇੰਨੇ ਵਧੀਆ ਗੀਤ, ਜੇ ਮੈਂ ਕਹਾਂ ਵੀ ਮੈਂ ਉਸ ਗੀਤ ਵਰਗਾ ਗੀਤ ਦੁਬਾਰਾ ਲਿਖਾਂ, ਨਾ, ਜਿਹੜਾ ਗੀਤ ਆ ਸਕਦਾ ਹੋ ਉਦੋਂ ਵੀ ਵਧੀਆ ਹੋ ਸਕਦਾ, ਹੋ ਸਕਦਾ, ਉਹ ਹੋ ਸਕਦਾ। ਭਾਅ ਜੀ, ਜ਼ਿੰਮੇਵਾਰੀ ਵੀ ਤੁਹਾਨੂੰ ਲੱਗਦਾ ਇੱਕ ਵੱਧ ਜਾਂਦੀ ਹੈ ਜਦੋਂ ਇੱਕ ਹਿੱਟ ਗੀਤ ਦਿੱਤਾ ਤਾਂ ਫਿਰ ਲੋਕਾਂ ਦੀਆਂ ਐਕਸਪੈਕਟੇਸ਼ਨਸ ਵੱਧ ਜਾਂਦੀਆਂ ਕਿ ਭਿੰਦਰ ਡੱਬ ਵਾਲੀ ਸਾਹਿਬ ਇਦੋਂ ਉੱਪਰ ਦਾ ਹੀ ਲਿਖਣਗੇ? ਨਹੀਂ, ਲਿਖਣਗੇ ਨਹੀਂ, ਮੈਨੂੰ ਮੇਰੀ ਪ੍ਰੋਬਲਮ ਇਹ ਨਹੀਂ ਸੀ, ਮੈਨੂੰ ਹੁਣ ਮੈਨੂੰ ਪਤਾ ਮੇਰਾ ਕਿ ਜਸਿੰਦਰ ਦਾ ਖਾੜਾ ਹਿੱਟ ਹੋ ਗਿਆ ਜੀ, ਤੇਰੇ ਮੈਂ ਛੋਟੀ ਜਿਹੀ ਮਿਸਾਲ ਦੇਣਾ, ਬਹੁਤ ਜ਼ਿਆਦਾ ਹਿੱਟ ਹੋ ਗਿਆ ਜੀ, ਅਗਲੀ ਟੇਪ ਮੈਂ ਕਰਨੀ, ਥੋਟ ਮੈਂ ਬਣਾਈ ਬੈਠਾ, ਹਾਲ ਮੈਂ ਰਾਂਝਾ ਜੋਗੀ ਵਾਲਾ, ਹੈ ਨਾ, ਉਧਰੋਂ ਮੇਰੇ ਡਿਸਪਿਊਟ ਹੋ ਗਿਆ ਟੀ ਸੀਰੀਜ਼ 'ਚ ਤੋਂ ਬੈਠੇ, ਮੈਨੂੰ ਇਹ ਲੱਗਦਾ ਸੀ ਵੀ ਯਾਰ ਜੇ ਹੁਣ ਹਿੱਟ ਹੋ ਗਈ ਜਸਵਿੰਦਰ, ਇੰਨੀ ਸੁਪਰ ਡੁਪਰ ਹਿੱਟ ਹੋ ਗਿਆ ਖਾੜਾ, ਵੀ ਇੱਦੂ ਉੱਤੇ ਮੈਂ ਇਹਦਾ ਕੀ ਕਰਾਂ, ਫਿਰ ਮੈਨੂੰ ਸੋਚਣਾ, ਫਿਰ ਮੈਂ ਲਿਖਿਆ ਨਾ ਉਹ ਮੈਂ ਲੁੱਟੀ ਗਈ ਨਣਾ ਨੇ ਨਹੀਂ ਮੇਰਾ ਰਾਂਝਾ, ਉਹ ਫਿਰ ਉਦੋਂ ਉੱਤੇ ਹੀ ਆ, 15 ਦਿਨਾਂ 'ਚ 3.5 ਲੱਖ ਟੇਪ ਵਿਕੀ ਸੀ ਟੀ ਸੀਰੀਜ਼ ਦੀ, ਮਤਲਬ ਬਹੁਤ ਟੇਪ ਵਿਕੀ ਉਹ। ਫਿਰ ਮੈਂ ਜਸਵਿੰਦਰ ਦਾ ਧਾਰਮਿਕ ਪ੍ਰੋਜੈਕਟ ਕੀਤਾ ਟੀ ਸੀਰੀਜ਼ ਤੋਂ ਅੰਬਰਸਰ ਨੂੰ ਚਲੀ ਗਏ, ਬਹੁਤ ਸੁਪਰ ਡੁਪਰ ਵਿਕਿਆ, ਵੀ ਅਸੀਂ ਜੀ
ਅਤੇ ਸਰੋਤਿਆਂ ਨੇ ਪ੍ਰਵਾਨ ਕੀਤਾ, ਪਰਮਾਤਮਾ ਨੇ ਫਲ ਫੁੱਲ ਲਾਏ ਹੈ। ਮੈਂ ਕਹਿੰਦਾ ਵੀ ਸਾਰਿਆਂ ਨੂੰ ਵੀ ਪਰਮਾਤਮਾ ਇੱਦਾਂ ਮਤਲਬ ਮਿਹਰ ਕਰੇ, ਜਿਹੜਾ ਬੰਦਾ ਮਿਹਨਤ ਕਰਦਾ ਹੈ ਨਾ, ਪਰ ਹੋਸ਼ੋ ਹਵਾਸ਼ 'ਚ ਜਿਹੜਾ ਅਸੀਂ ਕੰਮ ਕਰੀਏ ਉਹ ਜ਼ਿਆਦਾ ਵਧੀਆ ਹੁੰਦਾ, ਖਿਆਲ ਰੱਖੀਏ ਤਾਂ ਉਹਦੀ ਹੋਰ ਕੁਛ ਨਹੀਂ ਹੈ, ਉਹ ਉਮਰ ਲੰਬੀ ਹੋਊਗੀ ਗੀਤਾਂ ਦੀ, ਉਹ ਗੀਤਕਾਰ ਲੋਕਾਂ 'ਚ ਬਹੁਤਾ ਚਿਰ ਜਿਉਂਦਾ ਰਹੂਗਾ। ਬਿਲਕੁਲ ਜੀ, ਆਇਆ ਗਿਆ ਨਹੀਂ ਹੁੰਦਾ। ਬਿਲਕੁਲ, ਅਤੇ ਹਰ ਕੋਈ ਵੀ ਬੰਦਾ ਕੰਮ ਕਰਦਾ, ਮਤਲਬ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਵੀ ਚਾਹੀਦਾ ਵੀ ਐਡੀਟਿੰਗ ਰਿਕਾਰਡਿੰਗ ਸਾਰਾ ਕੁਛ ਵਧੀਆ ਲੈਵਲ ਦਾ ਹੋਵੇ, ਹੈ ਨਾ, ਤੁਹਾਡੀ ਸੀ ਸੀ ਵਧੀਆ ਹੋਵੇ, ਹੋਰ ਗੱਲ ਵਧੀਆ ਹੋਵੇ, ਉਹ ਚੀਜ਼ ਅਗਲਾ ਕਹੇ ਯਾਰ ਵੀਡੀਓ ਦੇਖੀ ਜੀ, ਸੀ ਸੀ ਬਹੁਤ ਵਧੀਆ, ਕੀਹਨੇ ਕੀਤੀ ਹੈ, ਹੈ ਨਾ, ਇਹ ਇਹ ਐਡਿਟ ਕੀਹਨੇ ਕੀਤਾ, ਬਹੁਤ ਵਧੀਆ ਮਨ 'ਚ ਲੱਗੇ ਨੇ। ਹਰ ਕੰਮ ਦੇ ਵਿੱਚ ਬੰਦਾ ਆਪਦਾ ਜੇ ਕੰਮ ਨੂੰ ਜ਼ਿੰਮੇਵਾਰੀ ਨਾ ਕਰੇ ਤਾਂ ਮੇਰੇ ਖਿਆਲ 'ਚ ਬੰਦਾ ਫੇਲ ਹੀ ਨਹੀਂ ਹੁੰਦਾ। ਅੱਛਾ ਬਾਈ ਜੀ, ਹੁਣ ਅਸੀਂ ਇਹ ਚਾਹਾਂਗੇ ਕਿ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਆਸ ਰੱਖ ਸਕਦੇ ਹਾਂ ਭਿੰਦਰ ਡੱਬਵਾਲੀ ਸਾਹਿਬ ਹੋਰਾਂ ਤੋਂ ਇਨ ਫਿਊਚਰ ਦੇ ਵਿੱਚ, ਕਿਉਂਕਿ ਉਹ ਸਰੋਤੇ ਵੀ ਕਾਹਲੇ ਪੈ ਰਹੇ ਆ, ਕਾਹਲੇ ਹੁੰਦੇ ਹੋਣ, ਕਿਉਂਕਿ ਤੁਹਾਡੇ ਤੱਕ ਪਹੁੰਚਣ ਦਾ ਸਾਡਾ ਮਕਸਦ, ਕਿਉਂਕਿ ਸਾਨੂੰ ਫੋਨ ਕਾਲਸ ਵੀ ਬੜੀਆਂ ਆਈਆਂ, ਮੈਸੇਜ ਬੜੇ ਆਏਗੇ, ਭਿੰਦਰ ਡੱਬਵਾਲੀ ਸਾਹਿਬ ਹੋਰਾਂ ਨੂੰ ਸਾਡੇ ਰੂਬਰੂ ਕਰੋ। ਹਾਂਜੀ, ਉਹ ਠੀਕ ਹੈ, ਥੈਂਕ ਯੂ, ਮਿਹਰਬਾਨੀ ਉਹਨਾਂ ਮੇਰੇ ਦੋਸਤਾਂ ਮਿੱਤਰਾਂ ਭਰਾਵਾਂ ਦੀ ਜਿਹੜੇ ਤੁਹਾਨੂੰ ਇਹ ਅਪੀਲ ਕਰਦੇ ਨੇ, ਹੈ ਨਾ, ਅਤੇ ਅੱਜ ਮੈਂ ਉਹਨਾਂ ਦੀ ਜਿਹੜੀ ਤਮੰਨਾ ਤੁਹਾਡੇ ਥਰੂ ਪੂਰੀ ਕਰ ਰਹੇ ਹਾਂ। ਜੀ ਜੀ, ਅਤੇ ਮੇਰੀ ਕੋਸ਼ਿਸ਼ ਹੈਗੀ ਹੈ ਵੀ ਮੈਂ ਚਾਹੁੰਦਾ ਵੀ ਕੰਮ ਕਰਿਆ ਜਾਵੇ। ਜੀ ਜੀ, ਪਰ ਕੰਮ ਮਹਿੰਗਾ ਬਹੁਤ ਹੋ ਗਿਆ। ਜੀ ਜੀ, ਇੱਕ ਮਹਿੰਗਾ ਹੋ ਗਿਆ, ਇੱਕ ਹਲਕਾ ਲੋਕ ਥੋੜ੍ਹਾ ਜਿਹਾ ਕੰਮ ਭਾਲਦੇ, ਉਹ ਸਾਥੋਂ ਹੁੰਦਾ ਨਹੀਂ ਹੈ। ਜੀ ਜੀ, ਵਧੀਆ ਗੀਤ ਜੋ ਵੀ ਗੀਤ ਲਿਖਿਆ ਗਿਆ ਬੰਦਿਸ਼ ਕੰਪਨੀ, ਉਹਨੂੰ ਲਈ ਥੋੜ੍ਹੀ ਜਿਹੀ ਸਿੰਗਰ ਨੂੰ ਮਿਹਨਤ ਕਰਨੀ ਪੈਂਦੀ ਆ, ਉਹ ਸਿੰਗਰ ਮਿਹਨਤ ਘੱਟ ਕਰਕੇ ਰਾਜੀ ਹੈ। ਜੀ ਜੀ, ਉਹ ਚਲਾਉਂਦੀ ਹੈ, ਹਾਂਜੀ, ਗੀਤ ਪੜ੍ਹ ਲਿਆ, ਹੁਣ ਰਿਵਾਜ਼ ਹੋ ਗਿਆ ਸਾਡੇ ਚੰਡੀਗੜ੍ਹ, ਮੋਹਾਲੀ ਵੀ ਤੁਸੀਂ ਗੀਤ ਡੰਮੀ ਕਰਕੇ ਭੇਜ ਦਿਓ ਜੀ, ਕੰਪੋਜ਼ਿਸ਼ਨ ਗਾ ਕੇ ਭੇਜ ਦਿਓ, ਵਾਟ ਇਹ ਕੀ ਮਤਲਬ ਯਾਰ, ਤੁਸੀਂ ਗੀਤ ਦੇਖੋ, ਅਸੀਂ ਬਣਾਵਾਂਗੇ, ਦੇਖਾਂਗੇ ਇਹਦੇ ਮੂੰਹੋਂ ਕਿਹੜਾ ਗੀਤ ਵਧੀਆ ਲੱਗਦਾ, ਉਹਨੂੰ ਤਿਆਰੀ ਕਰਾਵਾਂਗੇ, ਗੀਤ ਹੋ ਜੂਗਾ ਰਿਕਾਰਡ। ਹੁਣ ਮੈਂ ਤਾਂ ਗੀਤ ਕਿਸੇ ਨੂੰ 5-7 ਭੇਜ ਨਹੀਂ ਸਕਦਾ ਡੰਮੀ। ਜੀ ਜੀ, ਹਾਂ, ਮੈਥੋਂ ਕੰਮ ਕਰਵਾ ਲਓ ਜਿਹੜਾ ਮਰਜ਼ੀ, ਤੁਸੀਂ ਮੈਨੂੰ ਕੋਲ ਰੱਖੋ, ਚਾਹੇ ਮੈਨੂੰ ਕੰਪਨੀ ਕੋਲ ਰੱਖੇ, ਚਾਹੇ ਸਿੰਗਰ ਆਖੇ ਜੀ ਮੇਰੇ ਲਈ ਗੀਤ ਲਿਖਣੇ, ਬਾਈ ਆਪਾਂ ਨਵੇਂ ਨਵੇਂ ਥੋਟ ਬਣਾਉਣੇ, ਆਹ ਥੋਟ ਆ ਉਹ ਥੋਟ ਆ, ਮੈਂ ਤੁਹਾਡੇ 'ਤੇ ਨਾਮ ਪੂਰਾ ਉਤਰਾਂ ਤਾਂ ਫਿਰ ਹੈ, ਤੁਹਾਨੂੰ ਨਾਂ ਲਿਖ ਕੇ ਦੇਵਾਂ ਤਾਂ ਗੱਲ ਹੈ ਨਾ, ਜੇ ਆਪਾਂ ਕਿਸੇ ਵਰਗਾ ਥੋੜ੍ਹੀ ਲਿਖਣਾ ਨਹੀਂ ਚਾਹੁੰਦਾ, ਮੈਂ ਆਪਦੇ ਵਰਗਾ ਹੀ ਲਿਖਣਾ ਚਾਹੁੰਦਾ, ਅਤੇ ਹਾਂ ਹੋ ਸਕਦਾ ਵੀ ਮੈਂ ਮੇਰਾ ਉਸ ਨਾਲੋਂ ਵਧੀਆ ਹੋਵੇ। ਬਿਲਕੁਲ ਜੀ, ਵਧੀਆ ਹੋਵੇ ਨਹੀਂ ਬਾਈ ਜੀ, ਵਧੀਆ ਹੋਵੇਗਾ, ਕਿਉਂਕਿ ਅਸੀਂ ਜੋ ਤੁਹਾਡੇ ਪੁਰਾਣੇ ਟਾਈਮ ਤੋਂ ਸੁਣਦੇ ਆਏ ਹਾਂ, ਜਿਹੜੇ ਗੀਤ ਤਾਂ ਅੱਜ ਵੀ ਸਰੋਤਿਆਂ ਦੇ ਦਿਲਾਂ 'ਤੇ ਰਾਜ ਕਰਦੇ ਆ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਤੁਹਾਡਾ ਪ੍ਰੋਜੈਕਟ ਜੇ ਤੁਸੀਂ ਕਰੋਗੇ ਆਊਗਾ, ਤਾਂ ਇਹੀ ਆਸ ਆ ਕਿ ਉਹ ਵੀ ਪਹਿਲਾਂ ਦੀ ਤਰ੍ਹਾਂ ਹੀ ਸਰੋਤਿਆਂ ਦੇ ਦਿਲਾਂ 'ਤੇ ਜਿਹੜਾ ਆ। ਹਾਂ, ਦੇਖੋ, ਚਲੋ ਪਰਮਾਤਮਾ ਨੇ ਚਾਹਿਆ, ਜਦੋਂ ਵੀ ਗੱਲ 'ਤੇ ਉਹ ਡਿਊਟੀਆਂ ਹੈ, ਜੇ ਤਾਂ ਉਹਨੇ ਮੈਨੂੰ ਰਿਟਾਇਰ ਕਰਤਾ ਤਾਂ ਠੀਕ ਹੈ, ਜੇ ਉਹਨੇ ਕਿਹਾ ਵੀ ਹਾਲੇ ਜਿਵੇਂ ਦੋ ਸਾਲ ਗੀਤਕਾਰ ਤਾਂ ਕਹਿੰਦੇ ਰਿਟਾਇਰ ਨਹੀਂ ਹੁੰਦੇ ਹੁੰਦੇ, ਨਹੀਂ ਨਹੀਂ ਗੀਤਕਾਰ, ਮੈਂ ਨਾ ਸਾਡੇ ਦੀਪ ਸਾਹਿਬ ਕਹਿੰਦੇ ਸੀ ਮੇਰੇ ਉਸਤਾਦ ਜੀ ਵੀ ਗੀਤਕਾਰ ਜਿਉਂ ਜਿਉਂ ਬੁੱਢਾ ਹੁੰਦਾ ਵੱਡਾ ਹੁੰਦਾ ਉਹਦੀ ਸ਼ਾਇਰੀ ਜਵਾਨ ਹੋ ਜਾਂਦੀ ਹੁੰਦੀ ਆ। ਹੁਣ ਅਸੀਂ ਵੀ ਜੋ ਵੀ ਅਸੀਂ ਗੀਤ ਲਿਖਣੇ ਆ, ਜੇ ਗੀਤ ਅਸੀਂ ਲਿਖਦੇ ਹਾਂ, ਮੈਂ ਹੁਣ ਵੀ ਮੇਰੇ ਇੱਕ ਦੋ ਗੀਤ ਰਨਿੰਗ 'ਚ ਹੈਗੇ ਨੇ, ਮੈਂ ਕਰੀ ਜਾਂਦਾ ਜੀ। ਆਵਾਜ਼ਾਂ ਦੇਖੀਆਂ ਨੇ ਕਿ ਜਾਂ ਸੋਚਿਆ ਕਿ ਨਹੀਂ? ਹਾਲੇ ਨਹੀਂ, ਮਤਲਬ ਚੱਲ ਗੀਤ ਜਿੱਦਾਂ ਹੁਣ ਕੋਈ ਨਾ ਕੋਈ ਗੀਤ ਆ ਜਾਂਦਾ, ਥੋਟ ਆ ਗਿਆ, ਗੀਤ ਲਿਖ ਲਈਦਾ, ਹੈ ਨਾ, ਅਤੇ ਉਹ ਉੱਦਾਂ ਦੇ ਗੀਤ ਪਏ ਨੇ ਇੱਕ ਦੋ ਮੂੰਹ, ਬਸ ਜਿਵੇਂ ਆਈਡੀਏ ਕੰਸੈਪਟ ਮੈਂ ਰੱਖ ਲੈਣਾ, ਜਿੰਨਾ ਕੁ ਆ ਗਿਆ, ਜਿੱਦਾਂ ਟੇਲ ਆ ਗਈ ਟੇਲ ਰੱਖ ਲਈ, ਜੇ ਗੀਤ ਨਾਲ ਪੂਰਾ ਆ ਗਿਆ ਤਾਂ ਉਹ ਕਰਕੇ ਰੱਖ ਲਈਦਾ ਵੀ ਚੱਲ ਜਦੋਂ ਕੋਈ ਉਹਦੇ ਮੇਚ ਦਾ ਸਿੰਗਰ ਮਿਲ ਗਿਆ ਆਪਾਂ ਉਹ ਤੋਂ ਕਰਾਉਣਾ। ਹੁਣ ਕਹਿ ਤਾਂ ਅਸੀਂ ਕਿਸੇ ਨੂੰ ਸਕਦੇ ਨਹੀਂ ਵੀ ਭਾਈ ਮੇਰਾ ਗੀਤ ਕਰਾ ਦੇ, ਨਾ ਹੀ ਸਾਡਾ ਹੱਕ ਬਣਦਾ। ਜੇ ਕੋਈ ਆ ਕੇ ਮੰਗੇ ਵੀ ਮੈਨੂੰ ਗੀਤ ਦਿਓ ਜੀ ਕੋਈ ਵਧੀਆ, ਉਹਨੂੰ ਕਹਿੰਦੇ ਹਾਂ ਯਾਰ ਤੂੰ ਦੱਸ ਕਿਹੋ ਜਿਹਾ ਤੈਨੂੰ ਗੀਤ ਚਾਹੀਦਾ, ਉਹ ਲਿਖਦੇ ਜਾਂ ਲਿਖੇ ਪਏ ਨਾ ਜਿੱਦਣ ਵਧੀਆ ਲੱਗਦਾ ਇਹਨੂੰ ਗਾਲਾ ਵੀ ਤੂੰ। ਬਾਈ ਜੀ, ਟਾਈਮ ਬੜਾ ਹੋ ਗਿਆ ਹੁਣ, ਪਹਿਲਾਂ ਤਾਂ ਦਿਲ ਨਹੀਂ ਕਰਦਾ ਤੁਹਾਡੇ ਕੋਲੋਂ ਜਾਣ ਨੂੰ, ਦਿਲ ਕਰਦਾ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ, ਫਿਰ ਬੜੀ ਜਲਦੀ ਮਿਲਾਂਗੇ ਅਸੀਂ, ਇਹੀ ਆਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਤੁਹਾਡਾ ਨਵਾਂ ਪ੍ਰੋਜੈਕਟ ਤੁਸੀਂ ਜਿਹੜਾ ਬੜੀ ਜਲਦੀ ਕਰੋ, ਤੁਹਾਨੂੰ ਜੋ ਆਵਾਜ਼ ਤੁਹਾਡੇ ਦਿਲ ਨੂੰ ਟੁੰਬੇ ਉਹ ਬੜੀ ਜਲਦੀ ਮਿਲੇ, ਕਿਉਂਕਿ ਤੁਹਾਡੇ ਦਿਲ ਨੂੰ ਜੋ ਆਵਾਜ਼ ਟੁੰਬੋ ਸਰੋਤਿਆਂ ਦਿਲਾਂ ਨੂੰ ਜ਼ਰੂਰ। ਬਸ ਮੈਂ ਤਾਂ ਬੇਨਤੀ ਕਰ ਸਕਦਾ ਮੇਰੇ ਸਰੋਤਿਆਂ ਨੂੰ ਵੀ ਪਰਮਾਤਮਾ ਅੱਗੇ ਦੁਆ ਕਰੋ ਕਿ ਮੈਨੂੰ ਵਧੀਆ ਆਵਾਜ਼ ਮਿਲੇ, ਵਧੀਆ ਕੋਈ ਪ੍ਰੋਡਿਊਸਰ ਵੀ ਮਿਲ ਜਾਵੇ ਨਾਲ, ਕੰਪਨੀ ਮਿਲ ਜਾਵੇ ਕੋਈ ਵਧੀਆ, ਹੈ ਨਾ, ਜਿੱਥੇ ਮਤਲਬ ਮੈਂ ਖੁੱਲ੍ਹ ਕੇ ਕੰਮ ਕਰਾਂ, ਜਦੋਂ ਤੁਸੀਂ ਪੈਸਾ ਲਾਉਣਾ ਹੁੰਦਾ ਪੈਸਾ ਥੋੜ੍ਹਾ ਜਿਹਾ ਲੱਗਦਾ ਬਹੁਤ ਹੈ, ਅਤੇ ਫਿਰ ਆਪਾਂ ਕੰਮ ਕਰਾਂਗੇ, ਪਰਮਾਤਮਾ ਨੇ ਚਾਹਿਆ ਕਰਨਾ ਤਾਂ ਹੁਣੇ ਹੀ ਆ, ਮੈਨੂੰ ਕਿਹੜਾ ਪਤਾ ਸੀ ਮੈਂ ਭਿੰਦਰ ਡੱਬਵਾਲੀ ਬਣੂੰਗਾ, ਮੈਂ ਤਾਂ ਉੱਥੇ ਡੱਬਵਾਲੀ ਬੈਠਾ ਰਹਿਣਾ ਸੀ, ਹੈ ਨਾ। ਸਰੋਤਿਆਂ ਨੇ ਪਰਮਾਤਮਾ ਨੇ ਟਾਈਮ ਦਿੱਤਾ, ਕੰਮ ਕੀਤਾ, ਕੰਮ ਉਹਨਾਂ ਨੂੰ ਪਸੰਦ ਆਇਆ, ਵਧੀਆ ਰਿਹਾ, ਉਹ ਹੁਣ ਤੱਕ ਪਿਆਰ ਕਰਦੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਰੋਤਿਆਂ ਦਾ, ਮੇਰੇ ਦੇਸ਼ ਵਿਦੇਸ਼ 'ਚ ਬੈਠੇ ਹੈ, ਕਨੇਡਾ, ਅਮੈਰੀਕਾ, ਆਸਟ੍ਰੇਲੀਆ, ਜਿੱਥੇ ਵੀ ਮੇਰੇ ਸਰੋਤੇ, ਪਾਕਿਸਤਾਨ 'ਚ ਜਿੱਥੇ ਵੀ ਬੈਠੇ ਹੈ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਤੰਦਰੁਸਤੀਆਂ ਅਤੇ ਚੜ੍ਹਦੀ ਕਲਾ ਬਖਸ਼ੇ, ਅਤੇ ਮੈਂ ਵੀ ਮਤਲਬ ਬੇਨਤੀਆਂ ਅਰਦਾਸਾਂ ਕਰਦਾ ਪਰਮਾਤਮਾ ਦੇ ਚਰਨਾਂ 'ਚ, ਅਤੇ ਤੁਸੀਂ ਵੀ ਕਰੋ ਵੀ ਮੈਂ ਮੇਰੇ ਸਰੋਤਿਆਂ ਦੇ ਲਈ ਕੋਈ ਵਧੀਆ ਗੀਤ ਲਿਖ ਸਕਾਂ, ਕੋਈ ਵਧੀਆ ਆਵਾਜ਼ ਮੈਨੂੰ ਮਿਲੇ, ਮੈਂ ਉਹਨਾਂ ਨੂੰ ਰਿਕਾਰਡ ਕਰਾ ਕੇ, ਅਸੀਂ ਬਣਦੀ ਜਿਹੜੀ ਜ਼ਿੰਮੇਵਾਰੀ ਹੈ ਸਮਾਜ ਪ੍ਰਤੀ, ਸੱਭਿਆਚਾਰ
ਸੋ ਦੋਸਤੋ ਇਹ ਸੀ ਪੰਜਾਬੀ ਸੰਗੀਤ ਜਗਤ ਦੇ ਲਾਡਲਾ ਗੀਤਕਾਰ ਬਾਈਪਿੰਦਰ ਡੱਬਵਾਲੀ ਜੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਬੜੀ ਜਲਦੀ ਮਿਲਾਂਗੇ ਕਿਸੇ ਹੋਰ ਖਾਸ ਸ਼ਖਸੀਅਤ ਦੇ ਨਾਲ। ਉਦੋਂ ਤੱਕ ਆਪਣੇ ਦੋਸਤ ਜਸ ਗਰੇਵਾਲ ਦੇ ਹੋ ਜਸ, ਧੰਨਵਾਦ ਜੀ।